ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਤਾਰ ਵਿਰਕ ਤੁਹਾਡੇ ਨਾਲ ਕੀਤੇ ਵਾਅਦੇ ਮੁਤਾਬਕ ਇੱਕ ਵਾਰ ਫਿਰ ਲੈ ਕੇ ਆ ਰਿਹਾ ਤੁਹਾਡਾ ਪਸੰਦੀਦਾ ਸ਼ੋਅ TV16 ਟੋਰਾਂਟੋ 'ਤੇ, ਜਿਸ ਦਾ ਨਾਂ ਹੈ ਸਤਿ ਸ਼੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ ਕਿ ਅਗਲੀ ਵਾਰੀ ਕਿਸੇ ਵੱਖਰੀ ਪਰਸਨੈਲਿਟੀ ਨੂੰ, ਕਿਸੇ ਵੱਖਰੇ ਵਿਸ਼ੇ ਨਾਲ ਜੁੜੀ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਂਗਾ। ਸੋ ਇਸ ਵਾਰ ਜਿਹੜੀ ਸ਼ਖਸੀਅਤ ਨੂੰ ਮੈਂ ਤੁਹਾਡੇ ਰੂਬਰੂ ਕਰਨ ਜਾ ਰਿਹਾ, ਪੰਜਾਬੀ ਸਾਹਿਤ, ਪੰਜਾਬੀ ਅਦਬ, ਪੰਜਾਬੀ ਆਲੋਚਨਾ ਦੇ ਖੇਤਰ ਦੇ ਵਿੱਚ, ਇਹ ਨਾਂ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਮੇਰੀ ਮੁਰਾਦ ਡਾਕਟਰ ਰਜਿੰਦਰਪਾਲ ਸਿੰਘ ਬਰਾੜ, ਜਿਹੜੇ ਪੰਜਾਬੀ ਵਿਭਾਗ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਬਤੌਰ ਪ੍ਰੋਫੈਸਰ ਕਾਰਜਸ਼ੀਲ ਨੇ ਅਤੇ ਨਾਲ ਦੀ ਨਾਲ ਅਡੀਸ਼ਨਲ ਡੀਨ ਕਾਲਜਿਸ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੀ ਸੇਵਾ ਨਿਭਾ ਰਹੇ ਹਨ। ਡਾਕਟਰ ਬਰਾੜ ਸਾਹਿਬ, ਤੁਹਾਡਾ TV16 ਟੋਰਾਂਟੋ ਦੀ ਟੀਮ ਵੱਲੋਂ ਨਿੱਘਾ ਸਵਾਗਤ ਕਰਦੇ ਹਾਂ ਅਸੀਂ ਆਪਣੇ ਸ਼ੋਅ ਦੇ ਵਿੱਚ, ਜਿਸ ਦਾ ਨਾਂ ਹੈ ਸਤਿ ਸ਼੍ਰੀ ਅਕਾਲ ਜੀ। ਅਤੇ ਤੁਹਾਨੂੰ ਸਾਡੇ ਇਸ ਪ੍ਰੋਗਰਾਮ ਵੱਲੋਂ, ਸਾਡੇ ਸਰੋਤਿਆਂ ਵੱਲੋਂ, ਦਰਸ਼ਕਾਂ ਵੱਲੋਂ ਨਿੱਘੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਅਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਅਤੇ ਡਾਕਟਰ ਸਾਹਿਬ, ਜਦੋਂ ਹੁਣ ਪ੍ਰੋਗਰਾਮ ਸ਼ੁਰੂ ਹੋ ਚੁੱਕਿਆ ਅਤੇ ਸਾਡੇ ਦਰਸ਼ਕਾਂ ਦੇ ਮਨਾਂ ਦੇ ਵਿੱਚ ਤੁਹਾਡੀ ਪਰਸਨੈਲਿਟੀ ਨੂੰ ਵਿੰਦੇ ਅਨੁਸਾਰ ਕੋਈ ਸਵਾਲ ਜਿਹੜੇ ਆਮ ਹੀ ਤੌਰ 'ਤੇ ਬੰਦੇ ਦੇ ਜ਼ਿਹਨ 'ਚ ਆ ਜਾਂਦੇ ਆ, ਪਹਿਲਾ ਸਵਾਲ ਕਿ ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣੀ ਪਰਿਵਾਰਕ ਪਿਛੋਕੜ ਬਾਰੇ ਅਤੇ ਆਪਣੀ ਮੁੱਢਲੀ ਪ੍ਰਾਇਮਰੀ ਐਜੂਕੇਸ਼ਨ ਬਾਰੇ ਜਾਣਕਾਰੀ ਦਿਓ, ਤਾਂ ਜੋ ਅਸੀਂ ਗੱਲਬਾਤ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਕਰ ਸਕੀਏ। ਦੇਖੋ ਜਗਤਾਰ ਵਿਰਕ ਜੀ, ਗੱਲ ਇਹ ਕਿ ਬੜਾ ਹੀ ਸਧਾਰਨ ਆਮ ਪੇਂਡੂ ਪਰਿਵਾਰਾਂ ਵਰਗਾ ਪਿਛੋਕੜ ਸੀਗਾ ਜੀ। ਪਰ ਫਾਦਰ ਮੇਰੇ ਕਿਉਂਕਿ ਸਕੂਲ ਟੀਚਰ ਸੀਗੇ, ਇਸ ਕਰਕੇ ਘਰ ਕੁਝ ਕਹਿ ਸਕਦੇ ਹਾਂ ਕਿ ਪੜ੍ਹਨ ਲਿਖਣ ਵਾਲਾ ਮਾਹੌਲ ਸੀਗਾ ਜੀ। ਪਰ ਜਿੱਥੇ ਅਸੀਂ ਰਹਿੰਦੇ ਸੀਗੇ ਕੋਟਕਪੂਰੇ, ਉਹ ਅਜਿਹਾ ਥਾਂ ਸੀ ਕਿ ਜਿਹਨੂੰ ਕਹਿ ਸਕਦੇ ਹਾਂ ਕਿ ਉਹ ਪਿੰਡ ਵੀ ਸੀ ਅਤੇ ਸ਼ਹਿਰ ਵੀ ਸੀ। ਹਾਂ, ਪਿੰਡ ਉਹ ਇਸ ਕਰਕੇ ਸੀ ਕਿ ਉੱਥੇ ਸਾਰੇ ਲੋਕ ਖੇਤੀਬਾੜੀ ਨਾਲ ਸੰਬੰਧਿਤ ਸੀਗੇ, ਖੇਤੀ ਕਰਦੇ ਸੀ। ਸ਼ਹਿਰ ਉਹ ਇਸ ਕਰਕੇ ਸੀਗਾ ਕਿਉਂਕਿ ਅਸੀਂ ਪਹਿਲਾਂ ਕਹਿ ਸਕਦੇ ਹਾਂ ਕਿ ਸਰਪੰਚੀ ਦੀਆਂ ਵੋਟਾਂ ਦੇ ਵਿੱਚੋਂ ਹਿੱਸਾ ਲੈਂਦੇ ਸੀ ਅਤੇ ਬਾਅਦ ਦੇ ਵਿੱਚ ਮਿਊਂਸੀਪਲ ਕਮੇਟੀ ਦੇ ਵਿੱਚ ਆ ਗਿਆ ਕਿ ਉਹ ਇੱਕ ਅਜਿਹੇ ਕੋਠੇ ਅਜਿਹਾ ਇੱਕ ਇਲਾਕਾ ਸੀਗਾ ਜਿਹੜਾ ਬਾਅਦ ਦੇ ਵਿੱਚ ਮਿਊਂਸੀਪਲ ਕਮੇਟੀ 'ਚ ਆ ਗਿਆ ਜੀ। ਜੀ, ਸ਼ਹਿਰੀ ਜੀਵਨ ਅਤੇ ਪੇਂਡੂ ਜੀਵਨ ਇਸੇ ਦੇ ਰਾਹੀਂ ਕਿ ਜਿਹੜਾ ਬਾਕੀ ਸਾਰਾ ਪਰਿਵਾਰ ਸੀਗਾ ਉਹ ਕਹਿ ਸਕਦੇ ਹਾਂ ਕਿ ਪੇਂਡੂ ਸੀਗਾ, ਜਿਵੇਂ ਕਿ ਮਾਂ ਕੇ ਤਾਏ। ਪਰ ਜਿੱਥੋਂ ਤੱਕ ਕਿ ਮੇਰੇ ਫਾਦਰ, ਕਿਉਂਕਿ ਉਹ ਸਰਵਿਸ ਕਰਦੇ ਸੀਗੇ, ਸਕੂਲ ਟੀਚਰ ਸੀਗੇ, ਇਸ ਕਰਕੇ ਘਰ ਦਾ ਮਾਹੌਲ ਪੜ੍ਹਿਆ ਲਿਖਿਆ ਵੀ ਸੀਗਾ, ਦੋਵੇਂ ਗੱਲਾਂ ਕਹੀਆਂ ਜਾ ਸਕਦੀਆਂ ਹੈਗੀਆਂ ਜੀ। ਜੀ, ਅਤੇ ਆਮ ਕਿਸਾਨੀ ਜੀਵਨ 'ਚ ਜਿਹੋ ਜਿਹੇ ਅਨੁਭਵ ਹੁੰਦੇ ਆ, ਉਹੀ ਕਿ ਡੰਗਰ ਚਾਰਨੇ, ਮੱਝਾਂ ਚਾਰਨੀਆਂ ਅਤੇ ਖੇਤਾਂ ਦੇ ਵਿੱਚ ਕੰਮ ਕਰਾਉਣਾ। ਅਤੇ ਅਸੀਂ ਤਾਂ ਉਹ ਪੀੜ੍ਹੀ ਹਾਂ ਕਿ ਜਿਹੜੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੀ ਅਤੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨਾ ਅਤੇ ਜਾਣਾ, ਉਦੋਂ ਲੰਮੀਆਂ ਲੰਮੀਆਂ ਛੁੱਟੀਆਂ ਹੋਣੀਆਂ ਅਤੇ ਉਹ ਜੀਵਨ ਉਸ ਕਿਸਮ ਦਾ ਜੀਵਨ ਹੈ ਕਿ ਜਿਹਦੇ ਵਿੱਚ ਡੰਗਰ ਵੀ ਚਾਰੇ, ਜਿਹਦੇ ਵਿੱਚ ਟਰੈਕਟਰ ਵੀ ਚਲਾਇਆ ਅਤੇ ਜਿਹਦੇ 'ਚ ਖੇਤੀ ਵੀ ਕਰੀ ਅਤੇ ਜਿਹਦੇ ਵਿੱਚ ਪਤੰਗ ਵੀ ਉਡਾਏ ਅਤੇ ਜਿਹਦੇ ਵਿੱਚ ਕਹਿ ਸਕਦੇ ਹਾਂ ਕਿ ਜਿਹੜੇ ਉਸ ਵੇਲੇ ਦੀਆਂ ਪੇਂਡੂ ਖੇਡਾਂ ਸੀ, ਉਦੋਂ ਵੀਡੀਓ ਗੇਮ ਤਾਂ ਹੁੰਦੀਆਂ ਨਹੀਂ ਸੀਗੀਆਂ, ਉਸ ਵੇਲੇ ਦੀਆਂ ਜਿਹੜੀਆਂ ਖੇਡਾਂ ਹੈਗੀਆਂ ਕਿ ਚਾਹੇ ਉਹ ਪੀਚੋ ਬੱਕਰੀ ਹੋਵੇ ਅਤੇ ਚਾਹੇ ਉਹ ਗੜਕਾਨਾ ਲੱਕੜੀ ਹੋਵੇ ਅਤੇ ਚਾਹੇ ਉਹ ਜ਼ਿੰਦਗੀ ਦੇ ਵਿੱਚ ਕਹਿ ਸਕਦੇ ਹਾਂ ਕਿ ਨਾਲ ਵਗਦੇ ਸੂਏ ਦੇ ਵਿੱਚ ਤਾਰੀਆਂ ਲਾਉਣਾ ਹੋਈਆਂ, ਉਹ ਇੱਕ ਪੇਂਡੂ ਜੀਵਨ ਸੀ ਜੀ। ਜੀ, ਬਰਾੜ ਸਾਹਿਬ, ਬਹੁਤ ਤੁਸੀਂ ਥੋੜ੍ਹੇ ਸ਼ਬਦਾਂ ਦੇ ਵਿੱਚ, ਜਿਵੇਂ ਕਹਿੰਦੇ ਆ ਕਿ ਕੁਝ 'ਚ ਸਮੁੰਦਰ ਬੰਦ ਕਰਤਾ, ਮੇਰੇ ਮਨ 'ਚ ਬਹੁਤ ਸਵਾਲ ਸੀ ਜਿਹੜੇ ਤੁਸੀਂ ਇੱਕੋ ਹੀ ਜਵਾਬ ਦੇ ਵਿੱਚ ਸਮੇਟ ਲਏ। ਇੱਕ ਕੋਟਕਪੂਰੇ ਦਾ ਵਿੱਚ ਜ਼ਿਕਰ ਆਇਆ ਅਤੇ ਕੋਟਕਪੂਰੇ ਦੇ ਨਾਲ ਇੱਕ ਬੜਾ ਵਧੀਆ ਗੀਤ ਜੁੜਿਆ ਜਿਹੜਾ ਹਰ ਪੁਰਾਣੇ ਬੰਦੇ ਦੀ ਜ਼ੁਬਾਨ 'ਤੇ ਆ ਕਿ ਬੰਦ ਪਿਆ ਦਰਵਾਜ਼ਾ ਜਿਵੇਂ ਫਾਟਕ ਕੋਟਕਪੂਰੇ ਦਾ। ਸਾਡੇ ਦਰਸ਼ਕ ਚਾਹੁੰਦੇ ਕਿ ਉਹ ਘੁੰਡੀ ਜਿਹੜਾ ਖੋਲੋ ਵੀ ਉਹ ਕੋਟਕਪੂਰੇ ਦੇ ਫਾਟਕ ਦਾ ਕੀ ਸੰਬੰਧ ਸੀ ਇਸ ਗੀਤ ਦੇ ਨਾਲ? ਦੇਖੋ, ਇਹ ਵੀ ਬੜੀ ਅਜੀਬ ਗੱਲ ਹੈਗੀ ਆ ਕਿ ਜਿਹੜੇ ਸਾਡਾ ਅਸਲ ਪਿਛਲਾ ਪਿੰਡ ਤਾਂ ਸਾਧਾਂ ਵਾਲਾ ਹੈਗਾ ਜਿਹੜਾ ਕਿ ਫਿਰੋਜ਼ਪੁਰ ਫਰੀਦਕੋਟ ਡਿਸਟ੍ਰਿਕਟ ਦੇ ਦੋਹਾਂ ਦੀ ਹੱਦ 'ਤੇ ਪੈਂਦਾ ਜੀ। ਮੇਰੇ ਫਾਦਰ ਕਿਉਂਕਿ ਕੋਟਕਪੂਰੇ ਸਰਵਿਸ ਕਰਦੇ ਸੀ ਅਤੇ ਪਹਿਲਾਂ ਜਿਹੜੇ ਅਸੀਂ ਰਹਿਣ ਲੱਗੇ ਉਹ ਸ਼ਹਿਰ, ਮੁੱਖ ਸ਼ਹਿਰ ਦੇ ਵਿੱਚ ਰਹਿਣ ਲੱਗੇ ਜੀ। ਅਤੇ ਪੁਰਾਣੇ ਜਿਹੜੇ ਬੰਦੇ ਆ ਉਹ ਮੁੱਖ ਸ਼ਹਿਰ ਦੇ ਵਿੱਚ ਹੀ ਰਹਿੰਦੇ ਸੀਗੇ, ਪਰ ਜਿਹੜੇ ਲੋਕਾਂ ਨੇ ਜ਼ਮੀਨਾਂ ਖਰੀਦੀਆਂ ਹੋਈਆਂ ਸੀ, ਜਿਨ੍ਹਾਂ ਕੋਲ ਜ਼ਮੀਨਾਂ ਸੀ, ਜਿਨ੍ਹਾਂ ਦੀਆਂ ਜ਼ਮੀਨਾਂ ਰੇਲਵੇ ਲਾਈਨ ਦੇ ਪਾਰ ਸੀਗੀਆਂ, ਤਾਂ ਉਹਨਾਂ ਨੂੰ ਵਾਰ ਵਾਰ ਠੱਲਾ ਲੱਗਦਾ ਸੀ, ਵਾਰ ਵਾਰ ਰੋਕ ਪੈਂਦੀ ਸੀਗੀ ਕਿਉਂਕਿ ਉੱਥੇ ਫਾਟਕ ਲੱਗਿਆ ਹੁੰਦਾ ਸੀਗਾ। ਇਸ ਕਰਕੇ ਹੀ ਇਹ ਕੋਠੇ ਕੋਟਕਪੂਰੇ ਸ਼ਹਿਰ ਦੇ ਵਿੱਚੋਂ ਹੀ ਕਹਿ ਸਕਦੇ ਹਾਂ ਕਿ ਬਾਹਰ ਖੇਤਾਂ ਦੇ ਨੇੜੇ ਘਰ ਜਾ ਕੇ ਪਿਆ ਹੋਇਆ ਸੀ। ਠੀਕ ਹੈ, ਜਿਹੜੇ ਫਾਟਕ ਬਾਰੇ ਦਿਦਾਰ ਸਿੰਘ ਸੰਧੂ ਨੇ ਗੀਤ ਲਿਖਿਆ ਤੇ ਆਪਦੀ ਆਵਾਜ਼ 'ਚ ਹੀ ਗਾਇਆ ਤੇ ਬੰਦ ਪਿਆ ਦਰਵਾਜ਼ਾ ਫਾਟਕ ਕੋਟਕਪੂਰੇ ਦਾ, ਉਹ ਜਿਹੜਾ ਕੋਟਕਪੂਰਾ ਉੱਥੋਂ ਇੱਕ ਸੜਕ ਆ ਜਿਹੜੀ ਉਹ ਬਠਿੰਡੇ ਨੂੰ ਜਾਂਦੀ ਹੈ ਜੀ, ਇੱਕ ਜਿਹੜੀ ਹੈਗੀ ਆ ਉਹ ਕਹਿ ਸਕਦੇ ਹਾਂ ਮੋਗੇ ਨੂੰ ਜਾਂਦੀ, ਇੱਕ ਫਰੀਦਕੋਟ ਨੂੰ ਜਾਂਦੀ ਅਤੇ ਇੱਕ ਜਿਹੜੀ ਆ ਮੁਕਤਸਰ ਨੂੰ ਜਾਂਦੀ। ਜਿਹੜੀ ਮੁਕਤਸਰ ਨੂੰ ਸੜਕ ਜਾਂਦੀ ਸੀ ਉਹਦੇ ਉੱਪਰ ਜਿਹੜਾ ਫਾਟਕ ਸੀ ਉਹ ਅਕਸਰ ਬੰਦ ਰਹਿੰਦਾ ਸੀ ਕਿਉਂਕਿ ਕੋਟਕਪੂਰਾ ਜੰਕਸ਼ਨ ਆ, ਉੱਥੇ ਦੋ ਪਾਸਿਓਂ ਲਾਈਨਾਂ ਪੈਂਦੀਆਂ ਸੀ, ਇੱਕ ਰੇਲ ਆ ਜਿਹੜੀ ਉਹ ਮੁਕਤਸਰ ਨੂੰ ਜਾਂਦੀ ਸੀ, ਇੱਕ ਫਿਰੋਜ਼ਪੁਰ ਨੂੰ ਜਾਂਦੀ ਸੀ। ਉਹ ਫਾਟਕ 'ਤੇ ਕੋਈ ਨਾ ਕੋਈ ਗੱਡੀ ਆਉਂਦੀ ਰਹਿੰਦੀ ਸੀ, ਫਾਟਕ ਬੰਦ ਰਹਿੰਦਾ ਸੀ। ਜਿਹੜੇ ਉਸ ਸਮੇਂ ਦੇ ਗਵੱਈਏ ਆ, ਦਗਾਣਾ ਜੋੜੀਆਂ, ਚਾਹੇ ਮੁਹੰਮਦ ਸਦੀਕ ਹੋਵੇ, ਚਾਹੇ ਦਦਾਰ ਸੰਧੂ ਹੋਵੇ, ਚਾਹੇ ਕਹਿ ਸਕਦੇ ਹਾਂ ਕਰਤਾਰ ਸਿੰਘ ਰੰਭਲਾ ਹੋਵੇ, ਚਾਹੇ ਲੱਖੀ ਵਣਜਾਰਾ ਹੋਵੇ, ਚਾਹੇ ਅਮਰ ਸਿੰਘ ਚਮਕੀਲਾ ਹੋਵੇ, ਇਹਨਾਂ ਦੇ ਜਿਹੜੇ ਜ਼ਿਆਦਾ ਅਖਾੜੇ ਆ ਉਹ ਅਕਸਰ ਹੀ
ਯਾਨੀ ਕਿ ਜਿਹਨੂੰ ਕਹਿੰਦੇ ਆ ਮਾਲਵੇ ਦਾ ਜਿਹੜਾ ਕਹਿ ਸਕਦੇ ਆ ਕਿ ਜੰਗਲ ਦਾ ਇਲਾਕਾ, ਜਿਹੜੀ ਡੀਪ ਧੁੰਨੀ ਹੈ ਆਂਚਲਿਕਾ, ਜਿਹੜੀ ਆਂਚਲ ਦੇ ਖਾਸ ਕਰਕੇ ਮੁਕਤਸਰ, ਮਲੋਟ, ਹਬੋਰ ਇਹਨਾਂ ਇਲਾਕਿਆਂ ਦੇ ਵਿੱਚ ਜ਼ਿਆਦਾ ਇਹਨਾਂ ਦੇ ਖਾੜੇ ਲੱਗਦੇ ਸੀ। ਜਦੋਂ ਵੀ ਕਿਤੇ ਇਹਨਾਂ ਨੇ ਖਾੜਾ ਲਾਉਣ ਜਾਣਾ ਤੇ ਕੋਟਕਪੂਰੇ ਦਾ ਦਰਵਾਜ਼ਾ ਬੰਦ ਹੋਣਾ। ਮੈਨੂੰ ਲੱਗਦਾ ਉਹਦੇ ਤੋਂ ਹੀ ਕਹਿ ਲੱਗਦਾ ਪ੍ਰੇਰਨਾ ਲੈ ਲਈ ਜਾਂ ਖਿੱਚ ਕੇ ਗੀਤ ਲਿਖਤਾ ਕਿ ਬੰਦ ਪਿਆ ਦਰਵਾਜ਼ਾ ਜਿਉਂ ਫੱਟ ਕੋਟਕਪੂਰੇ, ਯਾਨੀ ਆਪਣੀ ਖਿੱਚ ਜਿਹੜੀ ਉਹ ਗਾਣੇ ਦੇ ਵਿੱਚ ਕੱਢਤੀ, ਪਰ ਉਹ ਇੱਕ ਪੂਰਾ ਸੋਹਜ ਬਣ ਚੁੱਕਿਆ। ਬਰਾੜ ਸਾਹਿਬ ਬਹੁਤ ਵਧੀਆ ਗੱਲਾਂ ਨਿਕਲ ਕੇ ਆ ਰਹੀਆਂ, ਕਿਉਂਕਿ ਜਦੋਂ ਸਾਡਾ ਪ੍ਰੋਗਰਾਮ ਸ਼ੁਰੂ ਹੁੰਦਾ ਤੇ ਅਸੀਂ ਬੜੀ ਹੌਲੀ ਜਿਹੀ ਸ਼ੁਰੂ ਕਰਦੇ ਹਾਂ ਗੱਲ, ਸੰਗਦੇ ਸੰਗਦੇ ਜੇ ਪੁੱਛਦੇ ਹਾਂ ਤੇ ਤੁਹਾਡੇ ਸੁਭਾਅ ਤੋਂ ਲੱਗੀ ਜਾਂਦਾ ਕਿ ਬਹੁਤ ਕੁਛ ਅੱਜ ਸਾਡੇ ਦਰਸ਼ਕਾਂ ਨੂੰ ਨਵਾਂ ਸੁਣਨ ਨੂੰ ਮਿਲੇਗਾ। ਆਪਾਂ ਪ੍ਰਾਇਮਰੀ ਸਕੂਲ ਦੀ ਗੱਲ ਜਿਵੇਂ ਅਸੀਂ ਅਕਸਰ ਹੀ ਕਰਦੇ ਹਾਂ ਕਿ ਜਿੰਨੇ ਵੀ ਤੁਹਾਡੇ ਦੌਰ ਦੇ ਜਿਹੜੇ ਬਸ਼ਰ ਨੇ ਜਾਂ ਸ਼ਖਸੀਅਤਾਂ ਨੇ, ਜਦੋਂ ਉਹਨਾਂ ਨੂੰ ਪੁੱਛੀਦਾ ਤਾਂ ਫਿਰ ਉਹ ਤੱਪੜਾਂ ਵਾਲੇ ਸਕੂਲ ਵਾਲੀ ਜਿਹੜੀ ਗੱਲ ਆ ਉਹ ਆਉਂਦੀ ਆ। ਸਕੂਲ ਤੋਂ ਬਾਅਦ ਤੁਸੀਂ ਦੱਸਿਆ ਕਿ ਪਿੰਡ ਵਾਲਾ ਮਾਹੌਲ ਵੀ ਸੀ ਕੋਟਕਪੂਰੇ ਅਤੇ ਸ਼ਹਿਰ ਵਾਲਾ ਵੀ ਸੀ। ਜਿਹੜੀ ਤੁਹਾਡੀ ਹਾਇਰ ਐਜੂਕੇਸ਼ਨ ਆ ਉਹ ਕਿਹੜੇ ਤੁਸੀਂ ਫੀਲਡ ਦੇ ਵਿੱਚ ਅਤੇ ਕਿਹੜੇ ਸ਼ਹਿਰ ਤੋਂ ਪ੍ਰਾਪਤ ਕੀਤੀ? ਉਹ ਵੀ ਹੈ ਕਿ ਉਹ ਜਿਹੜਾ ਜ਼ਮਾਨਾ ਸੀ ਉਦੋਂ ਹੁਣ ਵਾਂਗ ਜਿਹੜਾ ਕੈਰੀਅਰ ਮਾਂ ਪਿਓ ਪਲਾਨ ਨਹੀਂ ਕਰਦਾ, ਮਾਂ ਪਿਓ ਖੁੱਲ੍ਹਾ ਜਿਹਾ ਛੱਡ ਦਿੰਦਾ ਸੀ। ਅਤੇ ਇਹ ਕਿ ਮਾਂ ਕਿ ਜਿਵੇਂ ਘਰੇ ਤੁਹਾਨੂੰ ਦੱਸਿਆ ਖੇਤੀ ਦਾ ਮਾਹੌਲ ਸੀਗਾ, ਪਰ ਪੜ੍ਹਨ ਲਿਖਣ ਦਾ ਮਾਹੌਲ ਸੀ, ਪਰ ਸਾਡੇ ਘਰ ਦੇ ਚਾਹੁੰਦੇ ਸੀਗੇ ਕਿ ਫਾਦਰ ਸਰਵਿਸ ਨਹੀਂ ਸੀ, ਸਰਵਿਸ ਕਰਦੇ ਸੀ ਇਸ ਕਰਕੇ ਖੇਤੀ ਨਹੀਂ ਕਰਦੇ ਸੀ, ਵੀ ਇਹ ਖੇਤੀ ਕਰੇ ਇਸ ਕਰਕੇ ਖੇਤੀਬਾੜੀ ਦੇ ਵਿੱਚ ਪਾ ਤਾ। ਅਤੇ ਪ੍ਰੈਪ ਐਗਰੀਕਲਚਰ ਦੀ ਮੈਂ ਕੀਤੀ ਹੈ, ਪ੍ਰੈਪ ਐਗਰੀਕਲਚਰ ਦੀ ਬਰਜਿੰਦਰਾ ਕਾਲਜ ਫਰੀਦਕੋਟ, ਪਰ ਬਾਅਦ ਦੇ ਵਿੱਚ ਜਿਹੜਾ ਦਾਖਲਾ ਮਿਲਣਾ ਸੀਗਾ ਉਦੋਂ ਬੀ ਐੱਸ ਸੀ ਕਿਤੇ ਨਹੀਂ ਚੱਲਦੀ ਸੀਗੀ, ਜਾਂ ਬੀ ਐੱਸ ਸੀ ਅੰਮ੍ਰਿਤਸਰ ਚੱਲਦੀ ਸੀ ਜਾਂ ਬੀ ਐੱਸ ਸੀ ਲੁਧਿਆਣੇ ਐਗਰੀਕਲਚਰ ਯੂਨੀਵਰਸਿਟੀ ਚੱਲਦੀ ਸੀ। ਅਤੇ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਮੇਰਾ ਫਾਰਮ ਨਾ ਪਹੁੰਚਿਆ, ਇਸ ਕਰਕੇ ਮੈਨੂੰ ਉੱਥੇ ਬੀ ਐੱਸ ਸੀ ਦੇ ਵਿੱਚ ਅੱਗੇ ਦਾਖਲਾ ਨਾ ਮਿਲਿਆ। ਅਤੇ ਮੈਂ ਸੋਚਿਆ ਕਿ ਮੇਰੇ ਵੱਡੇ ਭਰਾ ਨੇ ਬੀ ਐੱਸ ਸੀ ਮੈਡੀਕਲ ਕੀਤਾ, ਮੈਂ ਵੀ ਬੀ ਐੱਸ ਸੀ ਮੈਡੀਕਲ ਕਰ ਲੈਂਦਾ, ਅਤੇ ਮੈਂ ਬੀ ਐੱਸ ਸੀ ਮੈਡੀਕਲ ਕਰਨ ਲੱਗ ਪਿਆ ਡੀ ਏ ਵੀ ਕਾਲਜ ਬਠਿੰਡਾ ਦੇ ਵਿੱਚ। ਡੀ ਏ ਵੀ ਕਾਲਜ ਬਠਿੰਡਾ ਤੋਂ ਮੈਂ ਬੀ ਐੱਸ ਸੀ ਕੀਤੀ, ਅਤੇ ਬੀ ਐੱਸ ਸੀ ਮੈਡੀਕਲ ਦੀ ਪੜ੍ਹਾਈ ਮੈਨੂੰ ਬੜੀ ਚੰਗੀ ਲੱਗੀ, ਮੈਂ ਮੈਡੀਕਲ ਦੇ ਵਿੱਚ ਕੀਤੀ। ਬਾਅਦ ਦੇ ਵਿੱਚ ਇਹ ਕਿ ਵੀ ਉਸ ਸਮੇਂ ਇੱਕ ਰਿਵਾਜ਼ ਸੀਗਾ ਕਿ ਚਲੋ ਬੀ ਐੱਡ ਕਰ ਲਵੋ, ਕਿ ਕਿਉਂਕਿ ਸਾਡਾ ਸਾਰਾ ਪਰਿਵਾਰ ਹੀ ਮਾਸਟਰਾਂ ਦਾ, ਮੇਰੇ ਫਾਦਰ ਸਾਹਿਬ ਮਾਸਟਰ ਸੀ, ਮੇਰੇ ਮਤਲਬ ਕਿ ਬ੍ਰਦਰ ਵੱਡੇ ਮਾਸਟਰ, ਮੇਰੀ ਭਾਬੀ ਮਾਸਟਰ, ਮੇਰੀ ਸਿਸਟਰ ਮਾਸਟਰ, ਅਤੇ ਕਹਿ ਲਓ ਮਾਸਟਰਾਂ ਦਾ ਟੱਬਰ। ਤਾਂ ਉਹ ਹੈ ਕਿ ਬੀ ਐੱਡ ਕਰ ਲਓ, ਮੈਂ ਬੀ ਐੱਡ ਗੌਰਮੈਂਟ ਕਾਲਜ ਫਰੀਦਕੋਟ ਤੋਂ ਕੀਤੀ, ਜਿਹਦਾ ਬਾਅਦ ਦੇ ਵਿੱਚ ਨਾਂ ਪੰਡਿਤ ਚੇਤਨ ਦੇਵ ਬੀ ਐੱਡ ਕਾਲਜ ਹੋ ਗਿਆ, ਪਰ ਪਹਿਲਾਂ ਜਿਹੜਾ ਐਜੂਕੇਸ਼ਨ ਕਾਲਜ ਹੋ ਗਿਆ, ਪਰ ਪਹਿਲਾਂ ਉਹਦਾ ਨਾਂ ਉਦੋਂ ਇਕੱਲਾ ਬੀ ਐੱਡ ਕਾਲਜ ਹੁੰਦਾ ਸੀ, ਐਜੂਕੇਸ਼ਨ ਕਾਲਜ ਹੀ ਹੁੰਦਾ ਸੀ। ਜੀ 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 ਉਸ ਸਮੇਂ ਹੀ ਮੈਂ ਕਿ ਮੈਨੂੰ ਨੌਕਰੀ ਮਿਲਦੀ ਸੀਗੀ, ਕਿਉਂਕਿ ਉਦੋਂ ਨੌਕਰੀਆਂ ਛੇਤੀ ਮਿਲ ਜਾਂਦੀਆਂ ਸੀਗੀਆਂ। ਜੀ ਜੀ ਪਰ ਇਹ ਕਿ ਵੀ ਮੈਂ ਐੱਮ ਏ ਪੰਜਾਬੀ ਜਿਹੜੀ ਕਰਨ ਲੱਗ ਪਿਆ, ਅਤੇ ਐੱਮ ਏ ਪੰਜਾਬੀ ਮੈਂ ਫਸਟ ਈਅਰ ਜਿਹੜਾ ਪ੍ਰਾਈਵੇਟ ਕੀਤਾ, ਪਰ ਐੱਮ ਏ ਫਸਟ ਈਅਰ ਪ੍ਰਾਈਵੇਟ ਦੇ ਵਿੱਚ ਹੀ ਮੇਰਾ ਕਲਾਸ ਫੈਲੋ ਸੀਗਾ ਗੁਰਾਂ ਦਿੱਤਾ, ਜਿਹੜਾ ਦਿਲਸ਼ਾਦ ਅਖਤਰ ਮਨਪ੍ਰੀਤ ਅਖਤਰ ਦਾ ਵੱਡਾ ਭਾਈ ਸੀਗਾ। ਜੀ ਜੀ ਉਹ ਮੈਨੂੰ ਕਹਿੰਦਾ ਚੱਲ ਤੇਰਾ ਰਿਜ਼ਲਟ ਦੇਖ ਕੇ ਆਈਏ। ਮੈਂ ਕਿਹਾ ਮੇਰਾ ਰਿਜ਼ਲਟ ਕੀ ਦੇਖਣਾ, ਮੈਂ ਕਿਹੜਾ ਸਾਇੰਸ ਦਾ ਸਟੂਡੈਂਟ ਹਾਂ ਰਿਹਾ, ਮੈਂ ਕਿਹੜਾ ਸਾਹਿਤ ਦਾ ਸਟੂਡੈਂਟ ਹਾਂ, ਇਸ ਕਰਕੇ ਮੇਰੇ ਕੋਲ ਰਿਜ਼ਲਟ ਵੇਖਣ ਦੀ ਲੋੜ ਨਹੀਂ, ਠੀਕ ਆ ਪਾਸ ਹੋ ਗਏ ਚੱਲ ਐੱਮ ਏ ਕਰ ਲਈ ਹੋਊਗੀ। ਉਹ ਜਦੋਂ ਮੈਂ ਰਿਜ਼ਲਟ ਵੇਖਿਆ ਤਾਂ ਮੇਰੀ ਯੂਨੀਵਰਸਿਟੀ 'ਚੋਂ 7th ਪੋਜੀਸ਼ਨ ਸੀਗੀ, ਫਿਰ ਮੈਨੂੰ ਇਹ ਲੱਗਿਆ ਕਿ ਚਲੋ ਮੈਨੂੰ ਰੈਗੂਲਰ ਪੜ੍ਹਾਈ ਕਰਨੀ ਚਾਹੀਦੀ ਹੈ। ਅਤੇ ਸੈਕਿੰਡ ਈਅਰ ਦੇ ਵਿੱਚ ਮੈਂ ਬਰਜਿੰਦਰਾ ਕਾਲਜ ਫਰੀਦਕੋਟ ਦੇ ਵਿੱਚ ਦੁਬਾਰਾ ਐਡਮਿਸ਼ਨ ਲੈ ਲਈ, ਜਿੱਥੇ ਪ੍ਰਸਿੱਧ ਜਿਹੜਾ ਸ਼ਾਇਰ ਆ ਧਰਮ ਕੰਮਿਆਣਾ ਉਹ ਮੇਰਾ ਕਲਾਸ ਫੈਲੋ ਬਣਿਆ, ਮਨਿੰਦਰ ਕਾਂਗ ਦੇ ਡੈਡੀ ਸਾਨੂੰ ਪੜ੍ਹਾਉਂਦੇ ਹੁੰਦੇ ਸੀਗੇ, ਤਾਂ ਉੱਥੇ ਅਸੀਂ ਮੈਂ ਕਹਿ ਸਕਦੇ ਹਾਂ ਕਿ ਐੱਮ ਏ ਕੀਤੀ। ਐੱਮ ਏ ਦੇ ਵਿੱਚੋਂ ਇਹ ਕੁਦਰਤੀ ਹੈ ਕਿ ਮੇਰੀ ਯੂਨੀਵਰਸਿਟੀ 'ਚੋਂ ਪੁਜੀਸ਼ਨ ਬੜੀ ਅੱਛੀ ਆਈ, ਕਹਿ ਲਓ ਕਿ ਸੈਕਿੰਡ ਪੁਜੀਸ਼ਨ ਆਈ, ਅਤੇ ਮੈਂ ਫਿਰ ਇੱਥੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਐੱਮ ਫਿਲ ਕਰਨ ਆ ਗਿਆ। ਅਤੇ ਜਦੋਂ ਐੱਮ ਫਿਲ ਕਰਨ ਆਇਆ ਅਤੇ ਉਸ ਸਮੇਂ ਦੇ ਦੌਰਾਨ ਹੀ ਕਹਿ ਲਓ ਕਿ ਯੂ ਜੀ ਸੀ ਦਾ ਫਸਟ ਟਾਈਮ ਟੈਸਟ ਹੋਣਾ ਸੀਗਾ ਜੇ ਆਰ ਐੱਫ ਦਾ, ਅਤੇ ਮੈਂ ਜੇ ਆਰ ਐੱਫ ਦਾ ਟੈਸਟ ਦਿੱਤਾ ਅਤੇ ਜੇ ਆਰ ਐੱਫ ਦਾ ਮੇਰਾ ਟੈਸਟ ਕਲੀਅਰ ਹੋ ਗਿਆ। ਅੱਛਾ, ਤੁਹਾਡੇ ਟਾਈਮ ਪਹਿਲੀ ਵਾਰੀ ਜਿਹੜਾ ਯੂ ਜੀ ਸੀ ਫਸਟ ਬੈਚ ਦਾ, ਫਸਟ ਬੈਚ ਦੇ ਅਸੀਂ ਪੰਜ ਸੀਗੇ, ਗੁਰਪਾਲ ਸਿੰਘ ਸੰਧੂ ਅੱਜ ਕੱਲ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਆ, ਸ਼ਿੰਦਰਪਾਲ ਸਿੰਘ ਜੀ ਮੈਂ ਕਿ ਗੌਰਮੈਂਟ ਸਰਵਿਸ ਦੇ ਵਿੱਚ ਨੇ ਰਿਟਾਇਰ ਹੋ ਚੁੱਕੇ ਨੇ, ਇੱਕ ਜਸਪਾਲ ਸਿੰਘ ਜੀ ਹੁੰਦੇ ਸੀ, ਇੱਕ ਮੇਜਰ ਹੁੰਦੇ ਸੀ ਜਿਹੜੇ ਅੱਜ ਕੱਲ੍ਹ ਮੇਜਰ ਸਿੰਘ ਰੰਧਾਵਾ, ਅੱਜ ਕੱਲ੍ਹ ਉਹ ਕੈਨੇਡਾ ਦੇ ਵਿੱਚ ਨੇ, ਅਤੇ ਇੱਕ ਮੁੰਡਾ ਜਸਪਾਲ ਸਿੰਘ ਸੀ ਜਿਹੜਾ ਪੀ ਸੀ ਐੱਸ ਬਾਅਦ ਦੇ ਵਿੱਚ ਸਿਲੈਕਟ ਹੋ ਗਿਆ ਸੀਗਾ। ਅਸੀਂ ਪੰਜ ਜਾਣੇ ਪਹਿਲੇ ਬੈਚ ਦੇ ਜੇ ਆਰ ਐੱਫ ਕਲੀਅਰ ਹਾਂ ਜੀ, ਅਤੇ ਉਹ ਇੱਥੇ ਹੀ ਐੱਮ ਫਿਲ ਕੀਤੀ ਡਾਕਟਰ ਨਾਰ ਸਿੰਘ ਹੋਰਾਂ ਨਾਲ, ਇੱਥੇ ਹੀ ਫਿਰ ਪੀ ਐੱਚ ਡੀ ਕੀਤੀ ਡਾਕਟਰ ਭੁਪਿੰਦਰ ਸਿੰਘ ਖਹਿਰਾ ਹੋਰਾਂ ਨਾਲ ਜੀ, ਅਤੇ ਇੱਥੇ ਹੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਹੀ ਮੇਰੀ ਪਹਿਲੀ ਅਪੁਆਇੰਟਮੈਂਟ ਹੋਈ ਲੈਕਚਰਰ ਵਜੋਂ 1992 ਤੋਂ ਲਗਾਤਾਰ ਪੜ੍ਹਾ ਰਹੇ ਹਾਂ। ਤੋ ਬੜੇ ਜਿਹੜੇ ਪੜ੍ਹਨ ਵਾਲੇ ਵਿਦਿਆਰਥੀ ਆ, ਉਹਨਾਂ ਵਿੱਚੋਂ ਕਈ ਵਿਦਿਆਰਥੀ ਤੁਹਾਡੇ ਵਰਗੇ ਵੀ ਆ, ਸਾਡੇ ਵਰਗੇ ਵੀ ਆ, ਬਿਲਕੁਲ ਜੀ ਬਿਲਕੁਲ। ਅਤੇ ਬਰਾੜ ਸਾਹਿਬ, ਜਿਹੜੀ ਇੱਕ ਗੱਲ ਵਿੱਚੋਂ ਨਿਕਲ ਕੇ ਆਈ ਸੀ ਕਿ ਪਹਿਲਾਂ ਮਾਂ ਪਿਓ ਇਹ ਗੱਲ ਡਿਸਾਈਡ ਨਹੀਂ ਸੀ ਕਰਦਾ ਹੁੰਦਾ ਕਿ ਸਾਡੇ ਬੱਚਿਆਂ ਨੇ ਕੀ ਕਰਨਾ, ਅਤੇ ਬੱਚਿਆਂ ਨੂੰ ਮਿਲਣਾ ਜਿਵੇਂ ਛੱਪੜ 'ਚ ਖੁੱਲ੍ਹੇ ਤਰਨ ਦੀ ਹੁੰਦੀ ਸੀ ਵੀ ਜਿੱਧਰ ਨੂੰ ਮਰਜ਼ੀ ਕੋਈ ਤਰ ਲੈ, ਇਸ ਲਈ ਜਿੱਧਰ ਮਰਜ਼ੀ ਕੋਈ ਪੜ੍ਹ ਲੈ। ਤੁਸੀਂ ਜਿਵੇਂ ਦੱਸਿਆ ਕਿ ਬੀ ਐੱਸ ਸੀ
ਤੁਹਾਨੂੰ ਉਹਦਾ ਸਾਹਿਤ ਦੇ ਖੇਤਰ ਦੇ ਵਿੱਚ ਆ ਕੇ ਤੁਹਾਨੂੰ ਲੱਗਦਾ ਵੀ ਕੁਛ ਫਾਇਦਾ ਹੋਇਆ ਹੋਊਗਾ ਜਿਹੜੀ ਤੁਸੀਂ BSc ਉਸ ਵਕਤ ਐਗਰੀਕਲਚਰ ਦੀ ਕੀਤੀ? ਅਤੇ ਮੈਨੂੰ ਕਈ ਵਾਰ ਇਹ ਵੀ ਲੱਗਦਾ ਹੁੰਦਾ ਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨਾ ਕਿਹਾ ਜਾਂਦਾ ਹੁੰਦਾ ਕਿ ਲਿਟਰੇਚਰ ਪੜ੍ਹਨ ਦਾ ਕੀ ਫਾਇਦਾ ਜਾਂ ਸਾਹਿਤ ਪੜ੍ਹਨ ਦਾ ਕੀ ਫਾਇਦਾ ਜੀ, ਅਤੇ ਮੈਂ ਇੱਥੇ ਗੱਲ ਕਰਨੀ ਚਾਹੁੰਦਾ ਕਿ ਇੱਕ ਵਾਰੀ ਮੈਂ ਕਿ ਗਰਮੀਆਂ ਦੀਆਂ ਲੰਮੀਆਂ ਛੁੱਟੀਆਂ ਸੀਗੀਆਂ, ਗਰਮੀ ਦੀਆਂ ਲੰਮੀਆਂ ਛੁੱਟੀਆਂ ਸੀਗੀਆਂ ਅਤੇ ਫਾਦਰ ਸਾਹਿਬ ਕਿਉਂਕਿ ਹੈੱਡ ਟੀਚਰ ਸੀਗੇ ਜੀ, ਇਸ ਕਰਕੇ ਅਚਾਨਕ ਹੀ ਨਾ ਘਰ ਦੇ ਮੂਹਰੇ ਇੱਕ ਆ ਕੇ ਜੀਪ ਰੁਕੀ ਅਤੇ ਉਹਦੇ ਵਿੱਚੋਂ ਦੋ ਬੋਰੀਆਂ ਉਹਨਾਂ ਨੇ ਥੱਲੇ ਲਾਹਤੀਆਂ ਅਤੇ ਕਹਿੰਦੇ ਵੀ ਇਹਨਾਂ ਨੂੰ ਅੰਦਰ ਰੱਖ ਲਓ, ਅਤੇ ਮੈਂ ਫਾਦਰ ਸਾਹਿਬ ਨੂੰ ਪੁੱਛਿਆ ਇਹ ਕੀ ਆ, ਅਤੇ ਉਹ ਕਹਿੰਦੇ ਵੀ ਇਹ ਸਕੂਲ ਬੰਦ ਸੀਗਾ ਇਸ ਕਰਕੇ ਜਿਹੜੀਆਂ ਨਾ ਲਾਇਬ੍ਰੇਰੀ ਦੀਆਂ ਕਿਤਾਬਾਂ ਆਈਆਂ ਅਤੇ ਇਹ ਮੈਂ ਕਿ ਆਪਣੇ ਘਰ ਲਾ ਗਏ, ਇਹ ਜਦੋਂ ਆਪਣਾ ਸਕੂਲ ਖੁੱਲੂਗਾ ਉਹ ਦੁਬਾਰਾ ਲੈ ਜਾਵਾਂਗੇ ਜੀ। ਉਹ ਬੋਰੀਆਂ ਜਿਹੜੀਆਂ ਕਿਤਾਬਾਂ ਦੀਆਂ ਸੀ ਮੈਂ ਹੌਲੀ ਕਿਤੇ ਨੇ ਖੋਲ੍ਹ ਲਈਆਂ ਜੀ, ਅਤੇ ਉਹਨਾਂ ਦੇ ਵਿੱਚੋਂ ਮੈਂ ਕਹਿ ਸਕਦਾ ਕਿ ਮੈਂ ਸਾਰੀਆਂ ਗਰਮੀ ਦੀਆਂ ਛੁੱਟੀਆਂ 2 ਮਹੀਨੇ ਦੀਆਂ ਲੰਮੀਆਂ ਛੁੱਟੀਆਂ ਇਸੇ ਗੱਲ 'ਤੇ ਹੀ ਗੁਜ਼ਾਰੀਆਂ ਕਿ ਉਦੋਂ ਮੈਂ ਉਹ ਲਿਟਰੇਚਰ ਪੜ੍ਹ ਲਿਆ ਕਿ ਚਾਹੇ ਟਾਲਸਟਾਏ ਦੀਆਂ ਕਹਾਣੀਆਂ ਹੋਣ, ਚਾਹੇ ਚੈਖਵ ਦੀਆਂ ਕਹਾਣੀਆਂ ਹੋਣ, ਚਾਹੇ ਮਾਚਿਸ ਦੀ ਕਹਾਣੀ ਹੋਵੇ, ਚਾਹੇ ਟੈਲੀਫੋਨ ਦੀ ਕਹਾਣੀ ਹੋਵੇ, ਚਾਹੇ ਏਅਰਪਲੇਨ ਕਿਵੇਂ ਬਣਦਾ ਇਹ ਹੋਵੇ, ਮੇਰਾ ਖਿਆਲ ਆ ਗਿਆਨ ਵਿਗਿਆਨ ਦੀਆਂ ਵੀ ਕਿਤਾਬਾਂ ਪੜ੍ਹ ਲਈਆਂ, ਸਾਹਿਤ ਵੀ ਪੜ੍ਹ ਲਿਆ, ਅਤੇ ਮੈਨੂੰ ਲੱਗਦਾ ਕਿ ਉਹ ਜਿਹੜੀ ਬਚਪਨ 'ਚ ਸਾਹਿਤ ਪੜ੍ਹਨ ਦੀ ਆਦਤ ਸੀਗੀ ਜੀ ਜੀ, ਬਚਪਨ 'ਚ ਜਿਹੜੀ ਕਿਤਾਬਾਂ ਹੋ ਗਈ ਇੱਥੇ ਆ ਗਏ, ਉਹ ਮੈਨੂੰ ਲੱਗਦਾ ਕਿ ਉਹਨੇ ਮੇਰੀ ਇੱਕ ਜੀਵਨ ਦੀ ਧਾਰਾ ਬਦਲਤੀ, ਅਤੇ ਮੈਨੂੰ ਸਾਹਿਤ ਦੇ ਵਿੱਚ ਵੀ ਉਨੀ ਦਿਲਚਸਪੀ ਹੋਈ ਅਤੇ ਮੈਨੂੰ ਵਿਗਿਆਨ 'ਚ ਵੀ ਉਨੀ ਦਿਲਚਸਪੀ। ਦਰਸ਼ਕੋ, ਗੱਲਾਂ ਦਾ ਸਿਲਸਿਲਾ ਰੋਕਣ ਨੂੰ ਜੀ ਨਹੀਂ ਕਰਦਾ ਕਿਉਂਕਿ ਗੱਡੀ ਲੀਹ 'ਤੇ ਚੜ੍ਹ ਚੁੱਕੀ ਆ, ਪਰ ਕਿਉਂਕਿ ਡਾਇਰੈਕਟਰ ਸਾਹਿਬ ਇਸ਼ਾਰਾ ਕਰੀ ਜਾਂਦੇ ਆ ਸਮੇਂ ਦੀ ਪਾਬੰਦੀ ਆ, ਇੱਕ ਛੋਟੀ ਜਿਹੀ ਕਮਰਸ਼ੀਅਲ ਬ੍ਰੇਕ ਲੈਣੀ ਆ, ਤੁਸੀਂ ਕਿਤੇ ਨਹੀਂ ਜਾਣਾ, ਅਸੀਂ ਹੁਣੇ ਗਏ ਅਤੇ ਹੁਣੇ ਆਏ। ਲਓ ਜੀ ਦੋਸਤੋ, ਆ ਗਏ ਵਾਪਸ, ਛੋਟੀ ਜਿਹੀ ਬ੍ਰੇਕ ਸੀ ਨਾ, ਜ਼ਿਆਦਾ ਇੰਤਜ਼ਾਰ ਕਰਨਾ ਨਹੀਂ ਪਿਆ ਤੁਹਾਨੂੰ, ਗੱਲਾਂ ਦਾ ਸਿਲਸਿਲਾ ਫਿਰ ਸ਼ੁਰੂ ਕਰਦੇ ਹਾਂ। ਬਰਾੜ ਸਾਹਿਬ, ਤੁਹਾਡੀ ਬੇਬਾਕੀ ਅਤੇ ਖੁੱਲ੍ਹ ਦਿਲੀ ਅਤੇ ਇੰਨੀ ਸ਼ਿੱਦਤ ਨਾਲ ਗੱਲ ਨੂੰ ਮਹਿਸੂਸ ਕਰਕੇ ਜਿਹੜੀ ਕਰਨ ਦੀ ਕਲਾ ਹੈ ਉਹ ਕੀ ਰਹੀ ਆ, ਦਰਸ਼ਕ ਵੀ ਸੁਣ ਰਹੇ ਆ। ਜਦੋਂ ਤੁਸੀਂ ਦੱਸਿਆ ਕਿ ਪੰਜਾਬੀ ਯੂਨੀਵਰਸਿਟੀ 'ਚ ਪੜ੍ਹ ਕੇ ਉੱਥੇ ਹੀ ਤੁਸੀਂ ਅਧਿਆਪਨ ਦਾ ਕਾਰਜ ਜਿਹੜਾ ਉਹ ਸ਼ੁਰੂ ਕੀਤਾ, ਮੁੱਢਲਾ ਦੌਰ ਸੀ ਜਿਹੜਾ ਤੁਹਾਡਾ ਐਜੂਕੇਸ਼ਨ ਦਾ ਜਦੋਂ ਤੁਸੀਂ ਪੜ੍ਹਾਉਣਾ ਸ਼ੁਰੂ ਕੀਤਾ, ਜਿਵੇਂ ਅੱਜ ਦਾ ਜਿਹੜਾ ਦੌਰ ਹੈ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਦੋਂ ਅਸੀਂ ਨਵੀਂ ਪਨੀਰੀ ਨੂੰ ਮਿਲਦੇ ਹਾਂ ਜਿਹੜੇ ਹੁਣ MA ਕਰ ਰਹੇ ਹਾਂ, ਕਿਉਂਕਿ ਤੁਹਾਡੇ ਸਾਹਮਣੇ ਇੱਕ ਬੜਾ ਵੱਡਾ ਫੇਜ਼ ਲੰਘ ਗਿਆ, ਤੁਹਾਡੇ ਕੋਲ ਬੜਾ ਸਟੂਡੈਂਟਸ ਦਾ ਉਹ ਦੌਰ ਵੀ ਲੰਘਿਆ ਜਦੋਂ ਤੁਸੀਂ ਕਿਹਾ ਕਿ ਬੋਰੀਆਂ ਖੋਲ੍ਹ ਕੇ ਕਿਤਾਬਾਂ ਪੜ੍ਹਨ ਵਾਲੇ ਸੀ, ਕਿੰਨੀ ਕਿਉਰਿਓਸਿਟੀ ਹੁੰਦੀ ਸੀ। ਮੇਰਾ ਕੁਐਸਚਨ ਜਿਹੜਾ ਇਹ ਆ ਸਵਾਲ ਤੁਹਾਡੇ ਅੱਗੇ ਕਿ ਉਹ ਤੁਹਾਡੇ ਵੇਲੇ ਦੇ ਸਟੂਡੈਂਟ ਅਤੇ ਅੱਜ ਦੇ ਸਟੂਡੈਂਟ ਜਿਹੜੇ ਆ ਉਹ ਕਿੱਥੇ ਸਟੈਂਡ ਕਰਦੇ ਆ ਇੱਕ ਦੂਜੇ ਦੇ, ਜੇ ਅਸੀਂ ਤੁਲਨਾ ਹੀ ਕਰ ਲਈਏ ਵੀ ਤੁਹਾਨੂੰ ਲੱਗੇ ਕਿ ਉਹ ਸਟੂਡੈਂਟ ਕਿਹੋ ਜਿਹੇ ਅਤੇ ਅੱਜ ਕਿਹੋ ਜਿਹੇ, ਕੋਈ ਫਰਕ ਜੇ ਤੁਹਾਨੂੰ ਨਜ਼ਰ ਆਉਂਦਾ ਹੋਵੇ? ਦੇਖੋ, ਗੱਲ ਇਹ ਹੈਗੀ ਆ ਕਿ ਜਿਹੜੇ ਪੜ੍ਹਨ ਲਿਖਣ ਵਾਲੇ ਅਤੇ ਚੰਗੇ ਸਟੂਡੈਂਟ ਆ ਜੀ, ਉਹ ਪਹਿਲੇ ਦੌਰ ਵਿੱਚ ਵੀ ਸੀ, ਉਹ ਅੱਜ ਦੇ ਦੌਰ 'ਚ ਵੀ ਆ ਜੀ, ਪਰ ਇਹ ਕਦੇ ਵੀ ਨਹੀਂ ਹੁੰਦਾ ਕਿ ਜਿਹੜੇ 100% ਵਿਦਿਆਰਥੀ ਕਦੇ ਪੜ੍ਹਨ ਵਾਲੇ ਹੋਣ ਅਤੇ ਕਦੇ 100% ਹੀ ਵਿਦਿਆਰਥੀ ਆ ਜਿਹੜੇ ਉਹ ਨਲਾਇਕ ਹੋਣ, ਪਹਿਲਾਂ ਵੀ ਪੜ੍ਹਨ ਵਾਲੇ ਸੀ, ਅੱਜ ਵੀ ਪੜ੍ਹਨ ਵਾਲੇ, ਪਰ ਜੀਵਨ ਜਾਂਚ ਬਹੁਤ ਬਦਲੀ, ਜੀਵਨ ਜਾਂਚ ਜਿਹੜੀ ਬਦਲੀ ਉਹਦੇ ਵਿੱਚ ਇੱਕ ਤਾਂ ਇਹ ਵੱਧ ਗਿਆ ਕਿ ਸਾਡੇ ਕੋਲ ਡਿਜੀਟਲ ਟੈਕਨੋਲੋਜੀ ਆ ਗਈ, ਸਾਡੇ ਕੋਲ ਮੋਬਾਈਲ ਆ ਗਿਆ, ਸਾਡੇ ਕੋਲ ਸੈਟੇਲਾਈਟ ਟੈਲੀਵਿਜ਼ਨ ਆ ਗਿਆ, ਸਾਡੇ ਕੋਲ ਕੰਪਿਊਟਰ ਆ ਗਿਆ, ਇੰਟਰਨੈੱਟ ਆ ਗਿਆ ਜੀ, ਸਿੱਟੇ ਵਜੋਂ ਵਿਦਿਆਰਥੀਆਂ ਦੇ ਵਿੱਚ ਜਿਹੜੀ ਕਿਤਾਬ ਜਿਹਨੂੰ ਅਸੀਂ ਕਲਾਸੀਕਲ ਕਿਤਾਬ ਕਹਿੰਦੇ ਹਾਂ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਕਾਗਜ਼ 'ਤੇ ਛਪੀ ਕਿਤਾਬ, ਉਹ ਪੜ੍ਹਨ ਦਾ ਰਿਵਾਜ ਪਹਿਲਾਂ ਦੇ ਮੁਕਾਬਲੇ ਘੱਟ ਗਿਆ, ਘੱਟ ਗਿਆ, ਉਹਦੇ ਮੁਕਾਬਲੇ ਉਹ ਕਿ ਵਟਸਐਪ ਦੇ ਉੱਤੇ ਸੁਨੇਹੇ ਪੜ੍ਹ ਲਏ, ਵਟਸਐਪ 'ਤੇ ਈਵਨ ਕਵਿਤਾਵਾਂ ਵੀ ਪੜ੍ਹ ਲੈਂਦੇ ਆ, ਫੇਸਬੁੱਕ ਦੇ ਉੱਤੇ ਪੋਸਟਾਂ ਪੜ੍ਹ ਲਈਆਂ, ਟਵਿੱਟਰ ਦੇ ਉੱਤੇ ਬਾਕੀ ਗੱਲਾਂ ਬਾਤਾਂ ਪੜ੍ਹ ਲਈਆਂ, ਇੱਕ ਦੂਸਰੇ ਨੂੰ ਮੈਸੇਜ ਕਰਤੇ, ਇਹਦੇ 'ਚ ਰੁਝਾਨ ਜ਼ਿਆਦਾ ਵੱਧ ਗਿਆ, ਅਤੇ ਇੱਕ ਇਹ ਵੀ ਹੋ ਗਿਆ ਕਿ ਕਿਤਾਬ ਪੜ੍ਹਨ ਦੇ ਨਾਲੋਂ ਜਿਹੜੇ ਡਿਜੀਟਲ ਲੈਕਚਰ ਹੈਗੇ ਆ ਯੂਟਿਊਬ 'ਤੇ ਪਏ ਉਹ ਸੁਣ ਲਏ, ਉੱਥੋਂ ਗਿਆਨ ਲੈ ਲਿਆ, ਫਿਲਮਾਂ ਦੇਖ ਲਈਆਂ, ਇਹਦੇ ਵੱਲ ਰੁਝਾਨ ਜ਼ਿਆਦਾ ਵੱਧ ਗਿਆ, ਇੱਕ ਤਾਂ ਇਹ ਵਧਿਆ, ਪਰ ਗਿਆਨ ਅਰਜਿਤ ਕਰਨ ਦਾ ਇਹ ਵੀ ਇੱਕ ਤਰੀਕਾ ਹੈ। ਇੱਥੇ ਮੇਰਾ ਇੱਕ ਸਵਾਲ ਵੀ ਹੈ ਅਬਰਾਜ ਸਾਹਿਬ ਕਿ ਜਿਹੜਾ ਕਿਤਾਬੀ ਕਲਚਰ ਸੀ ਉਹਦੇ ਮੁਕਾਬਲੇ ਜਿੱਥੋਂ ਤੱਕ ਮੇਰਾ ਜਾਤੀ ਤਜ਼ਰਬਾ ਹੈ ਅਤੇ ਅੱਜ ਤੁਸੀਂ ਡਿਜੀਟਲ ਦੀ ਗੱਲ ਕਰਦੇ ਹੋ, ਡਿਜੀਟਲ ਦੇ ਵਿੱਚ ਜਿੰਨਾ ਵੀ ਗਿਆਨ ਆ, ਨੋ ਡਾਊਟ ਕਿ ਤੁਸੀਂ ਗੂਗਲ ਖੋਲ੍ਹਦੇ ਹੋ ਅਤੇ ਤੁਸੀਂ ਗੱਲ ਕਹੋ ਸਹੀ ਅਤੇ ਤੁਹਾਡੇ ਸਾਹਮਣੇ ਆ ਜਾਂਦਾ, ਉਹ ਜਿਹੜੀ ਜਿਹੜਾ ਸਵਾਦ ਪੰਜਾਬੀ 'ਚ ਸਿੱਧਾ ਸਿੱਧਾ ਸ਼ਬਦ ਮੈਂ ਵਰਤ ਰਹੀ, ਜਿਹੜਾ ਸਵਾਦ ਉਹ ਕਿਤਾਬ ਪੜ੍ਹ ਕੇ ਲਾਇਬ੍ਰੇਰੀ 'ਚ ਜਾ ਕੇ ਲੱਭ ਕੇ ਕਿਸੇ ਦੀ ਮਦਦ ਲੈ ਕੇ ਵੀ ਆਹ ਕਿਤਾਬ ਕਿੱਥੇ ਹੈ, ਕੈਟਾਲੋਗ ਫਰੋਲਣੇ, ਤੁਹਾਨੂੰ ਲੱਗਦਾ ਕਿ ਉਹ ਉਹਦੇ ਵਿੱਚ ਜ਼ਿਆਦਾ ਸਵਾਦ ਆਉਂਦਾ ਸੀ ਪੜ੍ਹਨ ਦੇ ਵਿੱਚ, ਬੰਦੇ ਦੀ ਸ਼ਿੱਦਤ ਵੀ ਪਤਾ ਲੱਗਦੀ ਸੀ ਕਿੰਨੀ ਕੁ ਸ਼ਿੱਦਤ ਨਾਲ ਇਹਨੇ ਕਿਤਾਬ ਲੱਭੀ ਹੈ ਅਤੇ ਇਹਨੇ ਪੜ੍ਹਨੀ ਹੈ,
ਇਹਦੇ ਬਾਰੇ ਕੁਝ ਦੱਸੋ। ਸਵਾਦ ਨਾਲੋਂ ਵੀ ਨਾ ਗੱਲ ਇੱਕ ਹੋਰ ਹੋ ਗਈ ਜੀ ਕਿ ਪਹਿਲੀ ਗੱਲ ਤਾਂ ਇਹ ਸੀਗੀ ਕਿ ਕਹਿੰਦੇ ਆ ਕਿ ਵੀ ਜਿਹੜੀ ਫਿਲਮ ਤੁਸੀਂ ਡਾਊਨਲੋਡ ਕਰ ਲੈਣਾ ਉਹ ਕਦੇ ਨਹੀਂ ਵੇਖ ਸਕਦੇ, ਜਿਹੜੀ ਫਿਲਮ ਤੁਸੀਂ ਜਾ ਕੇ ਥੀਏਟਰ 'ਚ ਵੇਖਣੀ ਆ ਉਹਦਾ ਇੱਕ ਆਪਣਾ ਆਨੰਦ ਹੁੰਦਾ ਕਿ ਤੁਸੀਂ ਚਾਰ ਪੰਜ ਜਾਣੇ ਰਲਦੇ ਆ, ਜਾਣਾ ਫਿਲਮ ਵੇਖਣੀ ਆ, ਉੱਥੇ ਇਸੇ ਕੰਮ ਲਈ ਬੈਠੇ ਹਾਂ। ਬਿਲਕੁਲ, ਜਦੋਂ ਟੀਵੀ 'ਤੇ ਫਿਲਮ ਚੱਲ ਰਹੀ ਹੁੰਦੀ ਆ ਤੁਸੀਂ ਕਦੇ ਧਿਆਨ ਇੱਧਰ ਕਰ ਲੈਂਦੇ ਆ, ਕਦੇ ਉੱਧਰ ਕਰ ਲੈਂਦੇ ਜੀ। ਜਦੋਂ ਤੁਸੀਂ ਕਿਤਾਬ ਖਰੀਦਦੇ ਸੀ ਤੁਸੀਂ ਇਕੱਲੇ ਕਿਤਾਬ ਕੋਲ ਹੁੰਦੇ ਸੀ, ਉਹਨੂੰ ਖੋਲ੍ਹਦੇ ਸੀ, ਉਹਨੂੰ ਪੜ੍ਹਦੇ ਸੀ, ਉਹਦੇ ਪਾਤਰਾਂ ਨਾਲ ਤੁਰਦੇ ਫਿਰਦੇ ਸੀ। ਜਦੋਂ ਤੁਸੀਂ ਵਟਸਐਪ 'ਤੇ ਕੋਈ ਸੁਨੇਹਾ ਪੜ੍ਹਦੇ ਆ ਜਾਂ ਕੋਈ ਕਵਿਤਾ ਪੜ੍ਹਦੇ ਆ ਤਾਂ ਤੁਸੀਂ ਬਾਕੀ ਕਦੇ ਕੁਛ ਦੇਖ ਲਿਆ, ਕਦੇ ਕੁਛ ਦੇਖ ਲਿਆ, ਅਤੇ ਮਨ ਭਟਕਦਾ ਰਹਿੰਦਾ, ਕਿਸੇ ਵੀ ਚੀਜ਼ 'ਤੇ ਮਨ ਇੱਕ ਤਾਂ ਕੇਂਦਰਿਤ ਨਹੀਂ ਹੁੰਦਾ। ਅਤੇ ਗਿਆਨ ਹੈ ਨਾ ਜਿਹੜਾ ਸਤਹੀ ਗਿਆਨ ਆ, ਜਿਹੜਾ ਸੁਪਰਫਿਸ਼ੀਅਲ ਗਿਆਨ ਹੈਗਾ, ਜਿਹੜਾ ਵਾਰੀ ਵਾਰੀ ਚੇਨ ਚੱਕਰ ਹੈਗਾ, ਉਹ ਤਾਂ ਜਿਹਨ ਦੇ ਵਿੱਚ ਵੜੀ ਜਾਂਦਾ, ਪਰ ਜਿਹੜੀਆਂ ਲੰਮੇ ਸਮੇਂ ਦੀਆਂ ਕਹਿ ਸਕਦੇ ਹਾਂ ਕਿ ਇਮੋਸ਼ਨਲ ਅਟੈਚਮੈਂਟਸ ਆ, ਭਾਵਨਾਤਮਕ ਲਗਾਓ ਆ, ਉਹ ਘੱਟ ਹੁੰਦਾ। ਇਹ ਪੁਰਾਣੇ ਅਤੇ ਨਵੇਂ ਪੜ੍ਹਨ ਦੇ ਵਿੱਚ ਜਾਂ ਗਿਆਨ ਅਰਜਿਤ ਕਰਨ ਦੇ ਵਿੱਚ ਜਾਂ ਨਵੇਂ ਮਾਧਿਅਮ ਵੇਖਣ ਦੇ ਪੁਰਾਣੇ ਮਾਧਿਅਮ ਵੇਖਣ ਦੇ ਵਿੱਚ ਫਰਕ ਹੈਗਾ। ਇੱਕ ਜਿਹੜਾ ਮੈਨੂੰ ਬਰਾੜ ਸਾਹਿਬ ਲੱਗਦਾ, ਤੁਸੀਂ ਵੀ ਜਾਤੀ ਤੌਰ 'ਤੇ ਇਹਨੂੰ ਹੰਡਾਇਆ ਹੋਏਗਾ ਕਿ ਕਿਤਾਬਾਂ ਦੇ ਵਿੱਚ ਮੋਰ ਦੇ ਖੰਭ ਰੱਖਦੇ ਸੀ, ਅਤੇ ਜੇ ਗਲਤੀ ਨਾਲ ਵੀ ਕਿਸੇ ਦਾ ਪੈਰ ਲੱਗ ਜਾਂਦਾ ਬਸਤੇ ਨੂੰ ਅਤੇ ਫਿਰ ਉਹਨੂੰ ਮੱਥੇ ਟੇਕਦੇ। ਮੈਨੂੰ ਲੱਗਦਾ ਕਿ ਜਿਹੜੀ ਹੁਣ ਇਹ ਕਿਤਾਬ ਆ ਜਿਹਨੂੰ ਡਿਜੀਟਲ ਕਿਤਾਬ ਕਹਿੰਦੇ ਹੋ, ਇਹ ਬਹੁਤ ਚੀਜ਼ਾਂ ਦਾ ਸੁਮੇਲ ਬਣ ਗਿਆ। ਕੈਮਰਾ ਇਹਦੇ 'ਚ ਆ ਗਿਆ, ਗੂਗਲ ਤੁਹਾਡੀ ਕਿਤਾਬਾਂ ਇਹਦੇ 'ਚ ਆ ਗਈਆਂ, ਟਾਈਮ ਘੜੀ ਵੀ ਇਹਨੇ ਖੋਲ੍ਹੀ ਤੁਹਾਡੇ ਤੋਂ, ਕੈਲਕੂਲੇਟਰ ਇਹਨੇ ਖੋਲ੍ਹਿਆ। ਤਾਂ ਮੈਨੂੰ ਲੱਗਦਾ ਕਿ ਜਿਹੜੀਆਂ ਸਾਰੀਆਂ ਚੀਜ਼ਾਂ ਦਾ ਇੱਕ ਮੁਜੱਸਮਾ ਬਣ ਗਿਆ, ਇੱਕ ਇਕੱਠ ਹੋ ਗਿਆ ਕਿ ਤੁਸੀਂ ਕਿਤਾਬ ਪੜ੍ਹ ਰਹੇ ਹੋ ਇਹਦੇ 'ਤੇ ਵਿੱਚ ਫੋਨ ਆ ਗਿਆ ਤਾਂ ਤੁਹਾਡੀ ਅਟੈਨਸ਼ਨ ਜਿਹੜੀ ਡਾਈਵਰਟ ਹੋ ਗਈ ਆ। ਉਹ ਮੈਨੂੰ ਗੱਲ ਵਧੀਆ ਲੱਗੀ ਤੁਹਾਡੀ ਕਿ ਜਿਹੜੀ ਉਹ ਅਟੈਨਸ਼ਨ ਹੁੰਦੀ ਸੀ ਕਿਤਾਬ ਪੜ੍ਹਨ ਦੀ, ਉਹ ਕਿਤੇ ਗਾਇਬ ਹੋ ਰਹੀ ਆ। ਅਤੇ ਇਹਦੇ ਬਾਰੇ ਕੁਝ ਚਾਨਣਾ ਪਾਓ। ਥੋੜ੍ਹਾ ਜਿਹਾ ਇਹ ਵੀ ਆ ਕਿ ਕੁਛ ਬੰਦੇ ਆ ਜਿਹੜੇ ਪੁਰਾਣੇ ਢੰਗ ਦੇ ਟ੍ਰੇਨਡ ਆ, ਉਹਨਾਂ ਨੂੰ ਆ ਕੇ ਕਿਤਾਬ ਪੜ੍ਹਨੀ ਹੀ ਚੰਗੀ ਲੱਗਦੀ ਹੈ। ਇੱਥੋਂ ਤੱਕ ਇਸੇ ਕਰਕੇ ਕਿੰਡਲ ਵਾਲਿਆਂ ਨੇ ਇਹ ਤਰੀਕਾ ਕੱਢਿਆ ਕਿ ਜਦੋਂ ਤੁਸੀਂ ਵਰਕ ਆ ਉਹਦਾ ਥੱਲਦੇ ਆ ਤਾਂ ਤੁਹਾਨੂੰ ਅਹਿਸਾਸ ਹੋਵੇ। ਇਸੋ ਤੱਕ ਉਹਨਾਂ ਨੇ ਇਹ ਵੀ ਕੁਛ ਆਪਸ਼ਨ ਦਿੱਤੀ ਕਿ ਤੁਹਾਨੂੰ ਕਿਤਾਬ ਵਰਗਾ ਉਹਦਾ ਰੰਗ ਲੱਗੇ ਕਿ ਉਹਦਾ ਕਾਗਜ਼ ਪੀਲਾ ਜਿਹਾ ਲੱਗੇ, ਤਾਂ ਕੋਸ਼ਿਸ਼ ਤਾਂ ਕਰ ਰਹੇ ਆ। ਪਰ ਦੇਖੋ ਇਹ ਹੈ ਕਿ ਟੈਕਨੀਕ ਨੂੰ ਅਸੀਂ ਰੋਕ ਵੀ ਨਹੀਂ ਸਕਦੇ। ਸਾਡਾ ਇਹ ਹੈ ਕਿ ਜਿਹੜਾ ਕਿਤਾਬ ਦਾ ਮਟੀਰੀਅਲ ਆ ਜਾਂ ਸਮੱਗਰੀ ਹੈ ਉਹਦੇ 'ਤੇ ਆਪਾਂ ਧਿਆਨ ਕੇਂਦਰਿਤ ਕਰੀਏ, ਵਿਸ਼ਾ ਉਹਦੇ ਵਿੱਚ ਉੱਚੀ ਮੁੱਲ ਪ੍ਰਬੰਧ ਹੋਵੇ। ਹੁਣ ਬਹੁਤ ਕੁਝ ਆ ਜਿਹੜਾ ਮੈਂ ਕਿ ਵਟਸਐਪ 'ਤੇ ਘੁੰਮਦਾ ਰਹਿੰਦਾ ਹੈਗਾ ਕਿ ਉਹ ਪਲਾਂ ਨੂੰ ਵੀ ਅਸੀਂ ਇੱਕ ਦੂਸਰੇ ਨਾਲ ਸਾਂਝਾ ਕਰਦੇ ਰਹਿੰਦੇ ਹਾਂ ਜਿਹੜੇ ਆਮ ਹਾਲਤਾਂ ਦੇ ਵਿੱਚ ਪਲ ਸਾਂਝੇ ਕਰਨ ਵਾਲੇ ਨੇ। ਸਾਹਿਤ ਜਦੋਂ ਬਣਦਾ ਹੈ ਤਾਂ ਜ਼ਿੰਦਗੀ ਦੇ ਵਿੱਚ ਜੋ ਕੁਝ ਵੀ ਆਲੇ ਦੁਆਲੇ ਪਸਰਿਆ ਹੋਇਆ ਸਭ ਕੁਝ ਸਾਹਿਤ ਨਹੀਂ, ਉਹਦੇ ਵਿੱਚੋਂ ਜਿਹੜੇ ਲੇਖਕ ਦੀ ਦ੍ਰਿਸ਼ਟੀ ਨਾਲ ਉਹਨੇ ਚੋਣ ਕਰਨੀ ਹੈ ਕਿ ਕੀ ਕਿਸੇ ਦੇ ਸਾਹਮਣੇ ਪੇਸ਼ ਕਰਨਾ, ਕੀ ਨਹੀਂ ਕਰਨਾ। ਜਦੋਂ ਇਹ ਜਿਹੜੀ ਸਾਡੀ ਹੈਗੀ ਡਿਜੀਟਲ ਟੈਕਨੋਲੋਜੀ ਇਹ ਕੀ ਕਰਦੀ ਹੈ ਕਿ ਜੋ ਵੀ ਕੂੜਾ ਕਬਾੜਾ ਹੈ ਚੰਗਾ ਮਾੜਾ ਉਹਨੂੰ ਪੇਸ਼ ਕਰ ਦਿੰਦੀ ਆ, ਉਹਦੇ ਨਾਲ ਜਿਹੜੀ ਲੇਖਕ ਦੀ ਰਚਨਾਤਮਕ ਦਖਲ ਅੰਦਾਜ਼ੀ ਆ ਕਿ ਮੈਂ ਕੀ ਦਿਖਾਉਣਾ ਤੇ ਕੀ ਨਹੀਂ ਦਿਖਾਉਣਾ ਉਹ ਕਿਤੇ ਨਾ ਕਿਤੇ ਗਾਇਬ ਆ। ਉਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਹੁਣ ਦੇ ਲੋਕਾਂ ਕੋਲ ਦ੍ਰਿਸ਼ ਤਾਂ ਬਹੁਤ ਆ ਪਰ ਦ੍ਰਿਸ਼ਟੀ ਨਹੀਂ ਆ। ਦ੍ਰਿਸ਼ ਬਹੁਤ ਆ ਪਰ ਦ੍ਰਿਸ਼ਟੀ ਨਹੀਂ ਆ ਕਿ ਉਹ ਕਿਸੇ ਚੀਜ਼ ਤੇ ਧਿਆਨ ਫੋਕਸ ਕਰ ਸਕਣ। ਉਹ ਵੀ ਦੂਜੀ ਗੱਲ ਵੀ ਚਿੰਤਾ ਬਹੁਤ ਕਰਦੇ ਆ ਵੇਖ ਕੇ ਪਰ ਚਿੰਤਨ ਨਹੀਂ ਹੋ ਰਿਹਾ। ਦੋਸਤੋ ਬੜੀ ਵਧੀਆ ਗੱਲ ਨਿਕਲ ਕੇ ਆਈ ਆ ਕਿ ਜਿਹੜੀ ਡਿਜੀਟਲ ਟੈਕਨੋਲੋਜੀ ਆ ਇਹਦੇ ਵਿੱਚ ਕੋਈ ਸ਼ੱਕ ਨਹੀਂ ਆ ਕਿ ਦੁਨੀਆ ਜਿਹੜੀ ਬਹੁਤ ਛੋਟੀ ਕਰਦੀ ਆ। ਤੁਹਾਨੂੰ ਕਿਸੇ ਕਿਤਾਬ ਦੀ ਲੋੜ ਹੈ, ਕਿਸੇ ਤਰ੍ਹਾਂ ਦੇ ਗਿਆਨ ਦੀ ਲੋੜ ਆ, ਤੁਸੀਂ ਦੁਨੀਆ ਦੀ ਕਿਸੇ ਲਾਇਬ੍ਰੇਰੀ ਦਾ ਡਾਟਾ ਫੀਡ ਕਰਕੇ ਉਹਨੂੰ ਪੜ੍ਹ ਸਕਦੇ ਹੋ। ਪਰ ਜਿਹੜੀ ਇੱਕ ਕਿਤਾਬ ਦੇ ਨਾਲ ਬੰਦੇ ਦਾ ਜਿਹੜਾ ਸੰਵਾਦ ਹੁੰਦਾ ਸੀ, ਜਿਹੜਾ ਉਸ ਕਿਤਾਬ ਦੇ ਨਾਲ ਉਹਨੂੰ ਜੁੜ ਕੇ ਉਹਨੂੰ ਪੜ੍ਹ ਕੇ ਆਨੰਦ ਆਉਂਦਾ ਸੀ, ਉਹ ਕਿਤੇ ਨਾ ਕਿਤੇ ਗਾਇਬ ਹੋ ਰਿਹਾ। ਡਾਕਟਰ ਸਾਹਿਬ ਦੀਆਂ ਗੱਲਾਂ ਦੇ ਵਿੱਚੋਂ ਇਹ ਚੀਜ਼ ਵੀ ਨਿਕਲ ਕੇ ਸਾਹਮਣੇ ਆਉਂਦੀ ਆ। ਡਾਕਟਰ ਸਾਹਿਬ, ਇੱਕ ਜਿਹੜਾ ਲਾਇਬ੍ਰੇਰੀ ਦਾ ਕਨਸੈਪਟ, ਕਿਉਂਕਿ ਤੁਸੀਂ ਵਿੱਦਿਅਕ ਅਦਾਰਿਆਂ ਨਾਲ ਜੁੜੇ ਹੋ, ਪੰਜਾਬੀ ਯੂਨੀਵਰਸਿਟੀ ਆ, ਬਹੁਤ ਵੱਡੀ ਲਾਇਬ੍ਰੇਰੀ ਆ, ਕੀ ਹੁਣ ਵੀ ਵਿਦਿਆਰਥੀ ਉਸੇ ਤਰ੍ਹਾਂ ਹੀ ਲਾਇਬ੍ਰੇਰੀ 'ਚ ਜਾ ਕੇ ਪੜ੍ਹਦੇ ਆ ਜਾਂ ਉਸੇ ਤਰ੍ਹਾਂ ਕੈਟਾਲੋਗ ਫਰੋਲਦੇ ਆ ਜਿਵੇਂ ਪਹਿਲਾਂ ਸੀ, ਜਾਂ ਡਿਜੀਟਲ ਆਉਣ ਦੇ ਨਾਲ ਉਹ ਘੱਟ ਗਿਆ ਜਾਂ ਬਿਲਕੁਲ ਘੱਟ ਗਿਆ? ਨਹੀਂ, ਦੇਖੋ ਗੱਲ ਇਹ ਆ ਵੀ ਜਿਹੜੀ ਸਾਡੇ ਮਨਾਂ ਦੇ ਵਿੱਚ ਤੜਪਣ ਹੁੰਦੀ ਸੀਗੀ ਜੀ, ਉਹ ਤਾਂ ਹੁਣ ਤੜਪਣ ਖਤਮ ਹੀ ਹੋ ਗਈ। ਉਹਦਾ ਕਾਰਨ ਇਹ ਵੀ ਨਹੀਂ ਆਪਾਂ ਕਹੀਏ ਕਿ ਵੀ ਬੱਚੇ ਪੜ੍ਹਨ 'ਚ ਰੁਚੀ ਨਹੀਂ ਰੱਖਦੇ ਜੀ। ਗੱਲ ਇਹ ਕਿ ਅਸੀਂ ਸੁਣ ਲੈਣਾ ਕਿ ਵੀ ਇੱਕ ਲੇਵੀ ਸਟ੍ਰੌਸ ਦੀ ਕਿਤਾਬ ਆਈ ਹੈ ਜੀ, ਕਿੱਥੋਂ ਪ੍ਰਾਪਤ ਕਰੀਏ ਜੀ? ਕਦੇ ਮਤਲਬ ਕਿ ਲੇਵੀ ਸਟ੍ਰੌਸ ਦੀ ਕਿਤਾਬ ਆ ਜਿਹੜੀ ਉਹ ਡਾਲਰਾਂ ਦੇ ਵਿੱਚ ਜਾਂ ਪੌਂਡਾਂ 'ਚ ਮਿਲੂਗੀ ਜੀ, ਅਤੇ ਉਹਦੀ ਕੀਮਤ ਆ ਜਿਹੜੀ ਉਹ ਕੋਈ 1,500-2,000 ਹੋਊਗੀ। ਪਹਿਲਾਂ ਤਾਂ ਇੰਨੀ ਮਹਿੰਗੀ ਕਿਤਾਬ ਨੂੰ ਮਤਲਬ ਕਿ ਜਿਹੜੇ ਸਾਡੇ ਬੁੱਕ ਸੈਲਰ ਉਹ ਲਿਆ ਕੇ ਰਾਜੀ ਨਹੀਂ ਹੁੰਦੇ ਸੀ ਕਿ ਜੇ ਨਾ ਵਿਕੀ ਤਾਂ ਸਾਡੇ ਕੋਲ ਰੁਕ ਜੂਗੀ। ਦੂਸਰੇ ਪਾਸੇ ਜਦੋਂ ਉਹ ਕਿਤਾਬ ਤੁਰਦੀ ਫਿਰਦੀ ਰੈਗ ਦੇ ਵਿੱਚ, ਮੈਂ ਕਿ ਕਿਤਾਬਾਂ ਵਾਲਾ ਸ਼ਹਿਰ ਪਟਿਆਲੇ ਦੇ ਵਿੱਚ ਹੁੰਦਾ ਸੀਗਾ, ਸ਼ੇਰਾਂ ਵਾਲੇ ਗੇਟ ਰੇਹੜੀ ਲਾ ਕੇ, ਰੇਹੜੀ ਨੇ ਕਹਿ ਸਕਦੀ ਥੱਲੇ ਫੜੀ ਲਾ ਕੇ ਰੱਖਦਾ ਹੁੰਦਾ ਸੀ, ਪੁਰਾਣੀਆਂ ਕਿਤਾਬਾਂ ਉਹਨੇ ਲੈ ਆਉਣੀਆਂ। ਪਰ ਸਾਡੇ ਕੋਲ ਕਿਤਾਬ ਕੋਈ 20 ਸਾਲ
ਸਾਲ ਬਾਅਦ 15 ਸਾਲਾਂ ਬਾਅਦ ਕਿਤਾਬ ਆਉਣੀ ਜੀ। ਤੇ ਹੁਣ ਇਹ ਹੈ ਕਿ ਚਾਹੇ ਐਮਾਜ਼ਾਨ ਆ ਚਾਹੇ ਸਨੈਪਡੀਲ ਆ ਚਾਹੇ ਫਲਿੱਪਕਾਰਟ ਆ, ਤੁਸੀਂ ਮਤਲਬ ਕਿ ਰਾਤੀ ਰਾਤ ਕਿਤਾਬ ਮੰਗਵਾ ਲੈਂਦੇ ਆ, ਉਹਨੂੰ ਪੜ੍ਹ ਲੈਂਦੇ ਆ ਜੀ। ਡਿਜੀਟਲ ਫਾਰਮ ਦੇ ਵਿੱਚ ਸਾਰੀਆਂ ਕਿਤਾਬਾਂ ਪਈਆਂ ਸਾਡੇ ਲਈ, ਉਹ ਵੀ ਬਹੁਤ ਇੱਕ ਵਧੀਆ ਢੰਗ ਆ, ਕੋਈ ਸਾਨੂੰ ਇੰਨਾ ਔਖਾ ਨਹੀਂ ਕਿ ਅਸੀਂ ਕਿਤਾਬ ਕਿਵੇਂ ਲਈਏ। ਪਰ ਇੱਕ ਉਹਦੇ ਨਾਲ ਸਮੱਸਿਆ ਨਵੀਂ ਹੈ ਜੀ, ਉਹ ਸਮੱਸਿਆ ਬਿਲਕੁਲ ਹੀ ਵੱਖਰੀ ਹੈ ਜੀ। ਉਹ ਸਮੱਸਿਆ ਇਹ ਕਿ ਜਿਹੜੀ ਅੱਜ ਦੇ ਵਿਦਿਆਰਥੀ ਆ ਉਹ ਲਾਇਬ੍ਰੇਰੀ ਇਸ ਕਰਕੇ ਜ਼ਿਆਦਾ ਜਾਂਦੇ ਆ ਕਿ ਲਾਇਬ੍ਰੇਰੀ ਦੇ ਵਿੱਚ ਉਹ ਤੁਹਾਡੇ ਵਾਲੇ ਪੁਰਾਣੇ ਕੈਟਾਲੋਗ ਕੇ ਉਂਗਲਾਂ ਨਾਲ ਫਰੋਲਣ ਵਾਲੀ ਤਾਂ ਗੱਲ ਨਹੀਂ ਰਹੀ, ਹੁਣ ਤਾਂ ਜਾ ਕੇ ਤੁਸੀਂ ਮੈਂ ਕਿ ਉਹਦੇ ਵਿੱਚ ਸਿਰਫ ਕੰਪਿਊਟਰ ਦੇ ਵਿੱਚ ਆਪਦਾ ਨਾਂ ਫੀਡ ਕਰ ਦੇਣਾ, ਕਿਤਾਬ ਦਾ ਨਾਂ ਫੀਡ ਕਰ ਦੇਣਾ, ਕਿਤਾਬ ਬਾਹਰ ਆ ਜਾਣੀ ਹੈ, ਸੌਖਾ ਹੋ ਗਿਆ ਲੱਭਣਾ, ਚੰਗਾ ਹੋ ਗਿਆ ਲੱਭਣਾ। ਪਰ ਇਸ ਦੇ ਬਾਵਜੂਦ ਕਿਹਾ ਜਾ ਸਕਦਾ ਕਿ ਹੁਣ ਬੱਚੇ ਉਹ ਇੱਕ ਸਪੇਸ ਸਾਂਝੀ ਸਪੇਸ ਆ ਕਿ ਜਿੱਥੇ ਬੈਠ ਕੇ ਪੜ੍ਹਦੇ ਆ। ਕਿਤਾਬ ਤਾਂ ਹੁਣ ਇਹ ਵੀ ਆ ਕਿ ਬੱਚੇ ਕਈ ਵਾਰ ਬੈਠੇ ਬਿਠਾਏ ਕੀ ਕਰਦੇ ਆ ਕਿ ਕਿਤਾਬ ਲਾਇਬ੍ਰੇਰੀ 'ਚ ਪਈ ਆ ਅਤੇ ਆਪਦਾ ਮੋਬਾਈਲ ਕੱਢਦੇ ਆ, ਉਹਦੇ 'ਚੋਂ ਦਵਾ ਦਵਾ ਉਹਦੀਆਂ ਫੋਟੋਆਂ ਖਿੱਚ ਲੈਂਦੇ ਆ ਅਤੇ ਕਹਿੰਦੇ ਘਰੇ ਜਾ ਕੇ ਪੜ੍ਹਾਂਗੇ। ਇਹ ਹੁਣ ਬਹੁਤ ਕੁਝ ਹੈ ਜਿਹੜਾ ਤੁਹਾਡੇ ਵੇਲੇ ਨਾਲੋਂ ਜਾਂ ਕਹਿ ਲਓ ਕਿ 1994-96-98 ਨਾਲੋਂ ਅੱਜ ਬਹੁਤ ਕੁਝ ਬਦਲ ਗਿਆ। ਉਹਦਾ ਫਾਇਦਾ ਵੀ ਬਹੁਤ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਕਿ ਤੁਸੀਂ ਛੇਤੀ ਛੇਤੀ ਪੜ੍ਹ ਨਹੀਂ ਸਕਦੇ ਸਾਰਾ ਲੈ ਜਾਓ, ਪਰ ਉਹਦਾ ਨੁਕਸਾਨ ਕੀ ਹੈਗਾ ਕਿ ਟਿਕਾਓ ਘੱਟ ਗਿਆ, ਗੱਲ ਦੇ ਵਿੱਚ ਗੰਭੀਰਤਾ ਘੱਟ ਗਈ, ਡੂੰਘੇ ਜਾਣ ਦੀ ਆਦਤ ਘੱਟ ਗਈ, ਇਹ ਜ਼ਰੂਰ ਚੀਜ਼ਾਂ ਨੇ ਘਟਿਆ ਹੀ ਆ ਕਿ ਅਸੀਂ ਖੰਡਿਤ ਜਿਹੜੇ ਬਿੰਬ ਆ ਉਹਨਾਂ ਦੇ ਮਗਰ ਭੱਜ ਲਏ, ਜਿਹੜੇ ਬਿੰਬਾਂ ਨੂੰ ਅਸੀਂ ਟਿਕਾ ਕੇ ਦੇਖਣਾ ਉਹ ਸਾਡੇ ਕੋਲ ਉਵੇਂ ਨਹੀਂ ਆ ਰਹੇ ਗੇ, ਅਤੇ ਇਹ ਇੱਕ ਸਮੱਸਿਆ ਵੀ ਹੈਗੀ ਆ। ਦੋਸਤੋ ਮੁੱਦਾ ਬਹੁਤ ਗੰਭੀਰ ਆ ਅਤੇ ਗੱਲਬਾਤ ਵੀ ਬੜੀ ਲੀਹ 'ਤੇ ਚੜ੍ਹ ਚੁੱਕੀ ਆ ਅਤੇ ਅਸੀਂ ਕਿਸੇ ਸਿੱਟੇ 'ਤੇ ਪਹੁੰਚਣਾ ਚਾਹੁੰਦੇ ਹਾਂ, ਪਰ ਸਮਾਂ ਫਿਰ ਛੋਟੀ ਜਿਹੀ ਬ੍ਰੇਕ ਦਾ ਹੋ ਗਿਆ, ਤੁਸੀਂ ਕਿਤੇ ਨਹੀਂ ਜਾਣਾ, ਮੈਂ ਹੁਣੇ ਗਿਆ ਅਤੇ ਹੁਣੇ ਆਇਆ। ਸੀ ਕਿ ਵੀ ਤੁਸੀਂ ਵੀ ਇਹੀ ਕੰਮ ਕਰੋ, ਅਤੇ ਤੁਸੀਂ ਉਦੋਂ ਐਂਪਲ ਦਾ ਬਹੁਤ ਅੱਛਾ ਕੰਮ ਕੀਤਾ ਕਿ ਸਾਡੇ ਜਿਹੜੇ ਲੋਕ ਗੀਤ ਨੇ ਅਤੇ ਜਿਹੜੇ ਸਾਡੇ ਲੋਕ ਪ੍ਰਚਲਿਤ ਗੀਤ ਨੇ ਇਹਨਾਂ ਦੇ ਵਿੱਚ ਕੋਈ ਤੁਲਨਾ ਕਰਕੇ ਤੁਲਨਾ ਕੀਤੀ, ਅਤੇ ਉਹ ਮੈਨੂੰ ਲੱਗਦਾ ਹੈਗਾ ਕਿ ਬਹੁਤ ਬਿਹਤਰੀਨ ਕੰਮ ਸੀਗਾ ਜੀ। ਇਸ ਕਿਸਮ ਦੇ ਕੰਮ ਅਸੀਂ ਕਰਵਾਉਣਾ ਚਾਹੁੰਦੇ ਸੀ। ਬਾਅਦ ਦੇ ਵਿੱਚ ਮੈਨੂੰ ਕਿਤੇ ਨਾ ਕਿਤੇ ਲੱਗਿਆ ਕਿ ਜਿਵੇਂ ਕੁਛ ਸਾਡੇ ਇੱਕ ਲੋਕ ਕਾਵ ਰੂਪ ਹੈ ਕਿ ਅਸੀਂ ਲੋਕ ਗੀਤਾਂ ਉੱਤੇ ਤਾਂ ਬਹੁਤ ਕੰਮ ਕਰਤਾ ਜੀ, ਪਰ ਬਹੁਤ ਸਾਰੇ ਰੂਪ ਸਾਡੇ ਅਣਗੌਲੇ ਰਹਿ ਗਏ ਕਿ ਅਸੀਂ ਢਾਡੀਆਂ 'ਤੇ ਕੰਮ ਨਹੀਂ ਕੀਤਾ। ਮੈਂ ਫਿਰ ਢਾਡੀਆਂ 'ਤੇ ਕੰਮ ਕੀਤਾ ਕਰਵਾਇਆ, ਸਤਿਗੁਰ ਸਿੰਘ ਆ ਉਹਨਾਂ ਨੂੰ ਮਤਲਬ ਕਿ ਢਾਡੀਆਂ 'ਤੇ ਕੰਮ ਕਰਵਾਇਆ ਜੀ। ਇਸੇ ਤਰ੍ਹਾਂ ਮੈਨੂੰ ਲੱਗਿਆ ਕਿ ਚੁਟਕਲਿਆਂ ਉੱਤੇ ਨਹੀਂ ਕੋਈ ਕੰਮ ਕਰਦਾ ਜੀ, ਹਾਲਾਂਕਿ ਜਿਹੜੇ ਮਨੋਵਿਗਿਆਨ ਦੇ ਬਹੁਤ ਵੱਡੇ ਮਾਹਰ ਆ ਸਿਗਮੰਡ ਫ੍ਰਾਇਡ, ਉਹਨਾਂ ਨੇ ਇੱਕ ਪੂਰੀ ਦੀ ਪੂਰੀ ਕਿਤਾਬ ਲਿਖੀ ਹੋਈ ਆ ਚੁਟਕਲਿਆਂ ਦੇ, ਹਾਂ, ਜੋਕਸ ਐਂਡ ਇਟਸ ਰਿਲੇਸ਼ਨ ਟੂ ਅਨਕੌਂਸ਼ੀਅਸਨੈਸ, ਚੁਟਕਲਿਆਂ ਦਾ ਅਵਚੇਤਨ ਨਾਲ ਕੀ ਸੰਬੰਧ ਕੀ ਸੰਬੰਧ ਹੈ। ਤਾਂ ਡਾਕਟਰ ਗੁਰਜੰਟ ਸਿੰਘ ਨੂੰ ਮੈਂ ਇਸ ਵਿਸ਼ੇ 'ਤੇ ਕੰਮ ਕਰਵਾਇਆ। ਇਸੇ ਤਰ੍ਹਾਂ ਮੈਨੂੰ ਲੱਗਿਆ ਕਿ ਸਾਡੇ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਪੱਖ ਖੇਡਾਂ ਹੈਗੀਆਂ ਜੀ, ਤੇ ਖੇਡਾਂ ਦਾ ਸਾਡਾ ਇੱਕ ਬਹੁਤ ਵੱਡਾ ਵਿਰਸਾ ਹੈ ਬਿਲਕੁਲ, ਪਰ ਖੇਡ ਸਹਿਤ ਆ ਸਾਡੇ ਕੋਲ, ਜਿਹਦੇ ਵਿੱਚ ਸਰਬਨ ਸਿੰਘ ਹੋਰਾਂ ਨੇ, ਬਲਵੀਰ ਸਿੰਘ ਕਮਲ ਹੋਰਾਂ ਨੇ ਬਹੁਤ ਕੁਝ ਲਿਖਿਆ ਹੈਗਾ, ਪਰ ਖੇਡ ਸਹਿਤ ਬਾਰੇ ਕੋਈ ਖੋਜ ਨਹੀਂ ਹੋਈ। ਤੇ ਮੈਂ ਸੁਖਦਰਸ਼ਨ ਸਿੰਘ ਚਾਹਲ ਨੂੰ ਖੇਡ ਸਹਿਤ ਉੱਤੇ ਕੰਮ ਕਰਵਾਇਆ, ਤਾਂ ਉਹਨਾਂ ਵਿਸ਼ਿਆਂ ਨੂੰ ਚੁਣਿਆ ਕਿ ਜਿਹਨਾਂ ਵਿਸ਼ਿਆਂ ਦੇ ਉੱਤੇ ਬਹੁਤ ਘੱਟ ਕੰਮ ਹੋਇਆ, ਜਿਹੜੇ ਅਣਗੌਲੇ ਪਏ ਸੀ, ਕੋਈ ਅਣਗੌਲੇ ਪਏ ਸੀਗੇ। ਇਸੇ ਤਰ੍ਹਾਂ ਹੀ ਮੈਂ ਕਿ ਇੰਦਰਜੀਤ ਹਸਨਪੁਰੀ ਉੱਤੇ ਕੰਮ ਕਰਵਾਇਆ, ਕਹਿ ਸਕਦੇ ਹਾਂ ਕਿ ਆਪਣੇ ਇਸੇ ਸਮੇਂ ਹੀ ਗੁਰਦਾਸ ਮਾਨ 'ਤੇ ਕੰਮ ਕਰਵਾਇਆ, ਇਸ ਵੇਲੇ ਮੁੰਡਾ ਨਿਊਜ਼ੀਲੈਂਡ ਦੇ ਵਿੱਚ ਆ, ਬਿਕਰਮਜੀਤ ਸਿੰਘ ਮਟਰਾਂ ਦਾ ਮੁੰਡਾ ਸੀਗਾ ਜੀ, ਮਟਰਾਂ ਇੱਥੇ ਜਿਹੜੇ ਹੈਗੀਆਂ ਆਪਣੇ ਭਵਾਨੀਗੜ੍ਹ ਕੋਲ, ਉਹਨੇ ਗੁਰਦਾਸ ਮਾਨ 'ਤੇ ਕੰਮ ਕੀਤਾ। ਤਾਂ ਇਸ ਤਰ੍ਹਾਂ ਮੈਂ ਫਿਰ ਜਿਹੜਾ ਕਹਿ ਸਕਦੇ ਹਾਂ ਕਿ ਇੰਦਰਜੀਤ ਹਸਨਪੁਰੀ ਹੋਇਆ, ਗੁਰਦਾਸ ਮਾਨ ਹੋਇਆ, ਬਾਬੂ ਸਿੰਘ ਮਾਨ ਮਰਾੜਾ ਵਾਲਾ ਹੋਇਆ, ਇਹਨਾਂ ਉੱਤੇ ਕੰਮ ਕਰਵਾਇਆ। ਅਤੇ ਮੈਂ ਨਾ ਗੀਤਾਂ ਦੇ ਉੱਤੇ ਕੰਮ ਕਰਵਾਇਆ, ਚੁਟਕਲਿਆਂ 'ਤੇ ਕੰਮ ਕਰਵਾਇਆ, ਖੇਡ ਸਾਹਿਤ 'ਤੇ ਕੰਮ ਕਰਵਾਇਆ। ਫਿਰ ਮੈਨੂੰ ਇਹ ਲੱਗਿਆ ਕਿ ਜਿਹੜੇ ਸਾਡੇ ਦ੍ਰਿਸ਼ ਰੂਪ ਨੇ, ਹੋਰ ਦ੍ਰਿਸ਼ ਰੂਪ ਨੇ, ਫਿਲਮਾਂ ਉੱਪਰ ਕੰਮ ਕਰਵਾਉਣਾ ਸ਼ੁਰੂ ਕੀਤਾ, ਬਹੁਤ ਸਾਰੀਆਂ ਐਮ ਫਿਲਮਾਂ ਜਿਹੜੀਆਂ ਉਹ ਫਿਲਮਾਂ ਦੇ ਰੂਪ ਵਿੱਚ ਕੰਮ ਕਰਵਾਇਆ। ਤਾਂ ਜਿਹੜਾ ਲਿਟਰੇਚਰ ਹੈ ਉਹ ਕਿਤਾਬ ਅਤੇ ਕਿਤਾਬ ਤੋਂ ਜਿਹੜਾ ਦ੍ਰਿਸ਼ ਮਾਧਿਅਮ ਬਣਦਾ ਉਹ ਸਾਰਿਆਂ ਵਿਸ਼ਿਆਂ 'ਤੇ ਕੰਮ ਕਰਵਾਇਆ। ਅਤੇ ਮੈਨੂੰ ਇਹ ਲੱਗਦਾ ਕਿ ਇਹ ਨਵੇਂ ਖੇਤਰ ਸੀਗੇ, ਬਾਅਦ ਦੇ ਵਿੱਚ ਬਹੁਤ ਸਾਰੇ ਅਧਿਆਪਕਾਂ ਨੇ, ਹੋਰ ਬਹੁਤ ਸਾਰੇ ਵਿਦਿਆਰਥੀਆਂ ਨੇ ਇਹਨਾਂ ਵਿਸ਼ਿਆਂ ਦੇ ਉੱਤੇ ਬਹੁਤ ਜ਼ਿਆਦਾ ਕੰਮ ਕੀਤਾ, ਅਤੇ ਇਹ ਇੱਕ ਨਵੀਂ ਕਹਿ ਲਓ ਕਿ ਰਾਹ ਖੋਲ੍ਹਣ ਵਾਲੀ ਗੱਲ। ਡਾਕਟਰ ਸਾਹਿਬ ਬਹੁਤ ਵਧੀਆ ਗੱਲ ਨਿਕਲ ਕੇ ਆਈ ਹੈ ਕਿ ਲੋਕ ਗੀਤਾਂ ਅਤੇ ਗੀਤਾਂ ਦਾ ਦੋ ਸਿਨਫ ਸਾਡੇ ਸਾਹਮਣੇ ਆਈ, ਇੱਕ ਲੋਕ ਗੀਤ ਇੱਕ ਗੀਤ। ਮੈਨੂੰ ਲੱਗਦਾ ਕਿ ਤੁਹਾਡੇ ਤੋਂ ਵੱਧ ਸਮਰੱਥ ਕੋਈ ਨਹੀਂ ਹੋਣਾ ਜਿਹੜਾ ਇਹਨਾਂ ਦੋਵਾਂ ਦੇ ਵਖਰੇਵੇਂ ਨੂੰ ਸਾਡੇ ਦਰਸ਼ਕਾਂ ਨੂੰ ਦੱਸ ਸਕੇ ਕਿ ਲੋਕ ਗੀਤ ਅਤੇ ਗੀਤ ਦੋ ਸਿਨਫ ਨੇ, ਦੋਵੇਂ ਲੋਕ ਮਨ ਦੀ ਜਿਹੜੀ ਆ ਉਹਦੀ ਅਭਿਵਿਅਕਤੀ ਨੇ, ਲੋਕ ਮਨ ਦੀ ਅਭਿਵਿਅਕਤੀ ਕਰਦੇ ਨੇ, ਦੋਵਾਂ ਬਾਰੇ ਥੋੜ੍ਹਾ ਜਿਹਾ ਦੱਸੋ ਵਿਸਥਾਰ ਦੇ ਵਿੱਚ ਮਾੜਾ ਜਿਹਾ ਕਿ ਲੋਕ ਗੀਤ ਕੀ ਹੈ ਅਤੇ ਗੀਤ ਕੀ ਹੈ।
ਦੇਖੋ ਜਿਹੜਾ ਲੋਕ ਗੀਤ ਹੈਗੇ ਆ ਇਹ ਕੋਈ ਇੱਕ ਦਿਨ 'ਚ ਸਿਰਜੇ ਨਹੀਂ ਜਾਂਦੇ, ਸਦੀਆਂ ਦੇ ਵਿੱਚ ਸਿਰਜੇ ਜਾਂਦੇ ਆ, ਇਹਨਾਂ ਦਾ ਕੋਈ ਸਿਰਜਕ ਨਹੀਂ ਹੁੰਦਾ, ਹਰ ਵੇਲੇ ਇਹਨਾਂ ਵਿੱਚ ਨਵਾਂ ਨਵੇਲਾ ਕੋਈ ਜੁੜਦਾ ਰਹਿੰਦਾ। ਇਹ ਜੀਵਨ ਦੇ ਮਹੱਤਵਪੂਰਨ ਕਾਰਜਾਂ ਨਾਲ ਜੁੜੇ ਹੁੰਦੇ ਆ ਜਿਹੜੇ ਲੋਕ ਗੀਤ, ਉਹ ਇਹ ਕਹਿ ਲਓ ਜਨਮ ਕਹਿ ਲਓ ਵਿਆਹ ਕਹਿ ਲਓ ਮੌਤ ਕਹਿ ਲਓ, ਪਰ ਜਿਹੜੇ ਵਿਆਹ ਦੇ ਨਾਲ ਸਭ ਤੋਂ ਵੱਧ ਗੀਤ ਜੁੜੇ ਹੁੰਦੇ ਆ, ਚਾਹੇ ਉਹ ਸੁਹਾਗ ਹੋਣ ਚਾਹੇ ਉਹ ਕੋਹੜੀਆਂ ਹੋਣ, ਉਹਨਾਂ ਦੇ ਵਿੱਚ ਇੱਕ ਜਨਰਲਾਈਜ਼, ਉਹਨਾਂ ਵਿੱਚ ਇੱਕ ਸਧਾਰਨੀਕ੍ਰਿਤ ਵੱਡਾ ਜਿਹੜਾ ਜੀਵਨ ਦਾ ਫਲਸਫਾ ਛੁਪਿਆ ਹੋਇਆ ਹੁੰਦਾ, ਉਹਨਾਂ ਦੀਆਂ ਜਿਹੜੀਆਂ ਤਰਜ਼ਾਂ ਬਹੁਤ ਜ਼ਿਆਦਾ ਕੋਮਲ ਬਹੁਤ ਜ਼ਿਆਦਾ ਉਹ ਬਣੀਆਂ ਹੋਈਆਂ ਹੁੰਦੀਆਂ, ਸ਼ਬਦ ਚੋਣ ਬਹੁਤ ਵਧੀਆ ਹੁੰਦੀ ਆ, ਉਹ ਸ਼ੀਲ ਸੁਭਾਅ ਦੇ ਹੁੰਦੇ ਆ। ਉਹਦੇ ਉਲਟ ਜਿਹੜੇ ਲੋਕ ਪ੍ਰਚਲਿਤ ਗੀਤ ਨੇ ਇਹ ਕਹਿ ਸਕਦੇ ਹਾਂ ਕਿ ਵਿਅਕਤੀ ਵਿਸ਼ੇਸ਼ ਦੇ ਲਿਖੇ ਹੁੰਦੇ ਆ, ਆਧੁਨਿਕ ਯੁੱਗ ਦੇ ਵਿੱਚ ਇਹਨਾਂ ਦਾ ਪ੍ਰਚਲਨ ਵਧੇਰੇ ਹੋਇਆ, ਇਹ ਤੱਟਪੱਥ ਭਾਵਾਂ ਨੂੰ ਵਧੇਰੇ ਪੇਸ਼ ਕਰਦੇ ਆ, ਭਾਵਾਂ ਮਨੁੱਖੀ ਮਨ ਦੇ ਭਾਵਾਂ ਨੂੰ ਤਾਂ ਪੇਸ਼ ਕਰਦੇ ਆ, ਪਰ ਇਹ ਥੋੜੇ ਜਿਹੇ ਵਿਅਕਤੀਗਤ ਹੋਣ ਕਰਕੇ ਅਥਰੇ ਸੁਭਾਅ ਦੇ ਹੋਣ ਕਰਕੇ ਇਹ ਵਿਰਕ ਜੀ ਕਈ ਵਾਰ ਸ਼ੀਲਤਾ ਦਾ ਦਾਇਰਾ ਵੀ ਤੋੜ ਜਾਂਦੇ ਨੇ, ਪਰ ਇਸ ਦੇ ਬਾਵਜੂਦ ਕੁਝ ਜਿਹੜੇ ਗੀਤ ਨੇ ਉਹਨਾਂ 'ਚ ਸਮਰੱਥਾ ਹੁੰਦੀ ਹੈ ਕਿ ਸਮੇਂ ਨਾਲ ਲੋਕ ਗੀਤ ਬਣ ਜਾਣ, ਅਤੇ ਕੁਝ ਲੋਕ ਗੀਤ ਵੀ ਅਜਿਹੇ ਹੁੰਦੇ ਆ ਕਿ ਜਿਹੜੇ ਹੌਲੀ ਹੌਲੀ ਲੋਕਾਂ ਦੇ ਚੇਤਿਆਂ ਦੇ ਵਿੱਚੋਂ ਇਸ ਕਰਕੇ ਵਿਸਰ ਜਾਂਦੇ ਆ ਕਿਉਂਕਿ ਉਹ ਮਨੁੱਖੀ ਮਨ ਦੀਆਂ ਉਹਨਾਂ ਭਾਵਨਾਵਾਂ ਨੂੰ ਪੇਸ਼ ਨਹੀਂ ਕਰਦੇ ਕਿ ਜਿਹੜੀਆਂ ਸਮਰੱਥ ਨਹੀਂ ਹੁੰਦੇ। ਤਾਂ ਲੋਕ ਗੀਤ ਬਣਨ ਦਾ ਇੱਕ ਪ੍ਰੋਸੈਸ ਆ ਬਹੁਤ ਲੰਮਾ, ਸਦੀਆਂ 'ਚ ਬਣਦੇ ਨੇ, ਬਹੁਤ ਡੂੰਘੀ ਉਹਨਾਂ ਵਿੱਚ ਦਾਰਸ਼ਨਿਕ ਫਿਲਾਸਫੀ ਹੁੰਦੀ ਹੈ, ਬਹੁਤ ਜਿਹੜੇ ਛੋਟੇ ਛੋਟੇ ਟੱਪੇ ਆ ਨਾ ਉਹਨਾਂ ਵਿੱਚ ਵੀ ਬਹੁਤ ਵੱਡੀਆਂ ਗੱਲਾਂ ਛੁਪੀਆਂ ਹੋਈਆਂ। ਗੋਰਾ ਰੰਗ ਟਿੱਬਿਆਂ ਦਾ ਰੇਤਾ ਵਾਈ ਉੱਡ ਜਾਊਗਾ, ਇਹ ਇਹਦੇ ਵਿੱਚ ਮਤਲਬ ਕਿ ਸਰੀਰਕ ਨਾਸ਼ਮਾਨਤਾ, ਜਵਾਨੀ ਦਾ ਜ਼ੋਰ, ਜਵਾਨੀ ਦਾ ਹੁਸਨ, ਉਹ ਸਾਰਾ ਕੁਛ ਇੱਕੋ ਵੇਲੇ ਹੁਸਨ ਜਵਾਨੀ ਮਾਪੇ ਤਿੰਨ ਰੰਗ ਨਹੀਂ ਲੱਭਣੇ, ਉਹਦੇ ਵਿੱਚ ਨਾ ਅਟਲ ਸਚਾਈਆਂ ਹੁੰਦੀਆਂ। ਤੇ ਜਿਹੜੇ ਇਹ ਗੀਤ ਹੁੰਦੇ ਆ ਇਹ ਕਈ ਵਾਰ ਇਹ ਕਹਿ ਸਕਦੇ ਹਾਂ ਕਿ ਤੱਟਪੱਥ ਭਾਵਾਂ ਨੂੰ ਵੀ ਪੇਸ਼ ਕਰ ਜਾਂਦੇ ਆ, ਤੇ ਪਰ ਕੁਝ ਗੀਤ ਅਜਿਹੇ ਵੀ ਹੁੰਦੇ ਆ ਕਿ ਜਿਹਨਾਂ ਦੇ ਵਿੱਚ ਲੋਕ ਗੀਤ ਬਣਨ ਦੀ ਸਮਰੱਥਾ ਹੁੰਦੀ ਹੈ, ਜਾਂ ਜਿਹਨਾਂ ਵਿੱਚ ਲੰਮਾ ਸਮਾਂ ਜਿਉਣ ਦੀ ਸਮਰੱਥਾ ਹੁੰਦੀ ਹੈ, ਜਾਂ ਜਿਹਨਾਂ ਵਿੱਚ ਕਹਿ ਸਕਦੇ ਹਾਂ ਕਿ ਜੀਵਨ ਦੇ ਡੂੰਘੇ ਭਾਵ ਵੀ ਹੁੰਦੇ ਆ। ਮੈਨੂੰ ਇੱਕ ਗੀਤ ਬਹੁਤ ਯਾਦ ਆਉਂਦਾ ਹੁੰਦਾ ਗੁਰਦਾਸ ਮਾਨ ਦਾ ਕਿ ਦਿਲ ਦੌਲਤ ਹੈ ਤੇਰੀ ਜਦੋਂ ਮਰਜ਼ੀ ਖਰਚ ਲਈਏ, ਤਾਂ ਉਹਦੇ ਵਿੱਚ ਬਹੁਤ ਸੋਹਣੀਆਂ ਲਾਈਨਾਂ ਆਉਂਦੀਆਂ ਕਿ ਕੁਝ ਲੱਭਣ ਖੋਜਣ ਲਈ ਜਿਸ ਘਰ ਨੂੰ ਛੱਡ ਚੱਲੇ ਆ, ਜੀਵਨ ਦੇ ਵਿੱਚ ਕੁਛ ਲੱਭਣ ਖੋਜਣ ਲਈ, ਤੇ ਸਾਨੂੰ ਧਿਆਨ ਆਉਂਦਾ ਕਿ ਕਿਸੇ ਵੇਲੇ ਮਹਾਤਮਾ ਬੁੱਧ ਨੇ ਆਪਣਾ ਘਰ ਛੱਡਿਆ ਸੀ ਗਿਆਨ ਦੀ ਪ੍ਰਾਪਤੀ ਲਈ, ਕਿਸੇ ਵੇਲੇ ਬਾਬੇ ਨਾਨਕ ਨੇ ਅਦਾਸੀਆਂ ਲਈਆਂ ਸੀ ਗਿਆਨ ਦੀਆਂ ਪ੍ਰਾਪਤੀ ਲਈ ਗਿਆਨ ਵੰਡਣ ਲਈ, ਤਾਂ ਉਸ ਸਮੇਂ ਜਿਹੜੀ ਘਰ ਵਿੱਚ ਔਰਤ ਰਹਿ ਜਾਂਦੀ ਹੈ ਉਹ ਚਾਹੇ ਕਿ ਗੁਰੂ ਸਾਹਿਬ ਦੇ ਮਹਿਲ ਹੋਣ ਚਾਹੇ ਯਸ਼ੋਧਰਾ ਹੋਵੇ, ਉਹਦੇ ਮਨ ਵਿੱਚ ਕੀ ਆਉਂਦਾ, ਉਹ ਭਾਵਨਾਵਾਂ ਨੂੰ ਮੈਨੂੰ ਲੱਗਦਾ ਕਿ ਇਹ ਗੀਤ ਜਿੰਨੀ ਸੋਹਣੀ ਢੰਗ ਨਾਲ ਪਕੜ ਕਰਦਾ, ਸ਼ਾਇਦ ਬਿਲਕੁਲ ਗੀਤ ਨਹੀਂ ਕਰਦਾ, ਮੈਨੂੰ ਇਹ ਲੱਗਦਾ ਕਿ ਗੀਤਾਂ ਦੇ ਵਿੱਚ ਵੀ ਬਹੁਤ ਸਮਰੱਥ ਹੈ, ਸਾਡੇ ਕੋਲ ਬਹੁਤ ਚੰਗੇ ਗੀਤਕਾਰ ਵੀ ਆ, ਪਰ ਸਾਡੇ ਕੋਲ ਕਹਿ ਸਕਦੇ ਹਾਂ ਕਿ ਕੁਝ ਗੀਤਕਾਰ ਅਜਿਹੇ ਵੀ ਆ ਕਿ ਜਿਹੜੇ ਅਥਰੇ ਸੁਭਾਅ ਦੇ। ਦਰਸ਼ਕੋ ਬਹੁਤ ਵਧੀਆ ਗੱਲਾਂ ਹੋ ਰਹੀਆਂ ਕਿ ਲੋਕ ਗੀਤ ਜਿਹੜਾ ਉਹ ਲੋਕ ਮਨ ਦੀ ਗੱਲ ਕਰਦਾ, ਅਤੇ ਬਹੁਤ ਸਾਰੇ ਗੀਤ ਆ ਜਿਹੜੇ ਲੋਕ ਮਨ ਦੀ ਗੱਲ ਕਰਦੇ ਆ ਅਤੇ ਸਮਾਂ ਪਾ ਕੇ ਉਹ ਵੀ ਲੋਕ ਗੀਤ ਦਾ ਚੋਣਾ ਪਾ ਲੈਂਦੇ ਆ, ਪਰ ਬਹੁਤ ਸਾਰੇ ਡਾਕਟਰ ਸਾਹਿਬ ਨੇ ਕਿਹਾ ਕਿ ਲੋਕ ਗੀਤ ਵੀ ਅਜਿਹੇ ਹੁੰਦੇ ਆ ਜਿਹੜੇ ਲੋਕ ਮਨ ਦੀ ਗੱਲ ਨਹੀਂ ਸ਼ਿੱਦਤ ਨਾਲ ਕਰ ਸਕਦੇ ਅਤੇ ਉਹ ਲੋਕ ਚੇਤਿਆਂ ਦੇ ਵਿੱਚੋਂ ਹੌਲੀ ਹੌਲੀ ਖੁਰ ਜਾਂਦੇ ਆ। ਬਹੁਤ ਸੋਹਣੀ ਗੱਲ ਚੱਲਦੀ ਵੀ ਡਾਕਟਰ ਸਾਹਿਬ, ਇੱਕ ਜਿਹੜਾ ਅੱਜ ਦਾ ਦੌਰ ਆ ਡਿਜੀਟਲ ਦਾ ਦੌਰ, ਅਸੀਂ ਫਿਰ ਉੱਥੇ ਦੁਬਾਰਾ ਆ ਜਾਂਦੇ ਹਾਂ ਕਿ ਪਹਿਲਾਂ ਜਿਹੜਾ ਗੀਤ ਆ ਉਹ ਸ਼ਰਵ ਕਾਵ ਦੇ ਅੰਤਰਗਤ ਆਉਂਦਾ ਸੀ, ਕਿ ਗੀਤ ਸੁਣਨ ਵਾਲੀ ਚੀਜ਼ ਸੀ, ਸੁਣਿਆ ਜਾਂਦਾ। ਦ੍ਰਿਸ਼ ਕਾਵ ਇੱਕ ਅਲੱਗ ਹੁੰਦਾ ਜਿਹਦੇ ਵਿੱਚ ਨਾਟ ਪਰੰਪਰਾ ਆਉਂਦੀ ਸੀ, ਪਰ ਅੱਜ ਜਿਹੜਾ ਹੁਣ ਦੌਰ ਚੱਲ ਗਿਆ ਉਹਦੇ ਵਿੱਚ ਜਿਹੜਾ ਗੀਤ ਆ ਉਹ ਸ਼ਰਵ ਕਾਵ ਤੋਂ ਦ੍ਰਿਸ਼ ਕਾਵ ਤੱਕ ਦਾ ਸਫ਼ਰ ਤੈਅ ਕਰ ਗਿਆ। ਸਵਾਲ ਮੇਰਾ ਇਹ ਆ ਕਿ ਜਿਹੜੀ ਗੀਤ ਦੀ ਸਿਰਫ ਸ਼ਰਵ ਕਾਵ ਨਾਲ ਜੁੜੀ ਸੀ ਜਦੋਂ ਦ੍ਰਿਸ਼ ਕਾਵ ਦੇ ਵਿੱਚ ਆਈ, ਕੀ ਉਹਦੇ ਸਰੂਪ 'ਤੇ ਕੀ ਉਹਦਾ ਜਿਹੜਾ ਪ੍ਰਭਾਵ ਸੀ ਉਹ ਘਟਿਆ ਜਾਂ ਵਧਿਆ, ਇਸ ਪਾਸੇ ਥੋੜ੍ਹਾ ਜਾਨਣਾ ਪਾਓ। ਦੇਖੋ ਇਹ ਹੈ ਕਿ ਜਿਹੜਾ ਸਾਡਾ ਜਿੰਨਾ ਵੀ ਮੱਧਕਾਲੀ ਸਾਹਿਤ ਆ ਨਾ, ਸਾਰੇ ਦਾ ਸਾਰਾ ਹੀ ਇਹ ਗਾਉਣ ਨਾਲ ਜੁੜਿਆ ਹੋਇਆ। ਗੁਰੂ ਸਾਹਿਬਾਨ ਨੇ ਬਾਣੀ ਰਚੀ ਅਤੇ ਕੀਰਤਨੀਆਂ ਨੇ ਗਾਈ, ਸੂਫੀਆਂ ਨੇ ਆਪਣਾ ਕਲਾਮ ਰਚਿਆ ਅਤੇ ਜਿਹੜੇ ਕਵਾਲ ਆ ਉਹਨਾਂ ਨੇ ਗਾਇਆ, ਜਿਹੜੇ ਕਿੱਸਾਕਾਰ ਆ ਉਹਨਾਂ ਨੇ ਕਿੱਸੇ ਲਿਖੇ, ਅਤੇ ਜਿਹੜੇ ਗਾਇਕ ਸੀ ਉਹਨਾਂ ਨੇ ਤੂੰਬੇ ਵਾਲੇ ਅਲਗੋਜ਼ੇ ਵਾਲੇ ਉਹਨਾਂ ਨੇ ਗਾਏ, ਚਿਮਟੇ ਵਾਲਿਆਂ ਨੇ ਗਾਏ, ਅਤੇ ਸਾਡਾ ਤਾਂ ਜਿਹੜਾ ਸਾਰਾ ਹੀ ਰੂਪ ਆ ਉਹ ਗਾਉਣ ਨਾਲ ਜੁੜਿਆ ਹੋਇਆ ਸੀ, ਅਤੇ ਜਿਹੜਾ ਗਾਉਣਾ ਹੈ ਨਾ ਉਹ ਸਜਿੰਦ ਹੁੰਦਾ ਸੀਗਾ, ਲਾਈਵ ਹੁੰਦਾ ਸੀ, ਲੋਕਾਂ ਦੇ ਸਾਹਮਣੇ ਹੁੰਦਾ ਸੀਗਾ, ਤਾਂ ਉਹ ਪਿੰਡਾਂ 'ਚ ਅਖਾੜੇ ਲੱਗਦੇ ਸੀ, ਸਭ ਦੇ ਸਾਹਮਣੇ ਲੱਗਦੇ ਸੀ। ਜਦੋਂ ਰਿਕਾਰਡਿੰਗ ਹੋਣ ਲੱਗੀ, ਡਿਜੀਟਲ ਹੋਣ ਲੱਗੀ, ਤਾਂ ਇਕੱਲੀ ਆਵਾਜ਼ ਆ ਜਿਹੜੀ
ਉਹ ਮਹੱਤਵਪੂਰਨ ਹੋ ਗਈ। ਬਾਕੀ ਚੀਜ਼ਾਂ ਜਿਹੜੀਆਂ ਸਜੰਦਤਾ ਉਹ ਘੱਟ ਗਈ ਜਦੋਂ ਪਹਿਲੀ ਵਾਰੀ ਜਦੋਂ ਰਿਕਾਰਡ ਗ੍ਰਾਮੋਫੋਨ ਆਉਣ ਲੱਗਿਆ, ਜਦੋਂ ਪਹਿਲੀ ਵਾਰੀ ਰੇਡੀਓ ਆਇਆ ਤਾਂ ਰੇਡੀਓ ਦੇ ਨਾਲ ਅਸੀਂ ਇਕੱਲੀ ਆਵਾਜ਼ ਸੁਣਦੇ ਸੀ, ਬੰਦਾ ਨਹੀਂ ਸੀ ਸਾਡੇ ਸਾਹਮਣੇ ਹੁੰਦਾ, ਤੇ ਇੱਕੋ ਆਵਾਜ਼ ਨੂੰ ਅਸੀਂ ਵਾਰ ਵਾਰ ਸੁਣ ਸਕਦੇ ਸੀ। ਜਦੋਂ ਕਿ ਅਖਾੜੇ ਦੇ ਵਿੱਚ ਤਾਂ ਇੱਕ ਵਾਰੀ ਬੋਲ ਮੂੰਹੋਂ ਨਿਕਲ ਗਿਆ, ਕੰਨਾਂ ਵਿੱਚ ਪੈ ਗਿਆ, ਉਸ ਤੋਂ ਬਾਅਦ ਆਵਾਜ਼ ਗੁੰਮ ਹੋ ਗਈ ਤੇ ਖਤਮ ਹੋ ਗਈ। ਪਰ ਜਦੋਂ ਅਸੀਂ ਇਹਦੇ ਵੱਲ ਆਉਣੇ ਆ ਤਾਂ ਸਾਡੇ ਕੋਲ ਇੱਕ ਵੱਖਰਾ ਰੂਪ ਆਉਂਦਾ, ਕਿ ਜਿਹੜਾ ਡਿਜੀਟਲ ਰੂਪ ਆ। ਡਿਜੀਟਲ ਰੂਪ ਦੇ ਵਿੱਚ ਹੁਣ ਜਿਹੜਾ ਸਾਡੇ ਕੋਲ ਰੂਪ ਆ ਉਹ ਬਿਲਕੁਲ ਹੀ ਵੱਖਰਾ, ਕਿ ਗਾਇਕ ਆ ਜਿਹੜਾ ਉਹ ਜੋ ਕੁਝ ਗਾਉਂਦਾ ਉਹਨੂੰ ਫਲਮਾਇਆ ਜਾਂਦਾ, ਇਕੱਲਾ ਗਾਇਕ ਹੀ ਨਹੀਂ ਫਲਮਾਇਆ ਜਾਂਦਾ, ਗਾਇਕ ਦੀ ਸਟੋਰੀ ਨੂੰ ਫਲਮਾਇਆ ਜਾਂਦਾ। ਹਾਂ ਦਰਸ਼ਕੋ, ਗੱਲ ਕਿਉਂਕਿ ਹੁਣ ਮੁੱਦੇ ਵੱਲ ਆ ਰਹੀ ਆ ਤੇ ਉਹ ਮੁੱਦਾ ਵੀ ਜਿਹੜਾ ਬਹੁਤ ਸੰਜੀਦਾ, ਇਹਦੇ ਤੇ ਗੱਲ ਕਰਨੀ ਬਣਦੀ ਆ, ਤੇ ਮੈਨੂੰ ਲੱਗਦਾ ਕਿ ਡਾਕਟਰ ਸਾਹਿਬ ਇਸ ਵਿਸ਼ੇ ਦੇ ਉੱਤੇ ਵੀ, ਇਸ ਸਬਜੈਕਟ ਦੇ ਉੱਤੇ ਵੀ ਪੂਰੀ ਆਪਣੀ ਇਮਾਨਦਾਰੀ ਨਾਲ ਸਾਨੂੰ ਦੱਸਣਗੇ, ਕਿਉਂਕਿ ਇਹਨਾਂ ਦੀਆਂ ਕਈਆਂ ਗੱਲਾਂ ਜਿਹੜੀਆਂ ਤਜਰਬੇ 'ਚੋਂ ਨਿਕਲੀਆਂ, ਜਿਨ੍ਹਾਂ ਨੇ ਆਉਣ ਵਾਲੀ ਪੀੜ੍ਹੀ ਨੂੰ ਰਾਹ ਵੀ ਵਿਖਾਉਣਾ। ਸੋ ਦੋਸਤੋ, ਛੋਟਾ ਜਿਹਾ ਬ੍ਰੇਕ ਫੇਰ ਲੈ ਰਹੇ ਹਾਂ, ਬ੍ਰੇਕ ਤੋਂ ਬਾਅਦ ਹਾਜ਼ਰ ਹੁੰਦੇ ਹਾਂ, ਤੁਸੀਂ ਕਿਤੇ ਨਹੀਂ ਜਾਣਾ। ਲਓ ਜੀ ਦੋਸਤੋ, ਫਿਰ ਹਾਜ਼ਰ ਹਾਂ ਬ੍ਰੇਕ ਤੋਂ ਬਾਅਦ, ਅਤੇ ਗੱਲਾਂ ਚੱਲ ਰਹੀਆਂ ਦ੍ਰਿਸ਼ਕਾਵ ਬਾਰੇ, ਫਿਲਮਾਂਕਣ ਬਾਰੇ। ਸੋ ਪਹਿਲਾਂ ਜਿਹੜਾ ਗੀਤ ਸੀਗਾ ਉਹ ਸੁਣਨ ਵਾਲੀ ਚੀਜ਼ ਹੁੰਦਾ ਸੀ, ਅਤੇ ਗਾਇਕ ਜਦੋਂ ਗੀਤ ਰਿਕਾਰਡ ਕਰਾ ਕੇ ਆਉਂਦਾ ਅਤੇ ਉਹ ਆਪਣੇ ਦੋਸਤਾਂ ਮਿੱਤਰਾਂ ਨੂੰ ਸਾਥੀਆਂ ਨੂੰ ਕਹਿੰਦਾ ਕਿ ਮੇਰਾ ਗਾਣਾ ਸੁਣਿਓ। ਅੱਜ ਜਿਹੜਾ ਉਹ ਇਹ ਸੰਵਾਦ ਬਦਲ ਚੁੱਕਾ, ਹੁਣ ਗਾਇਕ ਮੇਰੇ ਵਰਗਾ ਇਹ ਕਹਿੰਦਾ ਆਪਣੇ ਦੋਸਤਾਂ ਨੂੰ ਕਿ ਮੇਰਾ ਗਾਣਾ ਅੱਜ ਟੀ ਵੀ 'ਤੇ ਆਉਣਾ ਜ਼ਰੂਰ ਦੇਖਿਓ। ਅਤੇ ਮੈਨੂੰ ਸੰਗੀਤ ਸਮਰਾਟ ਜਨਾਬ ਚਰਨਜੀਤ ਆਹੂਜਾ ਜੀ ਦੀ ਇੱਕ ਗੱਲ ਬੜੀ ਯਾਦ ਆਉਂਦੀ ਆ। ਉਹ ਕਹਿੰਦੇ ਕਿ ਹੁਣ ਗਾਣਾ ਸੁਣਨ ਵਾਲੀ ਚੀਜ਼ ਘੱਟ ਅਤੇ ਵੇਖਣ ਵਾਲੀ ਚੀਜ਼ ਜ਼ਿਆਦਾ ਬਣ ਗਿਆ। ਬਰਾੜ ਸਾਹਿਬ, ਇਸੇ ਗੱਲ 'ਤੇ ਮੈਂ ਤੁਹਾਨੂੰ ਲੈ ਕੇ ਆਉਣਾ ਕਿ ਜਿਹੜੀ ਉਹਨਾਂ ਦੀ ਇਹ, ਕਿਉਂਕਿ ਉਹਨਾਂ ਕੋਲ ਇੱਕ ਬੜਾ ਜੇ ਉਹਨੂੰ ਸੰਗੀਤ ਦਾ ਤਾਜ ਬਾਦਸ਼ਾਹ ਕਿਹਾ ਤਾਂ ਉਹਨਾਂ ਕੋਲ ਇੱਕ ਬੜਾ ਲੰਮਾ ਤਜਰਬਾ ਸੀ। ਉਹਨਾਂ ਨੇ ਜਦੋਂ ਇਹ ਗੱਲ ਕਹੀ ਤਾਂ ਮੇਰੇ ਮਨ ਦੇ ਵਿੱਚ ਸਵਾਲ ਉੱਠਣੇ ਸ਼ੁਰੂ ਹੋਏ ਕਿ ਜੇ ਕੋਈ ਐਡਾ ਸੁਹਿਰਦ ਬੰਦਾ ਇਹ ਗੱਲ ਕਰ ਰਿਹਾ ਤਾਂ ਬਹੁਤ ਵੱਡਾ ਫਰਕ ਪਿਆ। ਤੁਸੀਂ ਇਹਨੂੰ ਕਿਹੜੀ ਨਜ਼ਰ ਨਾਲ ਦੇਖ ਰਹੇ ਹੋ? ਦੇਖੋ, ਪਹਿਲਾਂ ਜਿਹੜਾ ਨਾ ਗੀਤ ਆ ਜਿਹੜਾ ਜੀ, ਉਹਨੇ ਚੱਲਣਾ ਸੀਗਾ ਕਾਵਿ 'ਤੇ ਜੀ, ਕਾਵਿ 'ਤੇ ਵੀ ਕਵਿਤਾ ਉਹਦੇ ਵਿੱਚ ਕਿੱਡੀ ਕੁ ਵੱਡੀ ਹੈ ਜੀ। ਬਹੁਤ ਬੰਦੇ ਕਹਿੰਦੇ ਕਿ ਸੁਰਿੰਦਰ ਕੌਰ ਇਸ ਕਰਕੇ ਬਹੁਤ ਵੱਡੀ ਸਾਡੀ ਕਵਿਤਰੀ ਹੋਈ, ਆਪਣੀ ਗਾਇਕਾ ਹੋਈ ਹੈ, ਕਿਉਂਕਿ ਉਹਦੀ ਜਿਹੜੀ ਕਾਵਿ ਚੋਣ ਸੀਗੀ ਉਹਦਾ ਪਤੀ ਜਿਹੜਾ ਸੋਢੀ ਸਾਹਿਬ ਸੀ, ਪ੍ਰੋਫੈਸਰ ਸੀ ਜਿਹੜੇ, ਉਹਨਾਂ ਦੀ ਕੀਤੀ ਵੀ ਹੁੰਦੀ ਸੀਗੀ। ਤਾਂ ਪਹਿਲੀ ਗੱਲ ਤਾਂ ਕਾਵਿ ਸੀ, ਦੂਜੀ ਗੱਲ ਸੀ ਗਾਇਨ। ਤਾਂ ਗਾਇਨ ਦੇ ਵਿੱਚ ਆਵਾਜ਼ ਦੀ ਜਿਹੜੀ ਮਧੁਰਤਾ, ਜਿਹੜੀ ਰਿਆਜ਼, ਕਿ ਲੋਕਾਂ ਦੀਆਂ, ਜਿਹਨੂੰ ਕਹਿੰਦੇ ਆ ਪੰਜਾਬੀ ਦਾ ਮੁਹਾਵਰਾ ਹੈ ਕਿ ਜੁੱਤੀਆਂ ਘਸ ਜਾਂਦੀਆਂ ਸੀ ਗ੍ਰਾਮੋਫੋਨ ਕੰਪਨੀ HMV ਖਾਸ ਕਰਕੇ ਕੁੱਤੇ ਵਾਲੀ ਕੰਪਨੀ ਜਿਹਨੂੰ ਕਹਿੰਦੇ ਸੀ, ਉਹਦੇ ਹਿਜ ਮਾਸਟਰ ਵਾਇਸ ਦੇ ਮਗਰ ਮਗਰ ਤੁਰਿਆ ਫਿਰਦੇ ਕਿ ਸਾਡਾ ਰਿਕਾਰਡਿੰਗ ਹੋ ਜੇ ਜੀ। ਅਤੇ ਰੇਡੀਓ ਸਿੰਗਰ ਹੋਣਾ ਬਹੁਤ ਵੱਡੀ ਗੱਲ ਸੀਗੀ। ਰੇਡੀਓ ਸਿੰਗਰ ਹੋਣ ਦਾ ਮਤਲਬ ਕਿਉਂ ਸੀ? ਰੇਡੀਓ ਸਿੰਗਰ ਮੈਂ ਇਸ ਵਿੱਚ ਤੁਹਾਨੂੰ ਰੋਕ ਰਿਹਾ, ਇਹ ਮੈਨੂੰ ਇਹ ਪ੍ਰੋਸੈਸ ਬਾਰੇ ਵੀ ਦੱਸ ਦਿਓ ਕਿ ਹਿਜ ਮਾਸਟਰ ਵਾਇਸ ਬਾਰੇ ਮੈਂ ਬਹੁਤ ਸੁਣਿਆ ਕਿ ਸਿੰਗਰ ਕਿਵੇਂ ਕਿਵੇਂ ਉੱਥੇ ਗਾਣਾ ਰਿਕਾਰਡ ਕਰਾਉਂਦੇ, ਉਹਦਾ ਪ੍ਰੋਸੈਸ ਕੀ ਹੁੰਦਾ ਸੀ? ਨਹੀਂ, ਉਹਦਾ ਦੇਖੋ ਇਹ ਕਿ ਉਹ ਪਹਿਲੀ ਗੱਲ ਤਾਂ ਇਹ ਕਿ ਛੇਤੀ ਕੀਤੇ ਤਾਂ ਕਿਸੇ ਨੂੰ ਨੇੜੇ ਨਹੀਂ ਲੱਗਣ, ਰਿਕਾਰਡ ਹੀ ਨਹੀਂ ਕਰਦੇ ਸੀ। ਉਹ ਕਹਿੰਦੇ ਸੀ ਪਹਿਲਾਂ ਪਿੰਡਾਂ 'ਚ ਜਾ ਕੇ ਗਾਓ, ਲੋਕਾਂ ਦੇ ਵਿੱਚ ਮਕਬੂਲੀਅਤ ਬਣਾਓ, ਫਿਰ ਇਹ ਰੇਡੀਓ ਸਟੇਸ਼ਨ 'ਤੇ ਬੰਦੇ ਜਾਂਦੇ ਸੀ, ਰੇਡੀਓ ਸਟੇਸ਼ਨ ਵਾਲੇ ਉਹਦੀ ਆਡੀਸ਼ਨ ਲੈਂਦੇ ਸੀ, ਆਡੀਸ਼ਨ ਲੈ ਕੇ ਉਹਨੂੰ ਕਿਸੇ ਨੂੰ ਏ ਗ੍ਰੇਡ, ਕਿਸੇ ਨੂੰ ਬੀ ਗ੍ਰੇਡ ਦਿੰਦੇ ਸੀ, ਅਤੇ ਜਿਹੜਾ ਬੀ ਹਾਈ ਗ੍ਰੇਡ ਦਾ ਹੁੰਦਾ ਸੀਗਾ, ਇੱਥੋਂ ਤੱਕ ਕਿ ਸਾਡੇ ਜਿਹੜੇ ਜਨਾਬ ਮੁਹੰਮਦ ਸਦੀਕ ਹੈ, ਇਹੋ ਜਿਹੜੇ ਸਾਡੇ ਫਨਕਾਰ ਨੇ, ਉਹ ਵੀ ਜਦੋਂ ਬੀ ਗ੍ਰੇਡ ਦੇ ਵਿੱਚ ਆਉਂਦੇ ਸੀ ਤਾਂ ਉਹ ਸਮਝਦੇ ਸੀ ਕਿ ਅਸੀਂ ਬਹੁਤ ਮਾਰਕਾ ਮਾਰਕਾ, ਅਤੇ ਏ ਗ੍ਰੇਡ 'ਤੇ ਬਹੁਤ ਹੀ ਘੱਟ ਬੰਦਿਆਂ ਨੂੰ ਮਿਲਦਾ ਸੀ ਜੀ। ਅਤੇ ਇੱਕ ਤਾਂ ਇਹ ਸੀ ਕਿ ਰੇਡੀਓ ਦੇ ਰਾਹੀਂ ਪਹਿਲਾਂ ਬੰਦੇ ਪ੍ਰਵਾਨਿਤ ਹੁੰਦੇ ਸੀ, ਫਿਰ ਕਿ ਪਿੰਡਾਂ 'ਚ ਖਾੜੇ ਲਾ ਕੇ ਲੋਕ ਪ੍ਰਵਾਨਗੀ ਲੱਭਦੇ ਸੀ, ਜਦੋਂ ਲੋਕ ਪ੍ਰਚਲਿਤ ਹੋ ਜਾਂਦੇ ਸੀ ਫਿਰ ਉਹ ਕਹਿੰਦੇ ਸੀ ਕਿ ਸਾਡੀ ਆਵਾਜ਼ ਬਹੁਤ ਵਧੀਆ, ਸਾਡਾ ਇੱਕ ਰਿਕਾਰਡ ਕਰ ਦਿਓ। ਅਤੇ ਉਹ ਰਿਕਾਰਡਿੰਗ ਕਰਨ ਤੋਂ ਪਹਿਲਾਂ ਵੀ ਬੰਦੇ ਨੂੰ ਉਹਦੇ ਰਿਆਜ਼ ਇੰਨਾ ਜ਼ਿਆਦਾ ਹੁੰਦਾ ਸੀ ਕਿ ਇੱਕੋ ਸਾਹੇ ਗਾਉਣਾ ਪੈਂਦਾ ਸੀਗਾ। ਹੁਣ ਵਾਂਗ ਨਹੀਂ ਸੀ ਕਿ ਟਰੈਕ ਰਿਕਾਰਡਿੰਗ ਹੋ ਗਈ, ਇੱਕ ਸ਼ਬਦ ਗਾ ਲਿਆ, ਦੋ ਸ਼ਬਦ ਗਾ ਲਿਆ, ਇੱਕ ਸਟੈਂਜਾ ਗਾ ਲਿਆ, ਦੋ ਸਟੈਂਜੇ ਗਾ ਟਰੈਕ ਰਿਕਾਰਡਿੰਗ, ਨਹੀਂ ਨਹੀਂ ਇਹੋ ਜਿਹਾ ਕੁਝ ਨਹੀਂ ਹੁੰਦਾ ਸੀਗਾ, ਬੰਦੇ ਨੂੰ ਲਗਾਤਾਰ ਗਾਉਣਾ ਪੈਂਦਾ ਸੀਗਾ, ਜੇ ਮੈਂ ਕਿ ਗਲਤ ਗਾਇਆ ਗਿਆ ਮੁੱਢ ਤੋਂ ਫਿਰ ਸ਼ੁਰੂ ਕਰੋ। ਇੱਕ ਤਾਂ ਇਹ ਸੀ ਰਿਕਾਰਡਿੰਗ ਦਾ ਰਿਆਜ਼ ਬਹੁਤ ਹੋ ਜਾਂਦਾ ਸੀ, ਦੂਜੀ ਜਿਹੜੀ ਗੱਲ ਹੈਗੀ ਹੈ ਕਿ ਜਦੋਂ ਰਿਕਾਰਡ ਆ ਜਾਂਦਾ ਸੀਗਾ ਫਿਰ ਉਹ ਕਹਿ ਸਕਦੇ ਹਾਂ ਕਿ ਵਿਕਦਾ ਸੀ, ਅਤੇ ਉਹਦੀ ਵੇਚਣ ਵਿਕਦਾ ਕਿਉਂ ਸੀ? ਕਿਉਂਕਿ ਉਹਨਾਂ ਨੂੰ ਲੋਕ ਪਸੰਦ ਕਰਦੇ ਸੀ, ਉਹ ਸਪੀਕਰਾਂ ਦੇ ਵਿੱਚ ਵੱਜਦਾ ਸੀ, ਵਿਆਹਾਂ ਦੇ ਵਿੱਚ ਲੋਕ ਲੈ ਕੇ ਜਾਂਦੇ ਸੀ ਜੀ ਜੀ। ਦੂਸਰੇ ਪਾਸੇ ਜਿਹੜਾ ਅੱਜ ਦਾ ਰੁਝਾਨ ਜੀ, ਉਹਦੇ ਵਿੱਚ ਇਹ ਹੈ ਕਿ ਗਾਇਕੀ ਅਤੇ ਕਾਵਿ ਦੇ ਨਾਲ ਨਾਲ ਜਿਹੜੀ ਅਭਿਨੇ, ਐਕਟਿੰਗ, ਦ੍ਰਿਸ਼ ਉਹ ਚੀਜ਼ਾਂ ਵਿੱਚ ਪੈਦਾ ਹੋ ਗਈਆਂ, ਅਤੇ ਉਹਦੇ ਨਾਲ ਇਹ ਕਿ ਇਹ ਸੁਣਨ ਦੀ ਬਜਾਏ ਵੇਖਣ ਦੀ ਚੀਜ਼ ਹੋ ਗਈ।
ਤੇ ਜਦੋਂ ਵੇਖਣ ਦੀ ਚੀਜ਼ ਹੋ ਗਈ ਤੇ ਬਹੁਤ ਸਾਰੇ ਗੀਤ ਅਜਿਹੇ ਆ ਕਿ ਉਹਨਾਂ ਦਾ ਜਿਹੜਾ ਫਿਲਮਾਂਕਣ ਉਹਨਾਂ ਨੇ ਉਸ ਚੀਜ਼ ਨੂੰ ਜ਼ਿਆਦਾ ਮਸ਼ਹੂਰ ਕਰਤਾ। ਮੈਂ ਕਿਸੇ ਉਸ ਤਰ੍ਹਾਂ ਦਾ ਗਾਇਕ ਦਾ ਨਾਂ ਨਹੀਂ ਲੈਣਾ ਚਾਹੁੰਦਾ ਗਾ, ਪਰ ਬਹੁਤ ਸਾਰੇ ਸਾਡੇ ਅਜਿਹੇ ਗਾਇਕ ਨੇ ਕਿ ਉਹਨਾਂ ਦੇ ਵੀਡੀਓ ਨੇ ਉਹਨੂੰ ਹਿੱਟ ਕਰਾਤਾ। ਅਤੇ ਇੱਥੋਂ ਤੱਕ ਕਿ ਇਹ ਕਿ ਬਹੁਤ ਸਾਰੇ ਜਿਹੜੇ ਗਾਇਕ ਆ ਗੁੱਸਾ ਨਾ ਕਰਨ ਗਾਇਕ ਭਰਾ, ਉਹਨਾਂ ਨੂੰ ਗਾਉਣਾ ਵੀ ਨਹੀਂ ਆਉਂਦਾ, ਨਹੀਂ ਆਉਂਦਾ। ਉਹ ਤੇ ਇਹ ਕਿ ਜਿਹੜਾ ਮਾਹਰ ਸੰਗੀਤਕਾਰ ਆ ਚਰਨਜੀਤ ਹੂਜਾ ਵਰਗਾ ਜਿਹੜਾ ਉਸਤਾਦ ਆ, ਉਹ ਮੂਹਰੇ ਮੂਹਰੇ ਗਾ ਦਿੰਦਾ, ਟਰੈਕ ਬਣਾ ਦਿੰਦਾ, ਤੇ ਉਹਦੇ ਮਗਰ ਮਗਰ ਉਹਨਾਂ ਦੇ ਪੜ ਚਿੰਨਾਂ ਤੇ ਗਾ ਦਿੰਦੇ, ਜਿਵੇਂ ਛੋਟੇ ਹੁੰਦੇ ਆਪਾਂ ਫੱਟੀ ਲਿਖਦੇ ਸੀ ਤੇ ਵੀ ਪਹਿਲਾਂ ਪੂਰਨੇ ਪਾਏ ਹੋਏ ਆ ਪੂਰਨਿਆਂ ਤੇ ਉਵੇਂ ਉਵੇਂ ਗਾਤਾ। ਤੇ ਉਹ ਜਿਹੜਾ ਗਾਇਕ ਆ ਉਹਨੇ ਖਾੜਿਆਂ ਦੇ ਵਿੱਚ ਹਿੱਟ ਨਹੀਂ ਹੋਣਾ, ਉਸ ਗਾਇਕ ਨੇ ਲੋਕਾਂ ਦੇ ਵਿੱਚ ਜਾ ਕੇ ਨਹੀਂ ਗਾਉਣਾ, ਉਹਨੇ ਤਾਂ ਇੱਕ ਵੀਡੀਓ ਬਣਾਉਣੀ ਆ ਜਿਹਦੇ ਵਿੱਚ ਮਾਡਲ ਨੂੰ ਵੀ ਪੈਸੇ ਦੇਣੇ ਆ, ਉਹ ਲੋਕਾਂ ਨੇ ਮਾਡਲ ਨੂੰ ਵੀ ਵੇਖਣਾ, ਮਾਡਲ ਦੀਆਂ ਅਦਾਵਾਂ ਵੀ ਵੇਖਣੀਆਂ, ਉਹਦਾ ਨਾਚ ਵੀ ਵੇਖਣਾ, ਬੀਚ ਵੀ ਵੇਖਣੀ ਆ, ਮਾਰੂਥਲ ਵੀ ਵੇਖਣੇ ਆ, ਸੈਂਡ ਵੀ ਵੇਖਣੀ, ਸੈਂਡ ਡੋਨਸ ਵੀ ਵੇਖਣੇ ਆ, ਰੇਤਾ ਵੀ ਵੇਖਣੀ ਆ। ਉਹ ਸਾਰਾ ਜਿਹੜਾ ਦ੍ਰਿਸ਼ ਆ ਟੋਟਲ ਪ੍ਰਭਾਵ ਇਹ ਪੈਂਦਾ ਕਿ ਗਾਣਾ ਹਿੱਟ ਹੋਣ ਲਈ ਅੱਜ ਕੱਲ੍ਹ ਹੋਰ ਚੀਜ਼ਾਂ ਵਧੇਰੇ ਨੇ, ਜਿਹੜੇ ਗਾਇਕ ਦੀ ਆਵਾਜ਼ ਤੇ ਜਿਹੜਾ ਕਾਵ ਆ ਉਹ ਕਿਤੇ ਪਿੱਛੇ ਮਨਫੀ ਹੋ ਗਿਆ, ਮਨਫੀ ਹੋ ਗਿਆ ਜਾਂ ਕਹਿ ਲਓ ਕਿ ਉਹਦਾ ਫੇਡ ਆਊਟ ਹੋ ਗਿਆ, ਉਹਦੀ ਪ੍ਰਤੀਸ਼ਤਤਾ ਘੱਟ ਗਈ। ਐਂ ਤਾਂ ਹੈ ਨਹੀਂ ਕਿ ਅਕਸਰ ਜੇ ਗੀਤ ਆ ਤਾਂ ਉਹਦੇ ਵਿੱਚ ਬੋਲ ਤਾਂ ਹੋਣਗੇ, ਪਰ ਉਹ ਪ੍ਰਤੀਸ਼ਤ ਹੈ ਜਿਹੜੀ ਉਹਦੀ ਪ੍ਰਭਾਵ ਪ੍ਰਤੀਸ਼ਤ ਜਿਹੜੀ ਕਾਵਕਤਾ ਸੀ ਉਹਦੇ ਵਿੱਚ ਉਹ 1-2%, ਜਿਹੜੀ ਉਹਦੀ ਆਵਾਜ਼ ਆ ਉਹ 5-10%, ਬਾਕੀ ਜਿਹੜਾ 70-90% ਆ ਉਹ ਇੱਕ ਇਹ ਵੀ ਕਿ ਪਹਿਲਾਂ ਜਿਹੜੇ ਸਾਡੇ ਗੀਤ ਆ ਉਹ ਸੁਰ ਤੇ ਚੱਲਦੇ ਸੀ, ਸੁਰ ਤੇ ਤਾਲ ਤਾਲ ਹੁੰਦੀ ਸੀ ਪਰ ਤਾਲ ਦਜੈਲੀ ਸੀ। ਹੁਣ ਜਿਹੜੇ ਸਾਡੇ ਗੀਤ ਨੇ ਉਹ ਤਾਲ ਤੇ ਬੀਟ ਤੇ ਚੱਲਦੇ ਆ, ਇਹ ਨਹੀਂ ਹੁਣ ਆਪਾਂ ਕਹਿ ਸਕਦੇ ਕਿ ਹੁਣ ਦੇ ਬੇਸੁਰੇ ਨੇ, ਪਰ ਇਹ ਕਿ ਮੁੱਖ ਬੀਟ ਆ ਬੀਟ ਮਗਰ ਜਾਂਦੇ ਆ, ਤੇ ਉਹੀ ਬੀਟ ਆ ਜਿਹੜੀ ਉਹ ਬੰਦਿਆਂ ਨੂੰ ਨੱਚਣ ਲਾਉਂਦੀ ਆ, ਉਹੀ ਬੀਟ ਆ ਜਿਹੜੀ ਉਹ ਲੋਕਾਂ ਦੇ ਕੰਨਾਂ 'ਚ ਵੱਜਦੀ ਆ, ਉਹ ਬੀਟ 'ਤੇ ਧੁਨ ਬਣਦੀ ਆ ਨਾ ਕਿ ਸੁਰ 'ਤੇ ਧੁਨ ਬਣਦੀ ਆ। ਜਿਹੜਾ ਸਾਡਾ ਰਾਗ ਆ ਉਹ ਸੁਰ 'ਤੇ ਚੱਲਦਾ ਸੀ, ਹੁਣ ਆ ਜਿਹੜਾ ਉਹ ਤਾਲ 'ਤੇ ਚੱਲਣ ਲੱਗ ਪਿਆ, ਅਤੇ ਤਾਲ ਨਾਲ ਹੀ ਕਿਤੇ ਨਾ ਕਿਤੇ ਸਾਡਾ ਰੂਪ ਵੀ ਬਦਲਿਆ, ਅਤੇ ਦ੍ਰਿਸ਼ ਨੇ ਪ੍ਰਭਾਵ ਇਹ ਪਾਤਾ ਕਿ ਹੁਣ ਫਿਰ ਗਾਣੇ ਦੇ ਵਿੱਚ ਦੋ ਸਟੋਰੀਆਂ ਚੱਲੀ ਜਾਂਦੀਆਂ, ਇੱਕ ਗਾਇਕ ਗਾਈ ਜਾਂਦਾ, ਇੱਕ ਸਟੋਰੀ ਹੈ ਜਿਹੜੀ ਵਿਜੂਅਲ ਚੱਲ ਰਹੀ ਆ, ਦ੍ਰਿਸ਼ ਚੱਲ ਰਹੇ ਆ। ਦ੍ਰਿਸ਼ ਮਾਧਿਅਮ ਆਪਣਾ ਇੱਕ ਸੰਕਲਪ ਬਣਾ ਰਿਹਾ, ਅਤੇ ਜਿਹੜਾ ਗੀਤ ਆ ਉਹ ਆਪਣਾ ਸੰਕਲਪ ਬਣਾ ਰਿਹਾ। ਕਈ ਵਾਰ ਤਾਂ ਜਿਹੜੇ ਬਹੁਤ ਸਾਰੇ ਬੱਚੇ ਆ ਨਵੀਂ ਪੀੜ੍ਹੀ ਦੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਸ਼ਬਦ ਦਾ ਅਰਥ ਕੀ ਹੈ, ਕੁੜੀ ਇਹ ਨਹੀਂ ਸੱਗੀ ਫੁੱਲ ਵਾਲੀਏ, ਤੇ ਉਹਨੂੰ ਬਹੁਤ ਜਾਣੇ ਸਾਗੀ ਸਮਝਦੇ, ਤੇ ਸਾਗੀ ਜੇ ਉਹਨਾਂ ਨੂੰ ਪੁੱਛੀ ਕਿ ਸਾਗੀ ਹੁੰਦੀ ਕੀ ਹੈ, ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਇਹ ਇੱਕ ਗਹਿਣਾ ਹੈਗਾ, ਤੇ ਦੁਪੱਟਾ 7 ਰੰਗ ਦਾ। ਬਹੁਤ ਸਾਰੇ ਮੈਂ ਕਿ ਇਹ ਵੀ ਹੈ ਕਿ ਉਹਨਾਂ ਨੇ ਦੁਪੱਟਾ ਹੁੰਦਾ ਹੀ ਨਹੀਂ, ਮਾਡਲ ਦੇ ਉੱਤੇ ਦੁਪੱਟਾ ਹੀ ਨਹੀਂ ਹੁੰਦਾ, ਤੇ ਇਹ ਵੀ ਨਹੀਂ ਪਤਾ ਹੁੰਦਾ ਕਿ ਦੁਪੱਟਾ ਹੈ ਕੀ ਚੀਜ਼, ਦੁਪੱਟਾ ਕਹਿੰਦੇ ਕਿਹਨੂੰ, ਦੁਪੱਟਾ ਮੀਨਸ ਦੋ ਪੱਟ, ਦੋ ਪੱਟ ਇਹ ਕਿ ਉਹ ਕੱਪੜਾ ਕਿ ਜਿਹੜਾ ਦੋ ਪੱਟਾਂ ਨੂੰ ਜੋੜ ਕੇ ਬਣਾਇਆ ਜਾਂਦਾ, ਤੇ ਉਹ ਹੁਣ ਮਤਲਬ ਕਿ ਬੰਦਿਆਂ ਨੂੰ ਉਹਦਾ ਤਾਂ ਅਰਥ ਹੀ ਨਹੀਂ ਪਤਾ ਗਾ, ਨਾ ਹੀ ਉੱਥੇ ਦੁਪੱਟਾ ਹੁੰਦਾ, ਉਹ ਤਾਂ ਇੱਕ ਸ਼ਬਦ ਆ ਜਿਹੜਾ ਵੱਖਰਾ ਵੱਜੀ ਜਾਂਦਾ, ਭਿੱਜ ਗਈਆਂ ਨਾਨੇ ਪੂਣੀਆਂ, ਤੇ ਉਹ ਮੈਂ ਕਿ ਨਾ ਉਹਨਾਂ ਨੇ ਪੂਣੀਆਂ ਦੇਖੀਆਂ, ਨਾ ਉਹਨੇ ਚਰਖੇ ਦੇਖੇ, ਨਾ ਉਹਨੇ ਗਲੋਟੇ ਦੇਖੇ, ਨਾ ਉਹਨੇ ਮਾਲ ਦੇਖੀ, ਪਰ ਉਹ ਇਹ ਕਿ ਰਿਦਮ ਆ, ਇੱਕ ਤਾਲ ਆ ਜਿਹਦੇ 'ਤੇ ਬੰਦੇ ਨੱਚੀ ਜਾਂਦੇ ਆ। ਤਾਂ ਸਾਡਾ ਜਿਹੜਾ ਦ੍ਰਿਸ਼ ਮਾਧਿਅਮ ਦੇ ਵਿੱਚ ਜਿਹੜਾ ਦ੍ਰਿਸ਼ ਚਿੱਤਰ ਆ ਉਹ ਵੱਖਰਾ ਤੁਰਿਆ ਫਿਰਦਾ, ਜਿਹੜਾ ਕਾਵ ਚਿੱਤਰ ਆ ਉਹ ਵੱਖਰਾ ਤੁਰਿਆ ਫਿਰਦਾ, ਅਤੇ ਜਿਹੜੀ ਆਵਾਜ਼ ਆ ਉਹ ਵੱਖਰੀ ਤੁਰੀ ਫਿਰਦੀ ਆ। ਆਵਾਜ਼ ਜਿਹਨੇ ਸੁਰ 'ਤੇ ਖੜਨੀ ਸੀ ਉਹ ਹੁਣ ਤਾਲ 'ਤੇ ਚੱਲਦੀ ਆ, ਅਤੇ ਉਹਦੇ ਨਾਲ ਹੀ ਇਹ ਆ ਕਿ ਕਈ ਵਾਰੀ ਬੜੀ ਹਾਸੇ ਵਾਲੀ ਗੱਲ ਹੁੰਦੀ ਆ ਕਿ ਬੰਦੇ ਜਿਹਨੂੰ ਕਹਿੰਦੇ ਸੈਡ ਸੌਂਗ 'ਤੇ ਵੀ ਨੱਚੀ ਜਾਂਦੇ, ਸੈਡ ਸੌਂਗ 'ਤੇ ਤਾਂ ਹੁਣ ਨੱਚਿਆ ਨਹੀਂ ਜਾ ਸਕਦਾ ਗਾ, ਪਰ ਸੈਡ ਸੌਂਗ 'ਤੇ ਕਿਉਂ ਨੱਚਦੇ ਆ, ਬੀਟ ਆ ਉਹਦੇ ਵਿੱਚ, ਕਿਉਂਕਿ ਉਹਦੇ 'ਤੇ ਬੀਟ ਆ, ਜੇ ਮਿੱਤਰਾਂ ਦੀ ਛਤਰੀ ਤੋਂ ਉੱਡ ਗਈ ਉੱਡ ਗਈ ਤੇ ਅਰਦਾਸ ਹੋਣ ਵਾਲੀ ਗੱਲ ਹੈ, ਇਹਦੇ ਵਿੱਚ ਨੱਚਣ ਵਾਲੀ ਕਿਹੜੀ ਗੱਲ ਆ ਕਿ ਬੰਦਾ ਨੱਚੀ ਜਾਂਦਾ, ਬਾਕੀ ਉਹਨੂੰ ਵੇਖ ਵੇਖ ਕੇ ਲੋਕ ਵੀ ਨੱਚੀ ਜਾਂਦੇ, ਤੇ ਉਹ ਬੜੀ ਹਾਸੋਹੀਣੀ ਸਥਿਤੀ ਪੈਦਾ ਹੋ ਜਾਂਦੀ, ਕਿਉਂਕਿ ਉਹ ਬੀਟ ਆ ਜਿਹੜੀ ਤੁਹਾਨੂੰ ਨਚਾ ਰਹੀ ਹੈ ਨਾ ਕਿ ਉਹਦੇ ਬੋਲ ਆ ਜਿਹੜੇ ਨਚਾ ਰਹੇ ਨਚਾ ਰਹੇ। ਇੱਕ ਬਰਾੜ ਸਾਹਿਬ ਜਿਹੜੀ ਗੱਲ ਚੱਲ ਰਹੀ ਅੱਜ ਕੱਲ੍ਹ, ਜਦੋਂ ਵੀ ਕਿਤੇ ਪੰਜਾਬੀ ਸੰਗੀਤ ਬਾਰੇ ਪੰਜਾਬੀ ਗੀਤ ਬਾਰੇ ਕਿਤੇ ਗੱਲ ਚੱਲਦੀ ਹੈ ਵਿਦਵਾਨਾਂ 'ਚ ਜਾਂ ਜਿਹੜੇ ਬੁੱਧੀਜੀਵੀ ਲੋਕ ਆ, ਤਾਂ ਇੱਕ ਅਸ਼ਲੀਲਤਾ ਸ਼ਬਦ ਹੈਗੇ ਗਾਣੇ ਦੇ ਵਿੱਚ ਵੀ, ਅਸ਼ਲੀਲਤਾ ਜਿਵੇਂ ਤੁਸੀਂ ਕਹਿ ਰਹੇ ਕਿ ਜਿਹੜੇ ਬੋਲ ਹੁੰਦੇ ਸੀ ਉਹਨਾਂ ਦੇ ਵਿੱਚ ਵੀ ਆ, ਅਤੇ ਜਿਹੜਾ ਦ੍ਰਿਸ਼ ਚਿਤਰਨ ਹੋ ਰਿਹਾ ਉਹਦੇ ਵਿੱਚ ਵੀ ਅਸ਼ਲੀਲਤਾ। ਇੱਕ ਤਾਂ ਅਸ਼ਲੀਲਤਾ ਸ਼ਬਦ ਨੂੰ ਥੋੜ੍ਹਾ ਜਿਹਾ ਡਿਫਾਈਨ ਕਰੋ ਕਿ ਅਸ਼ਲੀਲਤਾ ਅਸੀਂ ਮੰਨਦੇ ਕਿਹਨੂੰ। ਦੇਖੋ ਇਹਦੀਆਂ ਪਰਿਭਾਸ਼ਾਵਾਂ ਤਾਂ ਬਹੁਤ ਦਿੱਤੀਆਂ ਜਾ ਸਕਦੀਆਂ, ਪਰ ਵੱਡੀ ਪਰਿਭਾਸ਼ਾ ਤਾਂ ਇਹ ਹੈ ਕਿ ਉਹ ਕੋਈ ਕਾਵ ਕਿਰਤ, ਉਹ ਗੀਤ, ਉਹ ਕੋਈ ਫਿਲਮ ਜਿਹੜੀ ਮਤਲਬ ਕਿ ਪਰਿਵਾਰ ਦੇ ਵਿੱਚ ਬੈਠ ਕੇ ਮਤਲਬ ਕਿ ਮਾਂ ਪੁੱਤ ਅਤੇ ਪਿਓ ਧੀ ਅਤੇ ਭੈਣ ਭਰਾ ਇਕੱਠੇ ਬੈਠ ਕੇ ਨਾ ਵੇਖ ਸਕਣ, ਉਹਨਾਂ ਨੂੰ ਸੰਗ ਜਾਂ ਸ਼ਰਮ ਆਵੇ, ਉਹ ਅਸ਼ਲੀਲ ਆਪਾਂ ਇਹਨੂੰ ਕੋਈ ਕੰਮ ਚਲਾਊ ਜੀ ਪਰਿਭਾਸ਼ਾ ਕਰ ਲੈਂਦੇ।
ਜੀ ਜੀ ਹੁਣ ਗੱਲ ਇਹ ਕਿ ਹੁਣ ਅਸ਼ਲੀਲਤਾ ਵੱਧ ਗਈ ਅਤੇ ਕੀ ਪਹਿਲਾਂ ਅਸ਼ਲੀਲਤਾ ਨਹੀਂ ਸੀ? ਅਸਲ ਦੇ ਵਿੱਚ ਕਾਰਨ ਇਹ ਆ ਕਿ ਜੇ ਅਸੀਂ ਲੋਕ ਗੀਤ ਵੇਖੀਏ ਉਹਨਾਂ ਵਿੱਚ ਵੀ ਬਹੁਤ ਕਹਿ ਸਕਦੇ ਹਾਂ ਕਿ ਖੁੱਲ੍ਹ ਲਈ ਵੀ ਹੁੰਦੀ ਜੀ ਜੀ ਔਰਤਾਂ ਦੇ ਜਿਹੜੇ ਗਿੱਧਿਆਂ ਦੇ ਤਮਾਸ਼ੇ ਉਹਨਾਂ ਵਿੱਚ ਬਹੁਤ ਜ਼ਿਆਦਾ ਖੁੱਲ੍ਹ ਲਈ ਹੁੰਦੀ ਸੀ ਜੀ, ਪਰ ਉਹਦਾ ਕਾਰਨ ਹੋਰ ਸੀ। ਜਿਹੜੇ ਮੁੰਡੇ ਬੋਲੀਆਂ ਪਾਉਂਦੇ ਸੀ ਛਪਾਰ ਦੇ ਮੇਲੇ 'ਤੇ, ਉਹ ਉਹਦੇ ਵਿੱਚ ਵੀ ਕੋਈ ਭਜਨ ਬੰਦਗੀ ਨਹੀਂ ਹੁੰਦੀ ਸੀ, ਸਰੀਰਕ ਖਾਹਿਸ਼ਾਂ ਦਾ ਖੁੱਲ੍ਹਾ ਪ੍ਰਗਟਾਵਾ ਸੀ। ਪਰ ਕਾਰਨ ਉਹਦਾ ਇਹ ਸੀ ਕਿ ਇੱਕ ਦਾਇਰੇ ਦੇ ਵਿੱਚ ਅਤੇ ਇੱਕ ਮਰਿਆਦਾ ਦੇ ਵਿੱਚ ਹੁੰਦਾ ਸੀ। ਜਦੋਂ ਜੋ ਛਪਾਰ ਦੇ ਮੇਲੇ 'ਤੇ ਬੋਲੀਆਂ ਪੈਂਦੀਆਂ ਸੀ, ਉੱਥੇ ਕੋਈ ਮਾ ਕੇ ਕਹਿ ਸਕਦੇ ਹਾਂ ਕਿ ਉੱਥੇ ਧੀਆਂ ਭੈਣਾਂ ਨਹੀਂ ਉੱਥੇ ਹੁੰਦੀਆਂ ਜੀ ਬਿਲਕੁਲ। ਅਤੇ ਜਦੋਂ ਗਿੱਧੇ ਦੇ ਵਿੱਚ ਬੋਲੀਆਂ ਪੈਂਦੀਆਂ ਸੀ, ਖਾਸ ਕਰਕੇ ਜਿਹੜੀਆਂ ਜਦੋਂ ਜੰਨ ਚੜ੍ਹ ਜਾਂਦੀ ਸੀ, ਬਰਾਤ ਚੱਲੀ ਜਾਂਦੀ ਸੀ, ਮਗਰੋਂ ਜਿਹੜਾ ਗਿੱਧਾ ਪੈਂਦਾ ਸੀ, ਉੱਥੇ ਬੰਦਾ ਕੋਈ ਨਹੀਂ ਹੁੰਦਾ ਸੀ, ਵੀਰ ਕੋਈ ਨਹੀਂ ਹੁੰਦਾ ਸੀ, ਪਿਓ ਕੋਈ ਨਹੀਂ, ਔਰਤਾਂ ਹੁੰਦੀਆਂ। ਉੱਥੇ ਹੁੰਦਾ ਸੀ ਇੱਕ ਨਾ ਕਿ ਭੈਣਾਂ ਨੱਚਦੀਆਂ ਸੀ ਗਿੱਧੇ ਵਿਹਦੇ ਵੀ। ਹਾਂ, ਉਹ ਹੈ ਕਿ ਜਿਹੜਾ ਦਾਇਰੇ ਸੀਗੇ, ਜਵਾਨ ਬੰਦਿਆਂ ਦਾ ਵੱਖਰਾ ਦਾਇਰਾ, ਬਜ਼ੁਰਗ ਬੰਦਿਆਂ ਦਾ ਵੱਖਰਾ ਦਾਇਰਾ, ਬੱਚਿਆਂ ਦਾ ਵੱਖਰਾ ਦਾਇਰਾ, ਔਰਤਾਂ ਦਾ ਵੱਖਰਾ ਦਾਇਰਾ, ਮੁੰਡਿਆਂ ਦਾ ਵੱਖਰਾ ਦਾਇਰਾ, ਕੁੜੀਆਂ ਦਾ ਵੱਖਰਾ ਦਾਇਰਾ, ਆਪਦੇ ਦਾਇਰੇ ਦੇ ਵਿੱਚ ਜੀ ਉਹ ਗੀਤ ਗਾਉਂਦੇ ਸੀਗੇ, ਉਹ ਆਪਦੇ। ਇਸ ਕਰਕੇ ਗੀਤ ਅਸ਼ਲੀਲ ਨਹੀਂ ਸੀ ਲੱਗਦੇ, ਉਹੀ ਗੀਤ ਸਰਵ ਪ੍ਰਵਾਨਤ ਹੁੰਦੇ ਸੀ ਜਿਹੜੇ ਸਭ ਦੇ ਸਾਹਮਣੇ। ਜਦੋਂ ਰਿਕਾਰਡਿੰਗ ਹੋਣ ਲੱਗੀ ਜੀ, ਘਰੇ ਰੇਡੀਓ ਆ ਗਏ, ਘਰੇ ਟੈਲੀਵਿਜ਼ਨ ਆ ਗਏ ਜੀ, ਇਹ ਤਾਂ ਚਲੋ ਇੱਕ ਗੱਲ ਆ ਕਿ ਬੰਦਾ ਚੈਨਲ ਬਦਲ ਦੂ ਜਾਂ ਬਿਲਕੁਲ। ਬੱਸ ਦੇ ਵਿੱਚ ਤੁਸੀਂ ਬੈਠੇ ਆ, ਬੱਸ ਦੇ ਵਿੱਚ ਸਵਾਰੀਆਂ ਉਹ ਵੀ ਬੈਠੀਆਂ ਹੈ ਕਿ ਜਿਹੜਾ ਕੋਈ ਬੰਦਾ ਆਪਦੇ ਬਜ਼ੁਰਗ ਮਾਤਾ ਪਿਤਾ ਦੇ ਮੌਤ ਤੋਂ ਬਾਅਦ ਉਹਦਾ ਭੁੱਲ ਪਾਉਣ ਚੱਲਿਆ, ਮਰਗ 'ਤੇ ਚੱਲਿਆ, ਉੱਥੇ ਉਹ ਬੰਦਾ ਵੀ ਬੈਠਾ ਜਿਹਦਾ ਕੱਲ੍ਹ ਨੂੰ ਕਾਲਜ ਦੇ ਵਿੱਚ ਪੇਪਰ ਆ ਅਤੇ ਉਹ ਆਪਦੀ ਅੰਗਰੇਜ਼ੀ ਦੀ ਕਿਤਾਬ ਦੇ ਵਿੱਚੋਂ ਕੋਈ ਸਮਰੀ ਵੇਖਦਾ ਜਾਂਦਾ। ਹੁਣ ਉੱਥੇ ਕੋਈ ਨੌਜਵਾਨ ਮੁੰਡਾ ਵੀ ਬੈਠਾ, ਬਿਲਕੁਲ ਉਹਦੇ ਵਿੱਚ ਜਦੋਂ ਗੀਤ ਚੱਲਦੇ ਆ ਜੀ, ਉਹ ਵੀ ਮੈਂ ਮਤਲਬ ਕਿ ਅੱਧੀ ਰਾਤ ਤੱਕ ਐਂ ਪੜ੍ਹਦੀ ਹਾਂ, ਮੈਂ ਮਤਲਬ ਕਿ ਆਹ ਫੇਸਬੁੱਕ ਖੋਲ੍ਹ ਲਈ, ਉਹ ਅਫਲਾਨਾ, ਤਾਂ ਉਹ ਪ੍ਰਭਾਵ ਅਸ਼ਲੀਲ ਹੁੰਦਾ। ਅਸ਼ਲੀਲ ਸ਼ਬਦਾਂ ਦੇ ਵਿੱਚ ਨਹੀਂ, ਅਸ਼ਲੀਲ ਪ੍ਰਸੰਗ ਹੈ। ਅਸ਼ਲੀਲ ਇਹ ਕਿ ਭਾਵਨਾ ਕੀ ਹੈ, ਜਦੋਂ ਭਾਵਨਾ ਗੰਦੀ ਹੋ ਜਾਂਦੀ ਹੈ, ਜਦੋਂ ਭਾਵਨਾ ਅਸ਼ਲੀਲ ਹੋ ਜਾਂਦੀ ਹੈ ਤਾਂ ਉਹ ਆ, ਨਹੀਂ ਤਾਂ ਮਤਲਬ ਕਿ ਬੰਦਾ ਹੈ ਕਿ ਜਦੋਂ ਬੰਦੇ ਦੇ ਕੋਈ ਔਰਤ ਦੇ ਡਿਲੀਵਰੀ ਹੁੰਦੀ ਆ ਜਾਂ ਜਦੋਂ ਬੰਦੇ ਦੇ ਸੱਟ ਲੱਗ ਜਾਂਦੀ ਹੈ ਤਾਂ ਡਾਕਟਰ ਆ ਜਿਹੜੇ ਉਹਨੂੰ ਨਗਨ ਅਵਸਥਾ ਵਿੱਚ ਵੇਖਦੇ, ਪਰ ਉਹ ਨਗਨ ਅਵਸਥਾ ਵੱਖਰੀ ਹੁੰਦੀ ਜੀ ਜੀ ਬਿਲਕੁਲ। ਤੇ ਇਸ ਕਰਕੇ ਅਸ਼ਲੀਲਤਾ ਨਾ ਸ਼ਬਦਾਂ ਵਿੱਚ ਆ, ਨਾ ਹੀ ਪਹਿਰਾਵੇ ਦੇ ਵਿੱਚ ਆ, ਅਸ਼ਲੀਲਤਾ ਪ੍ਰਸੰਗ ਦੇ ਵਿੱਚ ਆ ਤੇ ਉਸ ਨਜ਼ਰ ਦੇ ਵਿੱਚ ਆ ਜਿਹੜੀ ਉਸ ਚੀਜ਼ ਨੂੰ ਵੇਖ ਰਹੀ ਆ। ਡਾਕਟਰ ਸਾਹਿਬ ਬਹੁਤ ਵਧੀਆ ਇੱਥੇ ਤੁਸੀਂ ਗੱਲ ਕੀਤੀ ਕਿ ਜਿਹੜੇ ਪ੍ਰਸੰਗ ਹੁੰਦੇ ਆ ਗੀਤਾਂ ਦੇ ਜਾਂ ਜਿਹੜੇ ਗੀਤਾਂ ਦਾ ਫਲਮਾਂਕਣ ਹੁੰਦਾ, ਉਹ ਜਿਵੇਂ ਅੱਜ ਚੱਲਦਾ ਕਿ ਵਿਸ਼ਾ ਕੋਸ਼ ਆ ਅਤੇ ਉਹਦਾ ਫਿਲਮਾਂਕਣ ਕੋਸ਼ ਆ, ਜੋ ਉਹਦਾ ਯਾਨੀ ਕਿ ਸਭ ਤੋਂ ਜਿਹੜੀ ਦੁਖਦਾਈ ਗੱਲ ਇਹ ਆ ਕਿ ਜੋ ਸ਼ਬਦ ਕਹਿਣਾ ਚਾਹੁੰਦੇ ਆ ਉਹ ਫਿਲਮਾਂਕਣ ਨਹੀਂ ਕਹਿ ਰਿਹਾ, ਤਾਂ ਉੱਥੇ ਦ੍ਰਿਸ਼ ਅਤੇ ਸ਼ਰਵ ਦੋਵੇਂ ਅਪੋਜ਼ਿਟ ਖੜ੍ਹੇ ਆ। ਤਾਂ ਜਿਹੜਾ ਹੁਣ ਦਰਸ਼ਕ ਦੇਖ ਰਿਹਾ, ਤਾਂ ਮੈਨੂੰ ਲੱਗਦਾ ਕਿ ਜਿਵੇਂ ਅਸੀਂ ਪਹਿਲਾਂ ਗੱਲ ਕਰਦੇ ਕਿ ਜਿਹੜੀ ਚੀਜ਼ ਅੱਖਾਂ ਨੇ ਨਹੀਂ ਖਾਧੀ ਉਹਨੂੰ ਮੂੰਹ ਨੇ ਕੀ ਖਾਣਾ, ਤਾਂ ਮੈਨੂੰ ਲੱਗਦਾ ਕਿ ਉੱਥੇ ਜਿਹੜਾ ਪ੍ਰਸੰਗ ਆ, ਜਿਹੜਾ ਸ਼ਬਦ ਨੇ ਉਹ ਪਿੱਛੇ ਰਹਿ ਜਾਂਦੇ ਆ ਅਤੇ ਜਿਹੜਾ ਦ੍ਰਿਸ਼ ਆ ਉਹ ਮੂਹਰੇ ਆ ਜਾਂਦਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ? ਵੇਖੋ, ਜਦੋਂ ਪਹਿਲਾਂ ਪਹਿਲ ਸ਼ੁਰੂ ਹੋਇਆ ਨਾ, ਜਦੋਂ ਟੈਲੀਵਿਜ਼ਨ ਸ਼ੁਰੂ ਹੋਇਆ ਤਾਂ ਉੱਥੇ ਮਤਲਬ ਕਿ ਬੰਦੇ ਬੈਠ ਕੇ ਗਾਉਂਦੇ ਸੀ ਜੀ। ਜੇ ਤੁਸੀਂ ਪੁਰਾਣੀਆਂ ਹੰਸਰਾਜ ਹੰਸ ਦੀਆਂ ਪੁਰਾਣੀਆਂ ਰਿਕਾਰਡਿੰਗ ਦੇਖੋਗੇ ਉਹ ਬੈਠ ਕੇ ਗਾ ਰਹੇ ਨੇ, ਪੁਰਾਣੇ ਜਿਹੜੇ ਬੰਦੇ ਆ ਪੂਰਨ ਸ਼ਾਹ ਕੋਟੀ ਉਹਨਾਂ ਦਾ ਬੈਠ ਕੇ ਰਿਕਾਰਡਿੰਗ ਹੋ ਰਹੀ ਹੈ, ਵੱਧ ਤੋਂ ਵੱਧ ਖੜ੍ਹੇ ਹੋ ਕੇ ਰਿਕਾਰਡਿੰਗ ਹੋ ਰਹੀ ਹੈ ਬਿਲਕੁਲ। ਈਵਨ ਕੁਛ ਰਿਕਾਰਡਿੰਗ ਆ ਜਿਹੜੀਆਂ ਉਹ ਸਦੀਕ ਸਾਹਿਬ ਦੀਆਂ ਜਾਂ ਕੁਛ ਰਿਕਾਰਡਿੰਗ ਦੂਰਦਰਸ਼ਨ ਨੇ ਕਿਰੀਆਂ ਹੋਈਆਂ ਜੀ, ਉਹ ਬੰਦੇ ਵੱਧ ਤੋਂ ਵੱਧ ਖੜ੍ਹ ਕੇ ਗਾਉਂਦੇ ਆ, ਲਾਈਵ ਗਾ ਰਹੇ ਉਹ ਰਿਕਾਰਡਿੰਗ ਹੋ ਰਹੀ ਹੈ। ਉਦੋਂ ਬਾਅਦ ਇਹ ਹੋਇਆ ਕਿ ਵੀ ਇਹ ਸਟੂਡੀਓ ਦੇ ਵਿੱਚ ਕਾਹਤੋਂ ਗਾਉਣਾ, ਇਹਨੂੰ ਆਪਾਂ ਫਿਲਮਾਂ ਦੇ ਵਿੱਚ ਜਿਵੇਂ ਚਿੱਤਰਹਾਰ ਬਣਾਏ ਜਾਂਦੇ ਆ, ਜਿਵੇਂ ਫਿਲਮਾਂ ਦੇ ਵਿੱਚ ਗਾਣੇ ਪਾਏ ਜਾਂਦੇ ਉਸੇ ਤਰ੍ਹਾਂ ਪਾਏ ਜਾਣ, ਤਾਂ ਪਹਿਲੀ ਵਾਰੀ ਆਊਟਡੋਰ ਸ਼ੂਟਿੰਗ ਸ਼ੁਰੂ ਹੋਈ। ਜਦੋਂ ਆਊਟਡੋਰ ਸ਼ੂਟਿੰਗ ਸ਼ੁਰੂ ਹੋਈ ਤਾਂ ਪਹਿਲਾ ਜਿਹੜਾ ਗਾਣਾ ਪਟਿਆਲੇ ਸ਼ਹਿਰ ਨਾਲ ਜੁੜਿਆ ਹੈਗਾ, ਪਟਿਆਲੇ ਦੇ, ਹਾਂ, ਜਿਹੜਾ ਇਹ ਗਿੱਲ ਸੁਰਜੀਤ ਨੇ ਲਿਖਿਆ ਸੀਗਾ, ਹਰਦੀਪ ਨੇ ਗਾਇਆ ਸੀਗਾ, ਉਹਦੀ ਸ਼ੂਟਿੰਗ ਸਮੇਂ ਪਹਿਲੀ ਵਾਰੀ 22 ਨੰਬਰ ਫਾਟਕ ਜਿਹੜਾ ਪਟਿਆਲੇ ਦਾ ਜਿੱਥੇ ਪੁਲ ਬਣ ਗਿਆ ਉਹ ਲੈ ਕੇ ਆਉਂਦਾ ਜੀ ਜੀ। ਤਾਂ ਉਹਦੇ ਵੇਲੇ ਉਸ ਸਮੇਂ ਕੀ ਸੀ ਕਿ ਜੋ ਕੁਝ ਗੀਤ ਦੇ ਬੋਲ ਆ ਉਹੀ ਦਰਸਾਉਣੇ, ਤੇ ਜੇ ਮਤਲਬ ਕਿ ਬਨਜਾਰਨ ਕੁੜੀਏ ਗੀਤ ਦੀ ਵੀਡੀਓ ਬਹੁਤ ਹਿੱਟ ਹੋਈ ਸੀ, ਜੇ ਬਨਜਾਰਨ ਕੁੜੀ ਨੇ ਆਉਣਾ ਤਾਂ ਉਹਨੇ ਬਨਜਾਰਿਆਂ ਵਾਲਾ ਸੂਟ ਪਾਇਆ ਹੋਣਾ। ਇਹ ਸੀ ਕਿ ਦ੍ਰਿਸ਼ ਦੇ ਵਿੱਚ ਤੇ ਉਹਦੇ, ਜੇ ਤੇਰੀ ਮਾਂ ਨੇ ਸ਼ੀਸ਼ਾ ਤੋੜਤਾ ਤਾਂ ਸ਼ੀਸ਼ਾ ਟੁੱਟੂਗਾ, ਇਹ ਸੀ ਮੈਂ ਕਿ ਉਹਦਾ। ਹੌਲੀ ਹੌਲੀ ਕੀ ਹੋਣਾ ਸ਼ੁਰੂ ਹੋ ਗਿਆ ਕਿ ਗੀਤ ਆ ਜਿਹੜਾ ਉਹਦੇ ਬੋਲਾਂ ਨਾਲੋਂ ਜਿਹੜਾ ਸਾਡੀ ਵੀਡੀਓ ਆ ਉਹ ਟੁੱਟ ਗਈ ਜੀ, ਤੇ ਵੀਡੀਓ ਟੁੱਟ ਗਈ ਹੈ ਕਿ ਇੱਥੋਂ ਤੱਕ ਵੀਡੀਓ ਟੁੱਟ ਗਈ ਕਿ ਉਹਨਾਂ ਦਾ ਕੋਈ ਜੋੜਮੇਲ ਹੀ ਨਹੀਂ ਆਪਸ ਵਿੱਚ ਰਿਹਾ ਜੀ। ਇਹ ਜਿਹੜਾ ਵੀਡੀਓ ਦੇ ਨਾਲ ਜਿਹੜਾ ਦ੍ਰਿਸ਼ ਆ ਉਹ ਜਦੋਂ ਟੁੱਟ ਗਿਆ ਜੀ, ਉਹਨੇ ਕਿਤੇ ਨਾ ਕਿਤੇ ਜਿਹੜੇ ਨੌਜਵਾਨ ਬੰਦੇ ਨੇ ਜੀ, ਉਹਨਾਂ ਦੀਆਂ ਹੋ ਸਕਦਾ ਭਾਵਨਾਵਾਂ ਨੂੰ ਵੀ ਠੀਕ ਕੀਤਾ ਹੋਵੇ ਜਾਂ ਉਹਨਾਂ ਨੂੰ ਭਾਵਨਾਵਾਂ ਉਹਨਾਂ ਨੂੰ ਚੰਗੀਆਂ ਲੱਗੀਆਂ ਹੋਣ, ਪਰ ਉਹਦੇ ਨਾਲ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਅਸ਼ਲੀਲਤਾ ਵਧੀ ਜਾਂ ਕਿਤੇ ਨਾ ਕਿਤੇ ਇੱਕ ਪ੍ਰਸੰਗ ਵੱਖਰਾ ਆਉਣਾ ਸ਼ੁਰੂ ਹੋਇਆ, ਅਤੇ ਇੱਥੋਂ ਤੱਕ ਕਿ ਕਈ ਚੀਜ਼ਾਂ ਨਾਲ ਅਨਿਆਂ ਵੀ ਹੋਇਆ।
ਜੀ ਉਹਦੇ ਵਿੱਚੋਂ ਮੈਂ ਐਵੇਂ ਇੱਕ ਉਦਾਹਰਣ ਲੈਣੀ ਚਾਹੁੰਦਾ ਕਿ ਇੱਕ ਬਹੁਤ ਗੀਤ ਹਿੱਟ ਹੋਇਆ ਸੀਗਾ ਜਸਵੀਰ ਜੱਸੀ ਦਾ ਜੀ ਦਿਲ ਕੁੜੀ ਗੁਜਰਾਤ ਦੀ ਜੀ ਜੀ ਹੁਣ ਇਹ ਆ ਕਿ ਜਿਹੜੀ ਦਿਲ ਲੈ ਗਈ ਕੁੜੀ ਗੁਜਰਾਤ ਦੀ ਆ ਉਹ ਭਾਈ ਕੋਈ ਹੋਰ ਕੁੜੀ ਨਹੀਂ ਉਹ ਪਾਕਿਸਤਾਨ ਦਾ ਗੁਜਰਾਤ ਸ਼ਹਿਰ ਹੈ ਜੀ ਉਹ ਸੋਹਣੀ ਆ ਦਿਲ ਲੈ ਗਈ ਕੁੜੀ ਗੁਜਰਾਤ ਦੀ ਤੇ ਮੈਂ ਕਿਹਾ ਸਾਡੇ ਜਿਹੜਾ ਗੁਜਰਾਤ ਆ ਜਿਹੜਾ ਸਾਡਾ ਸਟੇਟ ਹੈਗਾ ਮੈਂ ਕਿ ਗੁਜਰਾਤ ਉਹ ਸਮਝੀ ਜਾਂਦੇ ਕਿ ਵੀ ਲੈ ਗਈ ਕੁੜੀ ਗੁਜਰਾਤ ਦੀ ਲੈ ਗਈ ਕੁੜੀ ਗੁਜਰਾਤ ਦੀ ਹੁਣ ਇਹ ਕੀ ਹੈ ਕਿ ਅਸੀਂ ਪ੍ਰਸੰਗਾਂ ਤੋਂ ਹੀ ਨਹੀਂ ਹੋ ਗਏ ਵੀਡੀਓ ਨੇ ਸਾਨੂੰ ਕਿਸੇ ਹੋਰ ਪਾਸੇ ਤੋੜ ਦਿੱਤਾ ਤਾਂ ਇਹ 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 ਸਾਡੇ ਇੱਕ ਵੱਡਾ ਫਰਕ ਪਿਆ ਦੂਸਰਾ ਹੈ ਕਿ ਅੱਜ ਕੱਲ੍ਹ ਤਾਂ ਕਹਿ ਸਕਦੇ ਹਾਂ ਕਿ ਜਿਹੜੀ ਪੰਜਾਬੀ ਵੀਡੀਓ ਆ ਇੰਡਸਟਰੀ ਆ ਇਹ ਆਪਣੇ ਆਪ ਦੇ ਵਿੱਚ ਕਹਿ ਸਕਦੇ ਹਾਂ ਕਿ ਫਿਲਮ ਇੰਡਸਟਰੀ ਦੇ ਪੈਰਲਲ ਖੜੀ ਹੋ ਗਈ ਤਾਂ ਇਹਦੇ ਵਿੱਚ ਕਿਉਂਕਿ ਟੈਲੀਵਿਜ਼ਨ ਨੇ ਦਿਨ ਰਾਤ ਇਹਦੇ ਵਿੱਚ ਚੱਲਣਾ ਟੈਲੀਵਿਜ਼ਨ ਤੇ ਗੀਤ ਨੇ ਚੱਲਣਾ ਟੈਲੀਵਿਜ਼ਨ ਵਿੱਚ ਉਹ ਸਾਰੀ ਦਿਹਾੜੀ ਜਿਹੜਾ ਉਹਨਾਂ ਨੇ ਦ੍ਰਿਸ਼ ਦਿਖਾਉਣੇ ਆ ਤੇ ਉਹ ਦ੍ਰਿਸ਼ਾਂ ਦੇ ਲਈ ਕਿ ਜਿਹੜੀਆਂ ਚੀਜ਼ਾਂ ਪੰਜਾਬੀਆਂ ਨੂੰ ਹਾਂਟ ਕਰਦੀਆਂ ਜੋ ਕੁਝ ਪੰਜਾਬੀਆਂ ਕੋਲ ਹੈ ਨਹੀਂ ਜੀ ਪੰਜਾਬੀਆਂ ਕੋਲ ਹੈ ਕੀ ਨਹੀਂ ਸਾਡੇ ਨੇੜੇ ਕੋਈ ਪਹਾੜ ਨਹੀਂ ਸਾਡੇ ਨੇੜੇ ਰੇਗਿਸਤਾਨ ਨਹੀਂ ਆ ਸਾਡੇ ਨੇੜੇ ਸਮੁੰਦਰ ਨਹੀਂ ਆ ਤੇ ਇਸ ਕਰਕੇ ਸਾਡੇ ਜਿਹੜੇ ਗੀਤ ਆ ਉਹਨਾਂ ਵਿੱਚ ਹੈ ਕੀ ਜਾਂ ਤਾਂ ਬੀਚਾਂ ਦੀ ਭਰਮਾਰ ਆ ਤੇ ਜਾਂ ਸਾਡੇ ਕੋਲੇ ਰੇਗਿਸਤਾਨ ਆ ਜਾਂ ਸਾਡੇ ਕੋਲੇ ਪਹਾੜ ਆ ਜਿਹੜੀ ਸਾਡੇ ਕੋਲ ਚੀਜ਼ਾਂ ਹੈ ਨਹੀਂ ਗੀਆਂ ਉਹ ਅਸੀਂ ਉਹਦੇ ਤੇ ਵੇਖ ਕੇ ਅੱਖਾਂ ਨੂੰ ਤ੍ਰਿਪਤ ਕਰ ਲੈਂਦੇ ਹਾਂ ਇੰਨੀ ਗੱਲ ਆ ਤੇ ਬਾਕੀ ਇਹ ਕਿ ਵੀ ਸਾਡਾ ਜਿਹੜਾ ਔਰਤਾਂ ਦਾ ਪਹਿਰਾਵਾ ਉਹ ਬੜਾ ਸ਼ੈਲੀਨ ਸੀਗਾ ਤੇ ਜਿਹੜੇ ਮਨ ਅੰਦਰ ਕਿਤੇ ਦਵੀਆਂ ਘੁੱਟੀਆਂ ਖਾਹਿਸ਼ ਹੈ ਉਹਨਾਂ ਨੂੰ ਮਾਰ ਕੇ ਕਹਿ ਸਕਦੇ ਹਾਂ ਕਿ ਬੀਚਾਂ ਦੇ ਉੱਤੇ ਅੱਧ ਨੰਗੀਆਂ ਕੁੜੀਆਂ ਦਿਖਾ ਕੇ ਉਹ ਵੀਡੀਓ ਡਾਇਰੈਕਟਰ ਆ ਜਿਹੜੇ ਉਹ ਪੰਜਾਬੀ ਮਨਾਂ ਨੂੰ ਕਹਿ ਸਕਦੇ ਆ ਕਿ ਕਰਪਟ ਕਰਦੇ ਆ ਜਾਂ ਤ੍ਰਿਪਤ ਕਰਦੇ ਆ ਇਹ ਬੰਦਿਆਂ ਦੀ ਆਪੋ ਆਪਣੀ ਬੁੱਧੀ ਤੇ ਆ ਕਿ ਉਹ ਤ੍ਰਿਪਤ ਸਮਝਦੇ ਆ ਜਾਂ ਕਹਿ ਸਕਦੇ ਆ ਕਿ ਉਹ ਵਲਗੈਰਿਟੀ ਵੱਲ ਤੱਕ ਰਹੇ ਜੀ ਜੀ ਦਰਸ਼ਕੋ ਬਹੁਤ ਵਧੀਆ ਗੱਲਾਂ ਨਿਕਲ ਕੇ ਆਈਆਂ ਸਮਾਂ ਬਹੁਤ ਘੱਟ ਆ ਪਰ ਗੱਲਾਂ ਬਹੁਤ ਜ਼ਿਆਦਾ ਸੀ ਜੇ ਅਸੀਂ ਇਹ ਸੋਚਦੇ ਕਿ ਇਸ ਗੱਲ ਦੇ ਉੱਤੇ ਬਹੁਤ ਲੰਮੀ ਬਹਿਸ ਹੋ ਸਕਦੀ ਸੀ ਡਾਕਟਰ ਸਾਹਿਬ ਇੱਕ ਜਾਂਦੇ ਜਾਂਦੇ ਮੇਰਾ ਸਵਾਲ ਮੇਰੇ ਜਿਹਨ 'ਚ ਆਇਆ ਕਿ ਜਿਹੜੀਆਂ ਸੋਹਜ ਨਾਲ ਜੁੜੀਆਂ ਹੋਈਆਂ ਚੀਜ਼ਾਂ ਸੀਗੀਆਂ ਕਿਹਾ ਜਾਂਦਾ ਕਿ ਜਦੋਂ ਮੰਡੀ ਦੀ ਵਸਤੂ ਕੋਈ ਚੀਜ਼ ਬਣਦੀ ਆ ਤਾਂ ਜਿਹੜਾ ਜਿਹਨੇ ਉਹ ਚੀਜ਼ ਵੇਚਣੀ ਹੁੰਦੀ ਆ ਉਹ ਫਿਰ ਆਪਣੇ ਹਿਸਾਬ ਨਾਲ ਵੇਚਦਾ ਅਤੇ ਉਹਦਾ ਮੁੱਲ ਕਿੰਨਾ ਵੱਧ ਪਏ ਇਹ ਵੀ ਇੱਕ ਗੱਲ ਕੀਤੀ ਜਾਂਦੀ ਹੈ ਕਿ ਪੰਜਾਬੀ ਜਿਹੜੇ ਵੀਡੀਓਜ਼ ਨੇ ਉਹਨਾਂ ਦੇ ਵਿੱਚ ਵਲਗੈਰਿਟੀ ਆਉਣ ਦਾ ਇੱਕ ਕਾਰਨ ਇਹ ਵੀ ਆ ਕਿ ਬੰਬੇ ਦਾ ਬੰਦਾ ਜਿਹੜਾ ਡਾਇਰੈਕਟਰ ਆ ਜਾਂ ਕੋਈ ਬਾਹਰੋਂ ਬੰਦਾ ਡਾਇਰੈਕਟਰ ਉਹਨੂੰ ਪੰਜਾਬੀ ਕਲਚਰ ਦੀ ਤਹਿਜ਼ੀਬ ਬਾਰੇ ਨਹੀਂ ਪਤਾ ਅਤੇ ਇਸੇ ਕਰਕੇ ਜਿਹੜੇ ਕਈ ਗਾਣੇ ਆ ਜਿਨ੍ਹਾਂ ਦਾ ਆਪਾਂ ਜ਼ਿਕਰ ਵੀ ਕੀਤਾ ਪਿੱਛੇ ਕਿ ਦੁਪੱਟਾ ਤੇਰਾ ਸੱਤ ਰੰਗ ਦਾ ਕਿ ਸਾਰੇ ਗਾਣੇ ਦੇ ਵਿੱਚ ਦੁਪੱਟਾ ਕਿਤੇ ਨਜ਼ਰ ਹੀ ਨਹੀਂ ਆਇਆ ਇਸ ਗੱਲ ਦੇ ਵਿੱਚ ਕਿੱਥੋਂ ਤੱਕ ਸੱਚਾਈ ਹੈ ਕਿ ਜਦੋਂ ਕੋਈ ਮੰਡੀ ਦੀ ਵਸਤ ਚੀਜ਼ ਬਣ ਜਾਂਦੀ ਫਿਰ ਉਹਦੇ ਜਿਹੜੇ ਆਦਰਸ਼ਕ ਨੈਤਿਕ ਕਦਰਾਂ ਕੀਮਤਾਂ ਨੇ ਉਹਦੇ ਨਾਲ ਲੈ ਜਾਂਦੇ ਦੇਖੋ ਜਗਤਾਰ ਜੀ ਕੋਈ ਵੀ ਗੱਲ ਨਾ ਸੰਪੂਰਨ ਨਹੀਂ ਹੁੰਦੀ ਅਤੇ ਕਿਸੇ ਵੀ ਟੀ ਵੀ ਸ਼ੋਅ 'ਚ ਸਾਰੀਆਂ ਗੱਲਾਂ ਨਹੀਂ ਕੀਤੀਆਂ ਜਾ ਸਕਦੀਆਂ ਇੱਕ ਬਹੁਤ ਵੱਡਾ ਜਿਹੜਾ ਫੈਕਟਰ ਹੈਗਾ ਉਹ ਖਪਤ ਸੱਭਿਆਚਾਰ ਦਾ ਹਾਵੀ ਹੋਣਾ ਹੈਗਾ ਕੰਜ਼ਿਊਮਰ ਕਲਚਰ ਦਾ ਹਾਵੀ ਹੋਣਾ ਹੈਗਾ ਕੰਜ਼ਿਊਮਰ ਕਲਚਰ ਦੇ ਵਿੱਚ ਬੰਦੇ ਨੂੰ ਇਹ ਨਹੀਂ ਲੱਗਦਾ ਕਿ ਮੈਂ ਕੋਈ ਨੈਤਿਕ ਕਦਰਾਂ ਕੀਮਤਾਂ ਪੇਸ਼ ਕਰ ਰਿਹਾ ਗਾਏ ਗੀਤ ਪੇਸ਼ ਕਰ ਰਿਹਾ ਚੰਗੀ ਆਵਾਜ਼ ਨਾਲ ਪੇਸ਼ ਕਰ ਰਿਹਾ ਕਿ ਨਹੀਂ ਮੁੱਖ ਗੱਲ ਉਹਦੇ ਹੁੰਦੀ ਕਿ ਮੈਨੂੰ ਮੁਨਾਫਾ ਆ ਰਿਹਾ ਕਿ ਨਹੀਂ ਅਤੇ ਮੁਨਾਫਾ ਤਾਂ ਹੀ ਕਮਾਇਆ ਜਾ ਸਕਦਾ ਜੇ ਮਨੁੱਖ ਦੀਆਂ ਉਹਨਾਂ ਭਾਵਨਾਵਾਂ ਨੂੰ ਛੇੜਿਆ ਜਾਵੇ ਜਿਹੜੀਆਂ ਭਾਵਨਾਵਾਂ ਕਹਿ ਸਕਦੇ ਹਾਂ ਅਸੀਂ ਕਿ ਮਨੁੱਖ ਨੂੰ ਸਧਾਏ ਜਾਂਦੇ ਜਿਹੜੀਆਂ ਸਧਾਈਆਂ ਜਾਣੀਆਂ ਚਾਹੀਦੀਆਂ ਜਿਹੜੀਆਂ ਜਾਂਗਲੀ ਨੇ ਜਿਹੜੀਆਂ ਤ੍ਰਿਪਤ ਨੇ ਪਰ ਜਿਹੜਾ ਵੀਡੀਓ ਡਾਇਰੈਕਟਰ ਆ ਵੀਡੀਓ ਡਾਇਰੈਕਟਰ ਕਹਿ ਲਓ ਜਾਂ ਪ੍ਰੋਡਿਊਸਰ ਕਹਿ ਲਓ ਉਹ ਉਹਨਾਂ ਭਾਵਨਾਵਾਂ ਨੂੰ ਨਹੀਂ ਛੇੜ ਕੇ ਪੈਸੇ ਕਮਾਉਣਾ ਚਾਹੁੰਦਾ ਤਾਂ ਖਪ ਸੱਭਿਆਚਾਰ ਆ ਜਿਹੜਾ ਉਹਨੇ ਕਹਿ ਸਕਦੇ ਹਾਂ ਕਿ ਪੰਜਾਬੀ ਸੱਭਿਆਚਾਰ ਦੇ ਵਿੱਚ ਵਿਗਾੜ ਤੇ ਪਾਇਆ ਪਰ ਇਹ ਵਿਗਾੜ ਕਿੰਨਾ ਕੁ ਜਿਹੜਾ ਉਹ ਭਵਿੱਖ ਦੇ ਵਿੱਚ ਟਿਕੇਗਾ ਜਾਂ ਕਿੰਨਾ ਕੁ ਜਿਹੜਾ ਕੂੜਾ ਸਮਝ ਕੇ ਹੂੰਜ ਦਿੱਤਾ ਜਾਊਗਾ ਇਹ ਤਾਂ ਗੱਲ ਭਵਿੱਖ ਦੇ ਗਰਭ ਵਿੱਚ ਪੰਜਾਬੀਆਂ ਦੀ ਚੇਤਨਾ ਦੇ ਵਿੱਚ ਸਮਾਈ ਹੋਈ ਬਹੁਤ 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 ਖੂਬਸੂਰਤ ਗੱਲ ਕੀਤੀ ਬਰਾੜ ਸਾਹਿਬ ਤੁਸੀਂ ਕਿ ਇਹ ਭਵਿੱਖ ਤੈਅ ਕਰੇਗਾ ਕਿ ਜਿਹੜੀਆਂ ਅਸੀਂ ਚੀਜ਼ਾਂ ਕਹਿ ਰਹੇ ਹਾਂ ਕਿ ਚੀਜ਼ਾਂ ਮਾੜੀਆਂ ਨੇ ਚੰਗੀਆਂ ਨੇ ਸਮਾਂ ਇਹਨੂੰ ਦੱਸੇਗਾ ਜ਼ਰੂਰ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੀ ਸਿੱਧ ਕਰਦੀਆਂ ਸੋ ਦੋਸਤੋ ਅੱਜ ਦੀ ਇਸ ਗੱਲਬਾਤ ਦੇ ਵਿੱਚੋਂ ਤੁਸੀਂ ਬਹੁਤ ਕੁਝ ਸਿੱਖਿਆ ਹੋਣਾ ਮੈਂ ਤਾਂ ਬਹੁਤ ਕੁਝ ਸਿੱਖਿਆ ਅਤੇ ਸਿੱਖਦੇ ਰਹਾਂਗੇ ਅਤੇ ਹਰ ਵਾਰ ਦੀ ਤਰ੍ਹਾਂ ਫਿਰ ਵਾਅਦਾ ਕਰਕੇ ਚੱਲਿਆ ਕਿ ਅਗਲੀ ਵਾਰੀ ਫਿਰ ਇਸੇ ਪ੍ਰੋਗਰਾਮ 'ਚ ਕਿਸੇ ਇਹੋ ਜਿਹੀ ਜ਼ਹੀਨ ਪਰਸਨੈਲਿਟੀ ਨੂੰ ਲੈ ਕੇ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗਾ ਤਦ ਤੱਕ ਲਈ ਮੇਰੇ ਵੱਲੋਂ ਅਤੇ ਸਾਡੇ ਅੱਜ ਦੀ ਮਾਣਯੋਗ ਸ਼ਖਸੀਅਤ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ ਜੀ